ਦੇ ਖਾਲਸਾ ਵਾਹਿਗੁਰੂ। ਪ੍ਰੋਫੈਸਰ ਸਿਕੰਦਰ ਸਿੰਘ ਹੋਰਾਂ ਦਾ ਮੈਂ ਧੰਨਵਾਦੀ ਹਾਂ ਵੀ ਉਹਨਾਂ ਨੇ ਮੈਨੂੰ ਇੱਕ ਮੌਕਾ ਦਿੱਤਾ ਹੈ ਤੁਹਾਡੇ ਨਾਲ ਗੱਲਬਾਤ ਕਰਨ ਦਾ। ਔਰ ਮੈਂ ਪ੍ਰੋਫੈਸਰ ਜੋਗਾ ਸਿੰਘ ਤੋਂ ਬਿਨਾਂ ਜ਼ਿਆਦਾਤਰ ਲੋਕ ਖਾਲਸਾ ਜੀ ਤੋਂ ਬਿਨਾਂ, ਮਾਨਸਾ ਵਾਲਿਆਂ ਤੋਂ ਬਿਨਾਂ ਹੋਰ ਸਾਰਿਆਂ ਨੂੰ ਪਹਿਲੀ ਵਾਰ ਮਿਲ ਰਿਹਾ। ਮੈਂ ਜਿਹੜੀਆਂ ਗੱਲਾਂ ਕਰੂੰਗਾ ਕੁਛ ਉਹ ਕੌੜੀਆਂ ਹੋਣਗੀਆਂ। ਕੁਛ ਕੇਂਦਰੀ ਸਭਾ ਜਿਹੜੀਆਂ ਸਾਡੀਆਂ ਦੋ ਨੇ ਉਹਨਾਂ ਦੇ ਕਾਰਕੁਨਾਂ ਬਾਰੇ ਹੋਣਗੀਆਂ, ਕੁਝ ਸਾਹਿਤ ਅਕੈਡਮੀਆਂ ਜਿਹੜੀਆਂ ਸਾਡੀਆਂ ਉਹਨਾਂ ਬਾਰੇ ਹੋਣਗੀਆਂ, ਕੁਝ ਯੂਨੀਵਰਸਿਟੀਆਂ ਜਿਹੜੀਆਂ ਸਾਡੀਆਂ ਦੋ, ਖਾਸ ਕਰ ਗੁਰੂ ਨਾਨਕ ਦੇਵ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ, ਉਹਨਾਂ ਦੇ ਕੰਮਕਾਰ ਬਾਰੇ ਹੋਣਗੀਆਂ, ਭਾਸ਼ਾ ਵਿਭਾਗ ਬਾਰੇ ਹੋਣਗੀਆਂ, ਕਲਾ ਪ੍ਰੀਸ਼ਦ ਬਾਰੇ ਹੋਣਗੀਆਂ। ਇਹ ਉਹ ਸੰਸਥਾਵਾਂ ਜਿਨ੍ਹਾਂ ਨੇ ਪੰਜਾਬੀ ਦਾ ਵਿਕਾਸ ਕਰਨਾ ਸੀ ਪਰ ਨਹੀਂ ਕੀਤਾ। ਕਿਉਂ ਨਹੀਂ ਕੀਤਾ ਮੈਨੂੰ ਨਹੀਂ ਪਤਾ। ਮੈਂ ਤਾਂ ਅੱਜ ਦੀ ਸਥਿਤੀ ਹੈ ਜੋ ਮੈਂ ਕਾਨੂੰਨ ਦੇ ਐਂਗਲ ਤੋਂ ਜੋ ਸਟੱਡੀ ਕੀਤੀ ਹੈ ਉਹਦੇ ਬੇਸ ਦੇ ਉੱਤੇ ਗੱਲ ਕਰੂੰਗਾ। ਜੇ ਕੋਈ ਮਿੱਤਰ ਜੋਗਾ ਸਿੰਘ ਹੋਰਾਂ ਤੋਂ ਬਿਨਾਂ, ਇਹ ਤਾਂ ਸਾਡੇ ਨਾਲ ਲੜਦੇ ਆ, ਇਹਨਾਂ ਦੇ ਸਾਡੇ ਅਸੀਂ ਗਾਲਾਂ ਵੀ ਕੱਢ ਲਈ ਆਪਸ ਵਿੱਚ, ਸਾਨੂੰ ਗੁੱਸਾ ਨਹੀਂ ਆਉਂਦਾ ਕਿਉਂਕਿ ਸਾਡਾ ਪਰਪਜ ਇੱਕ ਹੈ ਲੜਾਈ ਦਾ। ਇਹਨਾਂ ਤੋਂ ਬਿਨਾਂ ਕਿ ਹੋਰ ਮਿੱਤਰ ਇਸ ਸੰਸਥਾ ਨਾਲ ਗਹਿਰਾਈ ਨਾਲ ਜੁੜਿਆ ਹੋਵੇ ਅਤੇ ਉਸ ਨੂੰ ਗੁੱਸਾ ਨਹੀਂ ਕਰਨਾ, ਕਿਉਂਕਿ ਮੈਂ ਉਹਨੂੰ ਜਾਣਦਾ ਨਹੀਂ, ਮੈਂ ਉਹਦੇ ਨਾਲ ਉਹਨੂੰ ਐਡਰੈਸ ਕਰਕੇ ਨਹੀਂ ਗੱਲ ਕਰ ਰਿਹਾ ਹੋਊਂਗਾ। ਮੈਂ ਮਾਂ ਬੋਲੀ ਪੰਜਾਬੀ ਦਾ ਦਰਦ ਜਿਹੜਾ ਹੈਗਾ ਉਹ ਤੁਹਾਡੇ ਨਾਲ ਸਾਂਝਾ ਕਰ, ਪਹਿਲੀ ਗੱਲ। ਦੂਜਾ ਪ੍ਰੈਸ ਸਾਹਿਬ ਦਾ ਧੰਨਵਾਦ ਵੀ ਇਹਨਾਂ ਨੇ ਜਿਹੜੀ ਨੀਤੀ ਹੈ ਭਾਸ਼ਾ ਨੀਤੀ, ਭਾਖਾ ਨੀਤੀ, ਮੈਂ ਜਦੋਂ ਇਹਨਾਂ ਵਾਲਾ ਕਾਰਡ ਆ ਤੁਹਾਡੇ ਵਾਲਾ ਪਾਇਆ, 700-800 ਬੰਦੇ ਕੋਲ ਜਾਂਦਾ ਤਾਂ ਮੈਨੂੰ ਕਈਆਂ ਨੇ ਇਤਰਾਜ਼ ਕੀਤੇ ਭਾਖਾ ਨਹੀਂ ਹੁੰਦੀ ਭਾਸ਼ਾ ਹੁੰਦੀ ਹੈ। ਮੈਨੂੰ ਅੰਦਰੋਂ ਦੁੱਖ ਹੋਇਆ ਵੀ ਇਹ ਸਾਡੇ ਲੋਕਾਂ ਨੂੰ ਇਹ ਨਹੀਂ ਪਤਾ ਵੀ ਭਾਖਾ ਹੀ ਭਾਸ਼ਾ ਹੁੰਦੀ ਹੈ ਜਾਂ ਭਾਸ਼ਾ ਤੋਂ ਪਹਿਲਾ ਰੂਪ ਭਾਖਾ ਹੁੰਦਾ। ਕਈਆਂ ਮੈਂ ਇਹਨਾਂ ਨੂੰ ਫਾਰਵਰਡ ਵੀ ਕੀਤਾ, ਦੇਖੋ ਕਈਆਂ ਨੂੰ ਮੈਂ ਕਿਹਾ ਵੀ ਜੇ ਗੱਲ ਕਰਨੀ ਹੈ ਤਾਂ ਉੱਧਰ ਕਰੋ, ਫਿਰ ਹੁਣ ਮੈਂ ਤੁਹਾਨੂੰ ਕੀ ਐਕਸਪਲੇਨ ਕਰਾਂ। ਇਹ ਸਾਡੀ ਸਥਿਤੀ ਹੈ। ਦੂਜੀ ਗੱਲ ਜਿਹੜੀ ਇਹਨਾਂ ਨੇ ਮੇਨ ਗੱਲਾਂ ਕੀਤੀਆਂ ਉਹਨਾਂ ਦੇ ਵਿੱਚ ਕੇਂਦਰ ਸਰਕਾਰ ਦੀਆਂ, ਕਿਹੜੀ ਸਰਕਾਰ ਦੀਆਂ ਕੀ ਗੁਪਤ ਚਾਲਾਂ ਨੇ ਪੰਜਾਬ ਨੂੰ, ਪੰਜਾਬੀ ਨੂੰ ਢਾਹ ਲਾਉਣ ਦੀਆਂ, ਉਹਦੇ ਬਾਰੇ ਮੈਂ ਸਟੱਡੀ ਹੈ, ਮੈਂ ਉਹਦੇ 'ਤੇ ਗੱਲ ਕਰਦਾ। ਮੈਂ ਕਾਨੂੰਨ ਦੇ ਐਂਗਲ ਤੋਂ ਸਟੱਡੀ ਕੀਤੀ ਹੈ, ਸੰਵਿਧਾਨ ਦੇ ਐਂਗਲ ਤੋਂ ਸਟੱਡੀ ਕੀਤੀ ਹੈ। ਜਿਹੜੇ ਕੇਂਦਰ ਸਰਕਾਰ ਨੇ ਭਾਸ਼ਾਵਾਂ ਲਈ ਕਾਨੂੰਨ ਬਣਾਏ ਨੇ, ਇੱਕ ਲਈ ਨਹੀਂ, ਸਾਰੀਆਂ ਭਾਸ਼ਾਵਾਂ ਲਈ ਕਾਨੂੰਨ ਬਣਾਏ ਨੇ, ਉਹਨਾਂ ਦਾ ਅਧਿਐਨ ਕੀਤਾ। ਜਿਹੜੇ ਵੈਸਟ ਬੰਗਾਲ ਵਗੈਰਾ, ਤਮਿਲਨਾਡੂ ਵਗੈਰਾ ਸਭ ਤੋਂ ਉੱਪਰਲੀਆਂ ਜਿਨ੍ਹਾਂ ਦੇ ਭਾਸ਼ਾ ਨੂੰ ਬਚਾਇਆ, ਪ੍ਰਮੋਟ ਕੀਤਾ, ਉਹਨਾਂ ਦੇ ਕਾਨੂੰਨ, ਉਹਨਾਂ ਦੇ ਯਤਨ, ਉਹਨਾਂ ਬਾਰੇ ਅਧਿਐਨ ਕੀਤਾ। ਉਸ ਅਧਿਐਨ ਦੇ ਬੇਸ 'ਤੇ ਮੈਂ ਕਹਿ ਸਕਦਾ ਵੀ ਕੇਂਦਰ ਦੇ ਕਿਸੇ ਵੀ, ਕਦੇ ਵੀ ਕਿਸੇ ਸਰਕਾਰ ਨੇ ਹਿੰਦੀ ਨੂੰ ਪ੍ਰਮੋਟ ਕੀਤਾ ਉਹ ਅਲੱਗ ਗੱਲ ਹੈ, ਪਰ ਪੰਜਾਬੀ ਲਈ ਕਦੇ ਕੋਈ ਸਪੈਸ਼ਲ ਪ੍ਰੋਵੀਜ਼ਨ ਨਹੀਂ ਬਣਿਆ, ਨਾ ਸੰਵਿਧਾਨ 'ਚ ਬਣਿਆ, ਨਾ ਜਿਹੜੇ ਕੇਂਦਰ ਸਰਕਾਰ ਨੇ ਕਾਨੂੰਨ ਬਣਾਇਆ ਉਹਦੇ 'ਚ ਕੋਈ ਪੰਜਾਬੀ ਨਾਲ ਗੱਲ ਹੋਈ ਹੈ ਪੰਜਾਬੀ ਬਾਰੇ, ਨਾ ਜਿੰਨੇ ਕਮਿਸ਼ਨ ਬਣੇ ਆ, ਜਿੰਨੀਆਂ ਕਮੇਟੀਆਂ ਇਹਨਾਂ ਨੇ ਜ਼ਿਕਰ ਕੀਤਾ, ਮੈਂ ਵੀ ਉਹ ਪੜ੍ਹੀਆਂ ਸਾਰੀਆਂ, ਉਹਦੇ ਵਿੱਚ ਮੈਨੂੰ ਕਦੇ ਵੀ ਪੰਜਾਬੀ ਬਾਰੇ ਜਿਹੜਾ ਵਰਤੋਂ ਹੋਈ ਵੀ ਉਹ ਨਜ਼ਰ ਨਹੀਂ ਆਈ। ਇਸ ਲਈ ਅਸੀਂ ਇਹ ਸਿੱਧਾ ਜਿਹਾ ਇੱਕ ਸਾਡੇ ਕੀ ਹੈ ਨਾ, ਹਰ ਗੱਲ ਨੂੰ ਅਸੀਂ ਐਸਕੇਪਿਜ਼ਮ 'ਚ ਲੈ ਜਾਂਦੇ ਹਾਂ ਵੀ ਕੇਂਦਰ ਸਾਡੇ ਨਾਲ ਧੱਕਾ ਕਰ ਰਿਹਾ ਹੈ। ਹੁਣ ਕੇਂਦਰ ਦੀ ਸਰਕਾਰ ਤਾਂ ਹੋਣਾ ਹੀ ਹੈ ਜਿਹੜੀ, ਜਿਹਦੇ 'ਤੇ ਆਪਾਂ ਨੂੰ ਇਤਰਾਜ਼ ਹੈ 17 'ਚ 7 ਸਾਲ ਪਹਿਲਾਂ। ਇਹ ਸੰਵਿਧਾਨ ਤਾਂ 1950 ਦਾ ਬਣਿਆ ਹੋਇਆ, ਜਿਹੜੇ ਇਹਨਾਂ ਨੇ ਪ੍ਰੋਵੀਜ਼ਨ ਪੜ੍ਹੇ ਆ, ਮੈਂ ਕਿਤਾਬ 'ਚ ਵੀ ਦਿੱਤੇ ਆ, ਉਹ ਤਾਂ ਹਿੰਦੀ ਦੀ ਗੱਲ 50 ਤੋਂ ਵੀ ਕਰ ਰਹੇ ਨੇ। ਫਿਰ ਹੁਣ ਕੀ ਹੋਣ ਹੋ ਗਿਆ, ਅਸੀਂ ਕੀ ਕਰਦੇ ਹਾਂ, ਇੱਕ ਸੌਖਾ ਜਿਹਾ ਤਰੀਕਾ ਲੱਭ ਲੈਂਦੇ ਹਾਂ
ਵੀ ਆਪਣੀ ਜ਼ਿੰਮੇਵਾਰੀ ਤੋਂ ਟਲਿਆ ਜਾਵੇ। ਕਿਵੇਂ ਨਾ ਕਿਵੇਂ ਮੈਂ ਜੋਗਾ ਸਿੰਘ ਨੂੰ ਕਹਿ ਦਿਆਂ, ਇਹ ਮੈਨੂੰ ਕਹਿ ਦੇਣ ਵੀ ਉਹਨੇ ਨਹੀਂ ਕੀਤਾ, ਉਹਨੇ ਨਹੀਂ ਕੀਤਾ। ਪਰ ਮਿੱਤਰੋ, ਮੈਂ ਤੁਹਾਨੂੰ ਕੁਝ ਗੱਲਾਂ ਸਿੱਧ ਕਰਕੇ ਦਿਖਾਊਂਗਾ ਡਾਟੇ ਦੇ ਬੇਸ 'ਤੇ। ਇਸ ਅਸੀਂ ਖੁਦ ਜ਼ਿੰਮੇਵਾਰ ਹਾਂ। ਜੇ ਪੰਜਾਬੀ ਦੀ ਅੱਜ ਦੁਰਦਸ਼ਾ ਹੋਊਗੀ, ਪੰਜਾਬੀ ਖਤਮ ਹੋ ਰਹੀ ਹੈ, 5-7 ਸਾਲਾਂ 'ਚ ਉੱਡ ਜੂਗੀ। ਜੇ ਅਸੀਂ ਨਹੀਂ ਰੋਕਿਆ ਨਾ ਤਾਂ ਇਹ ਗਈ। ਹੁਣ ਸਾਡੇ ਮਿੱਤਰ ਨੇ ਜਿਹੜੇ, ਉਹ ਕਹੀ ਜਾਣਗੇ ਜੀ ਕਨੇਡਾ 'ਚ, ਅਮਰੀਕਾ 'ਚ ਬਹੁਤ ਪ੍ਰਫੁੱਲਤ ਹੋ ਗਈ, ਕੀ ਕਰੀਏ ਅਮਰੀਕਾ ਨੂੰ? ਜੇ ਸਾਡਾ ਸਰੋਤ ਹੈ ਜਿਹੜਾ, ਜੇ ਸਰੋਤ ਸੁੱਕ ਜੇ, ਸਰੋਤ ਪੰਜਾਬੀ ਭਾਸ਼ਾ ਦਾ, ਹੁਣ ਛੋਟਾ ਜਿਹਾ ਪੰਜਾਬ ਹੈ, ਜੇ ਸੁੱਕ ਗਿਆ ਸਰੋਤ ਤਾਂ ਸਾਰੇ ਕਨੇਡਾ ਅਮਰੀਕਾ ਮਰ ਜਾਣਗੇ। ਇਹਦੇ ਲਈ ਮੈਂ ਇੱਕ ਉਦਾਹਰਣ ਦਿੰਦਾ ਹੁੰਦਾ ਗਲੇਸ਼ੀਅਰਸ ਦੀ। ਜੇ ਗਲੇਸ਼ੀਅਰ ਹੀ ਨਹੀਂ ਪਾਣੀ ਦੇਊਗਾ ਸਾਨੂੰ, ਤੁਹਾਡੇ ਦਰਿਆ ਨਦੀਆਂ ਕਿੰਨਾ ਚਿਰ ਚੱਲਣਗੀਆਂ, ਸੁੱਕ ਜਾਣਗੀਆਂ। ਇਹ ਆਪਾਂ ਆਪਣਾ ਸਰੋਤ ਹੈ ਜਿਹੜਾ ਪੰਜਾਬੀ ਦਾ, ਉਸ ਨੂੰ ਬਚਾਉਣਾ। ਔਰ ਉਸ ਨੂੰ ਕੋਈ ਸੈਂਟਰ ਗੌਰਮੈਂਟ, ਕੋਈ ਕੇਂਦਰ ਦਾ ਕਾਨੂੰਨ, ਕੋਈ ਨੀਤੀ ਮੇਰੀ ਨੌਲੇਜ ਨਹੀਂ ਹੈ। ਆਪਾਂ ਸਪੈਸੀਫਿਕ ਗੱਲ ਕਰੀਏ ਵੀ ਆਹ ਚੱਕੋ ਜੀ ਸੰਵਿਧਾਨ ਦੀ ਆਰਟੀਕਲ, ਆਹ ਚੱਕੋ 1963 ਦਾ ਕਾਨੂੰਨ ਹੈ ਕੇਂਦਰ ਸਰਕਾਰ ਦਾ, ਜਿਹੜਾ ਭਾਸ਼ਾਵਾਂ ਬਾਰੇ ਗੱਲ ਕਰਦਾ। ਮੈਂ ਐਕਸਪਲੇਨ ਕਰੂੰ ਅੱਗੇ ਵੀ ਆਹ ਇੱਥੇ ਪੰਜਾਬੀ ਨਾਲ ਵਿਰੋਧ ਹੋਇਆ, ਅਸੀਂ ਆਪ ਕੁਛ ਨਹੀਂ ਕੀਤਾ, ਉਸ ਦੀ ਜ਼ਿੰਮੇਵਾਰੀ ਅਸੀਂ ਕੇਂਦਰ ਸਰਕਾਰ 'ਤੇ ਪਾ ਕੇ ਸੁਰਖਰੂ ਹੁੰਦੇ ਹਾਂ। ਉਹ ਸੁਰਖਰੂ ਹੋਣ ਦਾ ਨਤੀਜਾ ਵੀ ਅੱਜ ਪੰਜਾਬੀ ਮਰ ਰਹੀ ਹੈ, ਔਰ ਮਰ ਗਈ। ਮੈਨੂੰ ਕਹਿਣ 'ਚ ਇਤਰਾਜ਼ ਨਹੀਂ, ਮੇਰੇ ਨਾਲ ਕੋਈ ਡਿਬੇਟ ਜਿਹੜਾ ਮਰਜ਼ੀ ਕਰ ਲਏ ਵਿਦਵਾਨ, ਵੀ ਨਹੀਂ ਮਰਦੀ, ਪ੍ਰਫੁੱਲਤ ਹੋ ਰਹੀ ਹੈ, ਮੈਂ ਸਿੱਧ ਕਰੂੰਗਾ, ਅੱਜ ਵੀ ਕਰਦਾ ਹੁਣੀ। ਇਸ ਕਰਕੇ ਆਪਾਂ ਇਸਕੇਪਿਜ਼ਮ 'ਚ ਨਾ ਪਈਏ ਵੀ ਪੰਜਾਬੀ ਨੂੰ ਕਿਸੇ ਨੇ ਮਾਰਤਾ। ਫਿਰ ਉਹੀ ਕਾਨੂੰਨ ਤਾਂ ਤਾਮਿਲਨਾਡੂ 'ਚ ਵੀ ਲਾਗੂ ਨੇ, ਉਹ ਹਿੰਦੀ ਨੂੰ ਵੜਨ ਨਹੀਂ ਦਿੰਦੇ, ਅਸੀਂ ਕਿਉਂ ਨਹੀਂ ਰੋਕਦੇ? ਉਹੀ ਜਿਹੜੀਆਂ ਸਾਊਥ ਸਟੇਟਸ ਨੇ ਸਾਡੀਆਂ, ਨੌਰਥ ਈਸਟ ਨੇ, ਉਹ ਵੜਨ ਨਹੀਂ ਦਿੰਦੇ ਹਿੰਦੀ ਨੂੰ, ਅਸੀਂ ਕਿਉਂ ਨਹੀਂ ਰੋਕਦੇ? ਉਹਨਾਂ ਕੋਲ ਕਿਹੜਾ ਸਪੈਸ਼ਲ ਹਥਿਆਰ ਹੈ? ਕੁਛ ਨਹੀਂ ਹੈ, ਸਾਰਾ ਕੁਛ ਬਰਾਬਰ ਹੈ, ਅਸੀਂ ਸੁੱਤੇ ਹੋਏ ਹਾਂ। ਇਸ ਕਰਕੇ ਅਸੀਂ ਜਾਗਣਾ, ਅਸੀਂ ਆਪਣੀ ਮਾਂ ਨੂੰ ਬਚਾਉਣਾ। ਬਚਾ ਲਓਗੇ ਤਾਂ ਠੀਕ ਹੈ, ਨਹੀਂ ਹੌਲੀ ਹੌਲੀ ਇਹ ਅਲੋਪ ਹੋ ਜੂਗੀ। ਦੂਜੀ ਗੱਲ ਸੀ ਜਿਹੜੀ, ਹੁਣ ਮੈਂ ਇੱਕ ਥੋੜ੍ਹੀ ਜਿਹੀ ਉਦਾਹਰਣ ਦਿੰਦਾ। ਅਸੀਂ ਕੀ ਕਰਦੇ ਹਾਂ ਨਾ, ਹੁਣ ਅਸੀਂ ਖਬਰਾਂ ਦੇ ਸ਼ੌਕੀਨ ਹੋ ਗਏ, ਉਹ ਸੋਸ਼ਲ ਮੀਡੀਆ ਨੇ ਸਾਡਾ ਖਬਰਾਂ ਛਕਣ ਦੀ ਜਿਹੜੀ ਛਪਣ ਦੀ ਇੱਛਾ ਉਹ ਵੀ ਪੂਰੀ ਕਰਤੀ। ਹੁਣ ਮੈਨੂੰ ਕੋਈ ਵਿਦਵਾਨ, ਇੱਥੇ ਬਹੁਤ ਵਧੀਆ ਸਿਆਣੇ ਬੰਦੇ ਬੈਠੇ ਆ, ਇਹ ਮੈਨੂੰ ਦੱਸਿਓ ਵੀ ਜਿਹੜਾ CBSE ਨੇ ਡੇਟ ਸ਼ੀਟ ਬਣਾ ਕੇ ਇੱਕ ਮਾਈਨਰ ਸ਼ਬਦ ਵਰਤਿਆ ਸੀ ਪੰਜਾਬੀ ਦਾ, ਉਹਦੇ ਵਿੱਚ ਕਿਹੜਾ ਘਾਣ ਹੋਇਆ ਪੰਜਾਬੀ ਦਾ? ਇਹ ਮੈਨੂੰ ਮੇਰਾ ਲੈਕਚਰ ਤੋਂ ਬਾਅਦ ਮੈਨੂੰ ਦੱਸਿਓ, ਜਾਂ ਮੇਰੇ ਨਾਲ ਬਾਅਦ 'ਚ ਗੱਲ ਕਰਿਓ ਵੀ ਕੀ ਘਾਣ ਹੋਇਆ। ਜੇ ਹੋਇਆ ਤਾਂ ਹੁਣ ਅੱਜ ਅਸੀਂ ਚੁੱਪ ਕਿਉਂ ਹੋ ਗਏ? ਹਫ਼ਤਾ ਕੁ ਰੌਲਾ ਪਾ ਲਿਆ, ਹੁਣ ਅਸੀਂ ਚੁੱਪ ਹੈ? ਫਿਰ ਜੇ ਘਾਣ ਹੋਇਆ ਸੀ ਤਾਂ ਉਹਦਾ ਬਚਾਅ ਕਿਵੇਂ ਹੋਊਗਾ? ਅਸੀਂ ਖਬਰਾਂ 'ਚ ਛਪ ਗਏ, ਵੱਡੇ ਵੱਡੇ ਪ੍ਰੈਸ ਨੋਟ ਜਾਰੀ ਕਰਤੇ, ਸੋਸ਼ਲ ਮੀਡੀਆ 'ਤੇ 2-4 ਗੱਲਾਂ ਕਰ ਲਈਆਂ, ਫਿਰ ਚੁੱਪ ਕਰ ਜਾਂਦੇ। ਮਿੱਤਰੋ, ਕੁਛ ਨਹੀਂ ਹੁੰਦੀ, ਕਈ ਵਾਰ ਪ੍ਰੋਬਲਮ ਨਹੀਂ ਹੁੰਦੀ। ਅਸੀਂ ਵੜ ਕੇ ਕੇਂਦਰ ਸਰਕਾਰ ਦੀ, ਜਿਹਨੂੰ ਅਸੀਂ ਕਹਿੰਦੇ ਹਾਂ, ਉਹਦੀ ਅਸੀਂ ਸਪੋਰਟ ਕਰ ਰਹੇ ਹੁੰਦੇ ਹਾਂ, ਅਸੀਂ ਆਪਣੇ ਜਿਹੜੇ ਮੇਨ ਮੁੱਦੇ ਹੈ ਉਦੋਂ ਭੜਕ ਰਹੇ ਹੁੰਦੇ ਹਾਂ। ਹੁਣ ਜੰਮੂ ਦੀ ਉਦਾਹਰਣ ਮੈਂ ਲਵਾਂ, ਜੰਮੂ 'ਚ ਕਿੰਨਾ ਰੌਲਾ ਪਿਆ ਡੋਗਰੀ ਵਾਲਾ, ਕੀ ਹੋਇਆ? ਮੈਨੂੰ ਹੁਣ ਇਹਦੇ 'ਤੇ ਮੈਂ ਕਹਿੰਦਾ, ਮੈਂ ਸਟੱਡੀ ਕੀਤੀ ਹੈ, ਮੈਨੂੰ ਕੋਈ ਦੱਸ ਦੇ ਵੀ ਪੰਜਾਬੀ ਦਾ ਕਿਵੇਂ ਨੁਕਸਾਨ ਹੋਇਆ ਇਸ ਕਾਨੂੰਨ ਦੇ ਬਣ ਨਾਲ। ਜਿਹੜੇ ਬੰਦਿਆਂ ਨੇ ਉੱਥੇ ਜੰਮੂ 'ਚ ਰੌਲਾ ਪਾਇਆ, ਮੈਂ ਉਹਨਾਂ ਨਾਲ ਸੰਪਰਕ ਕੀਤਾ, ਮੈਨੂੰ ਸਮਝਾ ਦਿਓ। 1-2 ਵਾਰ ਉਹਨਾਂ ਦੀਆਂ ਗੱਲਾਂ ਆਈਆਂ, ਮੁੜ ਕੇ ਉਹ ਮੇਰੇ ਨਾਲ ਸੰਪਰਕ 'ਚੋਂ ਟੁੱਟ ਗਏ। ਫਿਰ ਹੁਣ ਜੋ, ਚਲੋ ਮੰਨ ਲਓ ਸਮੱਸਿਆ ਸੀ, ਫਿਰ ਹੁਣ ਹੱਲ ਹੋ ਗਈ?
ਇਹ ਖਬਰਾਂ 'ਚ ਆਉਣ ਨਾਲ ਦੋ ਚਾਰ ਬੀ ਬੀ ਸੀ 'ਤੇ ਆ ਗਏ, ਇੱਧਰ ਉੱਧਰ ਆ ਗਏ, ਇੰਟਰਵਿਊਆਂ ਹੋ ਗਈਆਂ ਚੈਨਲਾਂ 'ਤੇ ਆ ਗਏ, ਇਹਦੇ ਨਾਲ ਮਸਲੇ ਮਿੱਤਰੋ ਹੱਲ ਨਹੀਂ ਹੋਣੇ। ਸਾਨੂੰ ਲਗਾਤਾਰ ਪਹਿਲਾਂ ਸਮੱਸਿਆਵਾਂ ਨੂੰ ਸਮਝਣਾ ਪੈਣਾ, ਫਿਰ ਉਹਦੇ ਹੱਲ ਲੱਭਣੇ ਪੈਣੇ ਹੈ ਜੇ ਮਾਂ ਬੋਲੀ ਬਚਾਉਣੀ ਹੈ। ਹੁਣ ਮੈਂ ਤੁਹਾਨੂੰ ਇੱਕ ਚਿੱਠੀ ਅੱਜ ਦੀ ਗੱਲ ਕਰਦੇ ਆਪਾਂ ਵੀ ਸਥਿਤੀ ਕੀ ਹੈ ਸਾਡੀ ਮਾਂ ਬੋਲੀ ਪੰਜਾਬੀ ਦੀ, 30 ਅਕਤੂਬਰ ਨੂੰ ਕੀ ਸਥਿਤੀ ਹੈ। ਪਰਸੋਂ ਨੂੰ ਅਸੀਂ 55ਵਾਂ ਪੰਜਾਬੀ ਸੂਬਾ ਦਿਵਸ ਮਨਾਉਣਾ, 55ਵਾਂ। ਸਾਡੀ ਸਥਿਤੀ ਕੀ ਹੈ ਪੰਜਾਬੀ, ਅਸੀਂ 20 ਪੰਜਾਬੀ ਭਾਸ਼ਾ ਦੇ ਵਿੱਚ ਯੋਗਦਾਨ ਪਾਇਆ, ਸਰਕਾਰ 'ਤੇ ਪ੍ਰੈਸ਼ਰ ਬਣਾਇਆ, ਅੱਜ ਤੱਕ ਕੋਈ ਕੇਂਦਰੀ ਸਭਾ, ਕੋਈ ਅਕੈਡਮੀ, ਕੋਈ ਹੋਰ ਯੂਨੀਵਰਸਿਟੀ ਤੁਹਾਡੀ ਪੰਜਾਬੀ ਦਾ ਮਸਲਾ ਲੈ ਕੇ ਪੰਜਾਬ ਦੇ ਮੰਤਰੀ ਨੂੰ ਨਹੀਂ ਮਿਲੀ। ਜੇ ਮਿਲੀ ਹੈ ਤਾਂ ਮੈਨੂੰ ਦੱਸ ਦਿਓ ਵੀ ਅਸੀਂ ਮਿਲ ਕੇ ਆਏ ਹਾਂ, ਆਹ ਅਸੀਂ ਝੰਡਾ ਦਿੱਤਾ, ਅਸੀਂ ਗਏ। ਆਹ ਦੋਸਤ ਮੇਰਾ ਬੈਠਾ ਜੀ, ਜਾਣ ਪਛਾਣ ਬਾਅਦ 'ਚ ਕਰਾਉਣਾ। ਅਸੀਂ 5 ਜਾਣੇ ਗਏ ਸੀ ਭਾਸ਼ਾ ਪਸਾਰ ਭਾਈਚਾਰੇ ਦੇ, 14 ਅਕਤੂਬਰ ਨੂੰ ਅਸੀਂ ਮਿਲ ਕੇ ਆਏ ਹਾਂ, ਕਈ ਗੱਲਾਂ ਉਹਨਾਂ ਨੂੰ ਸਮਝਾ ਕੇ ਆਏ ਹਾਂ। ਉਹ ਕਹਿੰਦੇ ਸੀ ਸਬਰ ਕਰੋ, ਅਸੀਂ ਜਿਹੜਾ ਪੰਜਾਬ ਦਿਵਸ ਹੈ ਉਹਦੇ ਵਿੱਚ ਤੁਹਾਡੇ ਜਿਹੜੇ ਇਤਰਾਜ਼ ਨੇ ਉਹ ਅਸੀਂ ਹੱਲ ਕਰਾਂਗੇ, ਦੇਖਦੇ ਹਾਂ ਕੀ ਕਰਦੇ ਹਾਂ। ਪਰ ਅਸੀਂ ਗਏ, ਮਿਲ ਕੇ ਆਏ ਹਾਂ, ਕੋਈ ਨਹੀਂ ਮਿਲਦਾ ਮਿੱਤਰੋ। ਖਬਰਾਂ ਲਾ ਦੇਣਗੇ, ਪ੍ਰੈਸ ਨਿਊਜ਼ ਜਾਰੀ ਕਰ ਦਿੰਦੇ ਆ, ਉਹ ਖਬਰ ਲੱਗਣ ਨਾਲ ਤੁਹਾਡਾ ਮਸਲਾ ਲਊ। ਅੰਮ੍ਰਿਤਸਰੋਂ ਖਬਰ ਲੱਗ ਗਈ, ਇਸ ਸੰਸਥਾ ਨੇ ਭਾਸ਼ਾ ਮੰਤਰੀ ਨੂੰ ਚਿੱਠੀ ਲਿਖਤੀ, ਬਸ ਖਤਮ, ਮਸਲਾ ਹੱਲ ਹੋ ਗਿਆ। ਇੱਦਾਂ ਨਹੀਂ ਹੋਣਾ। ਹੁਣ ਆ ਜਿਹੜਾ ਭਾਸ਼ਾ ਵਿਭਾਗ ਜਿਹਦੀ ਜ਼ਿੰਮੇਵਾਰੀ ਪੰਜਾਬੀ ਭਾਸ਼ਾ ਸਾਹਿਤ ਸੱਭਿਆਚਾਰ, ਭਾਸ਼ਾ ਸਾਹਿਤ ਸੱਭਿਆਚਾਰ ਭਾਸ਼ਾ ਦੀ ਗੱਲ ਕਰ ਰਹੇ ਹਾਂ, ਉਹਦੀ ਜ਼ਿੰਮੇਵਾਰੀ ਹੈ ਭਾਸ਼ਾ ਨੂੰ ਪ੍ਰਮੋਟ ਕਰਨ ਦੀ। ਹੁਣ 1 ਮਹੀਨੇ ਦਾ ਜਿਹੜਾ ਪ੍ਰੋਗਰਾਮ ਜਾਰੀ ਕੀਤਾ, ਪਹਿਲਾਂ 1 ਹਫ਼ਤਾ ਬਣਾਉਂਦੇ ਸੀ, ਉਦੋਂ ਪਹਿਲਾਂ ਬਣਾਉਂਦੇ ਹੀ ਨਹੀਂ ਸੀ। ਪੰਜਾਬ ਡੇ ਹੁੰਦਾ ਸੀ, ਯਾਦ ਹੋਵੇ, 1 ਨਵੰਬਰ ਨੂੰ ਛੁੱਟੀ ਵੀ ਹੁੰਦੀ ਸੀ, ਫਿਰ ਲੇਖਕਾਂ ਦਾ ਦਬਾਅ ਪਿਆ, 1 ਹਫ਼ਤਾ ਬਣਾਇਆ ਜਾਣ ਲੱਗਿਆ। ਹੁਣ ਪਹਿਲੀ ਵਾਰ 1 ਮਹੀਨਾ ਬਣਾਉਣ ਲੱਗਿਆ, ਕੀ ਮਨਾਵਾਂਗੇ ਅਸੀਂ। ਇਹ ਚਿੱਠੀ 28 ਤਰੀਕ ਦੀ ਹੈ, ਪਰਸੋਂ ਦੀ ਚਿੱਠੀ ਹੈ, 1 ਤੋਂ ਸ਼ੁਰੂ ਨੇ ਪ੍ਰੋਗਰਾਮ। ਇਹਦੇ ਵਿੱਚ ਕੀ ਲਿਖਿਆ ਗਿਆ ਹੋਊਗਾ ਤੁਸੀਂ ਇਹ ਇਮੈਜਿਨ ਕਰ ਸਕਦੇ ਹੋ। ਕੀ ਕਹਿੰਦਾ ਇਹ, ਕੀ ਕਰਾਂਗੇ, ਭਾਸ਼ਾ ਬਾਰੇ ਕੋਈ ਗੱਲ ਨਹੀਂ, ਭਾਸ਼ਾ ਬਾਰੇ ਕੋਈ ਗੱਲ ਨਹੀਂ ਹੋਣੀ। ਕੀ ਗੱਲ ਹੋਣੀ ਹੈ, ਇਹ ਕਹਿੰਦੇ ਅਸੀਂ ਜਿਹੜਾ ਪੂਰਾ 1 ਮਹੀਨਾ ਪ੍ਰੋਗਰਾਮ ਕਰਨਾ ਪੰਜਾਬੀ ਮਾਂ 2011, ਉਹ 'ਚ ਕੀ ਕਰਾਂਗੇ, ਸੈਮੀਨਾਰ, ਕਵੀ ਦਰਬਾਰ, ਕਹਾਣੀ ਦਰਬਾਰ, ਨਾਟਕ ਅਤੇ ਰੂਬਰੂ। ਭਾਸ਼ਾ ਦੀ ਗੱਲ ਕਿੱਥੇ ਇੱਥੇ, ਇਕੱਲੇ ਸਾਹਿਤ। ਕਿਉਂ ਚਿੱਠੀ ਜਾਰੀ ਹੋਈ ਹੈ ਇੱਦਾਂ ਦੀ 28 ਤਰੀਕ ਨੂੰ, ਪਹਿਲਾਂ ਕਿਉਂ ਨਹੀਂ ਬਣਦੇ ਪ੍ਰੋਗਰਾਮ। ਭਾਸ਼ਾ ਵਿਭਾਗ ਦਾ ਇੱਕ ਸਲਾਹਕਾਰ ਬੋਰਡ ਹੈ ਜਿਹਦੇ 'ਚ 42 ਮੈਂਬਰ ਬਾਹਰਲੇ ਨੇ, 8 ਸਰਕਾਰੀ ਅਫਸਰ ਨੇ, ਉਹ ਕਿੱਥੇ ਹੈ ਸਲਾਹਕਾਰ ਬੋਰਡ? ਕਿਉਂ ਨਹੀਂ ਜਾ ਕੇ ਭਾਸ਼ਾ ਵਿਭਾਗ ਨੂੰ ਸੁਝਾਅ ਦਿੰਦਾ ਵੀ ਤੁਸੀਂ ਆਹ ਕਰੋ? ਅਸੀਂ ਚਿੱਠੀ 19 'ਚ ਲਿਖੀ ਸੀ ਭਾਸ਼ਾ ਪਸਾਰ ਭਾਈਚਾਰੇ ਵੱਲੋਂ ਵੀ ਇਹ ਛੱਡੋ, ਇਹ ਜਿਹੜੇ ਕਵੀ ਦਰਬਾਰ ਨੇ, ਕਹਾਣੀ ਦਰਬਾਰ ਨੇ, ਰੂਬਰੂ ਨੇ, ਇਹ ਛੱਡੋ। ਅਸੀਂ ਕੀ ਸੁਝਾਅ ਦਿੱਤਾ ਸੀ, ਸਾਡੀ ਵੈਬਸਾਈਟ ਹੈ, ਉਹਦੇ ਤੋਂ ਚਿੱਠੀਆਂ ਪਈਆਂ, ਤੁਸੀਂ ਕੱਢ ਕੇ ਪੜ੍ਹ ਸਕਦੇ ਹੋ। ਅਸੀਂ ਕਿਹਾ ਸੀਗਾ, ਮੈਂ ਸਾਡੀ ਸੰਸਥਾ ਨੇ, ਵੀ ਤੁਸੀਂ ਜਿਹੜੀ ਪੰਜਾਬ ਦੇ ਵਿੱਚ ਪੰਜਾਬੀ ਨਹੀਂ ਪੜ੍ਹਾਈ ਜਾ ਰਹੀ, ਤੁਹਾਡੇ ਕੋਲ ਅਧਿਕਾਰ ਨੇ ਰਾਜ ਭਾਸ਼ਾ ਐਕਟ 1967 ਦੇ ਵਿੱਚ, ਉਹਨਾਂ ਦੇ ਜਾ ਕੇ ਦਫ਼ਤਰਾਂ 'ਚ ਮਾਰੋ ਛਾਪੇ, ਇਹ ਪੰਜਾਬੀ ਮਾਂ ਨਾਲ ਕੀ ਬਣਨਾ, ਕਵੀ ਕੌਣ ਨੇ ਉਹ ਵੀ ਦੱਸਾਂਗੇ।
ਵੀ ਤੁਸੀਂ ਜਾ ਕੇ ਭਾਸ਼ਾ ਅਫਸਰ ਨੇ ਜਿਹੜੇ ਹਰ ਜ਼ਿਲ੍ਹੇ 'ਚ ਜਾਓ ਉੱਥੇ ਦਫ਼ਤਰਾਂ ਨੂੰ ਚੈੱਕ ਕਰੋ ਜਿੱਥੇ ਪੰਜਾਬੀ ਲਾਗੂ ਨਹੀਂ ਹੁੰਦੀ ਉਹ ਲਾਗੂ ਕਰਾਓ ਫਿਰ ਅਸੀਂ ਮੰਨਾਂਗੇ ਵੀ ਜਿਹੜਾ ਪੰਜਾਬੀ ਹੈ ਉਹ ਤੁਸੀਂ ਹਫ਼ਤਾ ਮਨਾਉਣਾ। ਫਿਰ ਸਾਡਾ ਦੂਜਾ ਸੁਝਾਅ ਸੀ ਵੀ ਇਹ ਜਿਹੜੇ ਰੂਬਰੂ ਨੇ ਕਵੀ ਦਰਬਾਰ ਨੇ ਜਿੰਨਾ ਵੀ ਕੁਛ ਲਿਖਿਆ ਇਹ ਉਹਨਾਂ 'ਤੇ ਹੀ ਹੋਣਾ ਜਿਨ੍ਹਾਂ ਨੇ ਪੰਜਾਬੀ ਨੂੰ ਗਰਕ ਕੀਤਾ, ਢਾਹ ਲਾਈ ਹੈ, ਜਿਨ੍ਹਾਂ ਨੇ ਪੰਜਾਬੀ ਨੂੰ ਨੁਕਸਾਨ ਕਰਨਾ। ਉਹ ਤੁਸੀਂ ਦੇਖ ਲਿਓ ਇਹ ਚਿੱਠੀ ਨੇ 1 ਤਰੀਕ ਤੋਂ ਲਾਗੂ ਹੋਣਾ। ਰੂਬਰੂ ਕਿਹਦੇ ਹੋਣੇ ਹੈ? ਜਿਨ੍ਹਾਂ ਨੂੰ ਅਸੀਂ ਹਜ਼ਾਰ ਵਾਰ ਸੁਣ ਲਿਆ। ਕੀ ਆ ਉਹਨਾਂ ਕੋਲ ਨਵਾਂ? ਜੇ ਤੁਸੀਂ ਜ਼ਿਲ੍ਹਿਆਂ 'ਚ ਕਦੇ ਫਤਿਹਗੜ੍ਹ ਸਾਹਿਬ ਵਗੈਰਾ ਜਿੱਥੇ ਬੈਠੇ ਹੋ ਪੁੱਛਿਓ, ਜ਼ਰੂਰ ਜਾਇਓ, ਉਹਨਾਂ ਨੂੰ ਪੁੱਛਿਓ। ਜਿਹੜੇ ਰੂਬਰੂ ਆਉਣਗੇ ਉਹੀ ਆਉਣਗੇ ਜਿਨ੍ਹਾਂ ਦੇ ਅਸੀਂ ਹਜ਼ਾਰ ਵਾਰ ਸੁਣ ਲਿਆ, ਜਿਨ੍ਹਾਂ ਨੂੰ ਪੁਰਸਕਾਰ ਮਿਲ ਗਏ ਸ਼੍ਰੋਮਣੀ, ਜਿਨ੍ਹਾਂ ਨੂੰ ਵੱਡੇ ਵੱਡੇ ਹੋਰ ਅਹੁਦੇ ਮਿਲੇ ਹੋਏ ਆ, ਉਹਨਾਂ ਦਾ ਹੀ ਸਤਿਕਾਰ ਹੋਣਾ, ਉਹਨਾਂ ਦਾ ਹੀ ਸਨਮਾਨ ਹੋਣਾ, ਉਹਨਾਂ ਨੇ ਹੀ ਕਵਿਤਾਵਾਂ ਪੜ੍ਹਨੀਆਂ, ਔਰ ਉਹਦੇ ਵਿੱਚ ਕਵੀ ਉਹ ਹੀ ਹੋਣਗੇ। ਤੁਹਾਡੇ 'ਚੋਂ ਕੋਈ ਨਹੀਂ ਜਾਣਾ ਉੱਥੇ, ਨਾ ਕਿਸੇ ਨੇ ਬੁਲਾਉਣਾ। ਇਸ ਕਰਕੇ ਬਹੁਤ ਕੁਛ ਹੈ ਜਿਹੜਾ ਆਪਾਂ ਕਰਨਾ। ਹੁਣ ਜਿਹੜੀ ਕੇਂਦਰ ਸਰਕਾਰ ਦੀ ਕੀ ਨੀਤੀ ਹੈ, ਉਸ ਨੀਤੀ ਨੂੰ ਅਸੀਂ ਲਾਗੂ ਨਹੀਂ ਕੀਤਾ ਪੰਜਾਬ ਵਾਲਿਆਂ ਨੇ, ਅਸੀਂ ਲੇਖਕਾਂ ਨੇ, ਅਸੀਂ ਯੂਨੀਵਰਸਿਟੀਆਂ ਨੇ, ਹੋਰ ਜਿਹੜੇ ਅਦਾਰੇ ਮੈਂ ਰਿਪੀਟ ਨਹੀਂ ਕਰਦਾ। ਹੁਣ ਇੱਕ ਨਵਾਂ ਜੰਮਿਆ ਹੋਇਆ ਆਪਣਾ ਕਲਾ ਪਰਿਸ਼ਦ, ਇਹਨੇ ਇਹਨਾਂ ਸੰਸਥਾਵਾਂ ਨੇ ਪੰਜਾਬੀ ਨੂੰ ਢਾਹ ਲਾਈ ਹੈ। ਮਿੱਤਰੋ, ਕਿਸੇ ਕੇਂਦਰ ਸਰਕਾਰ ਦੀ ਜ਼ਰੂਰਤ ਨਹੀਂ ਹੈ। ਮੈਂ ਜਿਹੜਾ ਮੇਰਾ ਟੌਪਿਕ ਹੈ, ਔਰ ਮੈਂ 5 ਸਾਲ ਸਟੱਡੀ ਵੀ ਕਰ ਰਿਹਾ, ਹਾਲੇ ਵੀ ਜਾਰੀ ਹੈ ਮੇਰੀ, ਉਹ ਹੈ ਰਾਜ ਭਾਸ਼ਾ ਐਕਟ ਜਿਹੜੇ ਹੁੰਦੇ ਆ ਬਣਦੇ ਹੈ, ਉਹਦੇ ਸੰਦਰਭ 'ਚ ਪੰਜਾਬੀ ਦੀ ਕੀ ਅੱਜ 30 ਅਕਤੂਬਰ ਤੱਕ ਦੀ ਕੀ ਸਥਿਤੀ ਹੈ, ਉਹਦੀ ਆਪਾਂ ਗੱਲ ਕਰਦੇ ਹਾਂ। ਵੈਸੇ ਪ੍ਰੋਫੈਸਰ ਸਾਹਿਬ ਨੇ ਮੇਰਾ ਕਾਫੀ ਕੰਮ ਸੌਖਾ ਕਰਤਾ, ਸਿਕੰਦਰ ਸਿੰਘ ਹੋਰਾਂ ਨੇ, ਰਾਜ ਭਾਸ਼ਾ ਕੀ ਹੁੰਦੀ ਹੈ, ਭਾਸ਼ਾ ਨੀਤੀ ਕੀ ਹੁੰਦੀ ਹੈ, ਇਹਨਾਂ ਨੇ ਦੱਸਤੀਆਂ। ਮੈਂ ਫਿਰ ਸੰਖੇਪ 'ਚ 1-2 ਗੱਲਾਂ ਰਿਪੀਟ ਕਰਦਾ। ਜਦੋਂ ਸਰਕਾਰ ਕੋਈ ਰਾਜ ਭਾਸ਼ਾ ਨੀਤੀ ਬਣਾਉਂਦੀ ਹੈ, ਉਹਦਾ ਮਕਸਦ ਇਹ ਹੁੰਦਾ, ਭਾਸ਼ਾ ਕੀ ਹੈ, ਅਸੀਂ ਕਮਿਊਨੀਕੇਟ ਕਰਦੇ ਹਾਂ ਨਾ ਇੱਕ ਦੂਜੇ ਨਾਲ, ਸੰਪਰਕ ਸੰਵਾਦ ਰਚਾਉਂਦੇ ਹਾਂ, ਇਹੀ ਭਾਸ਼ਾ ਮੁੱਖ ਪਰ। ਉਹ ਜਦੋਂ ਸਰਕਾਰ ਨਾਲ ਆਮ ਲੋਕ ਸੰਵਾਦ ਕਰਦੇ ਹੈ ਤਾਂ ਉਹਦੀ ਰਾਜ ਭਾਸ਼ਾ, ਲੋਕ ਭਾਸ਼ਾ, ਬੋਲੀ ਕੁਛ ਕਹਿ ਲਓ ਇਹਨੂੰ, ਉਹਦੇ ਵਿੱਚ ਹੋਣਾ ਚਾਹੀਦਾ। ਇਹ ਹੈ ਰਾਜ ਭਾਸ਼ਾ ਦਾ ਮਤਲਬ ਵੀ ਸਰਕਾਰ ਦੇ ਜਿੰਨੇ ਅਦਾਰੇ ਹੈ ਉਹ ਜਿਹੜਾ ਵੀ ਕੰਮ ਕਰਨ ਉਹ ਲੋਕਾਂ ਦੀ ਭਾਸ਼ਾ ਦੇ ਵਿੱਚ ਹੋਵੇ, ਕਿਸੇ ਵਿਦੇਸ਼ੀ ਭਾਸ਼ਾ 'ਚ ਜਾਂ ਕਿਸੇ ਹੋਰ ਪ੍ਰਾਂਤ ਦੀ ਭਾਸ਼ਾ ਦੇ ਵਿੱਚ ਨਾ ਹੋਵੇ। ਰਾਜ ਭਾਸ਼ਾ ਦਾ ਸਾਡੇ ਕਾਨੂੰਨ ਦੀ ਜਿਹੜੀ ਪਰਿਭਾਸ਼ਾ ਉਹ ਇੰਨੀ ਕੁ ਹੈ ਵੀ ਲੋਕਾਂ ਨਾਲ ਜਿਹੜਾ ਆਪਾਂ ਸੰਵਾਦ ਕਰਨਾ ਉਹ ਉਹਨਾਂ ਦੀ ਭਾਸ਼ਾ 'ਚ ਹੋਵੇ। ਇਹਦੇ ਗੱਲ 'ਤੇ ਆਪਾਂ ਹੁਣ ਕਰਦੇ ਹਾਂ ਵੀ ਰਾਜ ਭਾਸ਼ਾ ਐਕਟ ਜਿਹੜੇ ਹੈਗੇ ਸਾਡੇ ਉਹ ਕਿੱਥੇ ਕੁ ਖੜ੍ਹੇ ਆ, ਕੀ ਕੀਤਾ ਉਹਨਾਂ ਨੇ, ਕੀ ਕਰਨਾ ਚਾਹੀਦਾ ਸੀ, ਉਹ ਜਿਹੜੀਆਂ ਗੱਲਾਂ ਉਹ ਆਪਾਂ ਕਰਦੇ ਹਾਂ। ਹੁਣ ਜਿਹੜੀ ਸਰਕਾਰ ਦੇ ਵਿੰਗ ਨੇ ਉਹਦੇ ਆਪਾਂ ਡਿਟੇਲ 'ਚ ਨਹੀਂ ਜਾਂਦੇ, ਤੁਹਾਨੂੰ ਸਭ ਨੂੰ ਪਤਾ 3 ਵਿੰਗ ਹੁੰਦੇ ਆ ਸਰਕਾਰ ਦੇ। ਇੱਕ ਪ੍ਰਸ਼ਾਸਨਿਕ ਦਫ਼ਤਰ ਹੈ, ਉਹਦੇ ਵਿੱਚ ਹੀ ਤੁਹਾਡੀਆਂ ਯੂਨੀਵਰਸਿਟੀਆਂ, ਉਹਦੇ ਵਿੱਚ ਹੀ ਜਿਹੜੀਆਂ ਦੂਜੇ ਅਦਾਰੇ ਹੈ, ਬੋਰਡ ਹੈ, ਦਫ਼ਤਰ ਨੇ, ਉਹ ਸਾਰੇ ਆ ਜਾਂਦੇ ਆ। ਇੱਕ ਹੈਗੀ ਸਾਡੀ ਨਿਆਏਪਾਲਿਕਾ, ਤੀਜੀ ਹੈਗੀ ਹੈ ਵਿਧਾਨ ਸਭਾ, ਇਹਨੂੰ ਵਿਧਾਨ ਸਭਾ ਕਹਿ ਲਓ, ਪਾਰਲੀਮੈਂਟ ਕਹਿ ਲਓ,
ਨਿਆਂਪਾਲਿਕਾ ਦੇ ਵਿੱਚ ਹਾਈ ਕੋਰਟ ਤੱਕ ਕਹਿ ਲਓ, ਸੁਪਰੀਮ ਕੋਰਟ ਵਿੱਚ ਐਡ ਕਰ ਲਓ, ਅਤੇ ਪ੍ਰਸ਼ਾਸਨਿਕ ਦਫ਼ਤਰ ਪੰਜਾਬ ਸਰਕਾਰ ਦੇ, ਕੇਂਦਰ ਸਰਕਾਰ ਦੇ ਦੋਨੋਂ ਮਿਲਾ ਕੇ ਇਹ ਤਿੰਨ ਜਿਹੜੇ ਸਰਕਾਰ ਦੇ ਵਿੰਗ ਨੇ, ਇਹਨਾਂ ਦੇ ਵਿੱਚ ਜਿਹੜੀ ਰਾਜ ਭਾਸ਼ਾ ਉਹ ਲਾਗੂ ਹੋਣੀ ਚਾਹੀਦੀ ਹੈ। ਤਿੰਨਾਂ ਦੇ ਵਿੱਚ ਜਿਹੜਾ ਵੀ ਕੰਮ ਹੋਵੇ ਉਹ ਮਾਤ ਭਾਸ਼ਾ 'ਚ ਜ਼ਰੂਰ ਹੋਵੇ। ਵੱਡਾ ਸਾਨੂੰ ਕੋਈ ਇਤਰਾਜ਼ ਨਹੀਂ ਵੀ ਹੋਰ ਭਾਸ਼ਾ 'ਚ ਵੀ ਹੋਵੇ, ਔਰ ਉਹ ਹੋਊਗਾ ਜਿੰਨਾ ਚਿਰ ਥ੍ਰੀ ਲੈਂਗੁਏਜ ਫਾਰਮੂਲਾ। ਪ੍ਰੋਫੈਸਰ ਸਾਹਿਬ ਜ਼ਿਆਦਾ ਜਾਣਦੇ ਆ, ਸਾਡਾ ਦਫ਼ਤਰਾਂ 'ਚ ਵੀ ਥ੍ਰੀ ਲੈਂਗੁਏਜ ਫਾਰਮੂਲਾ, ਸਾਡਾ ਐਜੂਕੇਸ਼ਨ 'ਚ ਵੀ ਥ੍ਰੀ ਲੈਂਗੁਏਜ ਫਾਰਮੂਲਾ। ਇਹ ਜਿੰਨਾ ਚਿਰ ਫਾਰਮੂਲਾ ਨਹੀਂ ਬਦਲਦਾ ਉਨਾ ਚਿਰ ਸਾਨੂੰ ਤਿੰਨ ਭਾਸ਼ਾਵਾਂ ਦਾ ਸਾਹਮਣਾ ਕਰਨਾ ਹੀ ਪੈਣਾ। ਦੂਜੀਆਂ ਦੋ ਭਾਸ਼ਾਵਾਂ ਜਿੰਨਾ ਚਿਰ ਸੰਵਿਧਾਨ ਨਹੀਂ ਬਦਲਦਾ, ਜਿੰਨਾ ਚਿਰ ਕਾਨੂੰਨ ਨਹੀਂ ਬਦਲਦੇ, ਉਨਾ ਚਿਰ ਸਾਨੂੰ ਤਿੰਨ ਐਜੂਕੇਸ਼ਨ 'ਚ ਵੀ ਔਰ ਸਾਨੂੰ ਅਦਾਲਤਾਂ 'ਚ ਵੀ ਸਾਨੂੰ ਦਫ਼ਤਰਾਂ 'ਚ ਵੀ ਤਿੰਨ ਭਾਸ਼ਾਵਾਂ ਦਾ ਸਾਹਮਣਾ ਕਰਨਾ ਪੈਣਾ। ਹੁਣ ਜਿਹੜੀ ਰਾਜ ਭਾਸ਼ਾ ਐਕਟ ਦੀ ਗੱਲ ਕਰ ਲਈਏ, 1/11/1966 'ਚ ਪੰਜਾਬੀ ਸੂਬਾ ਬਣਿਆ। ਉਦੋਂ ਹਾਲਾਤ ਅੱਜ ਦੇ ਨਹੀਂ ਸੀ, ਇਸ ਕਰਕੇ ਜਿਹੜਾ ਕਾਨੂੰਨ ਬਣਿਆ 1967 'ਚ 25 ਦਸੰਬਰ ਨੂੰ ਲਕਸ਼ਮਣ ਸਿੰਘ ਗਿੱਲ ਹੋਰਾਂ ਨੇ ਬਣਾਇਆ। ਇਹ ਨਹੀਂ ਵੀ ਅਸੀਂ ਉਹਨਾਂ ਨੂੰ ਸਨਮਾਨ ਦਿੰਦੇ ਹਾਂ, ਉਹਨਾਂ ਨੇ ਕੰਮ ਕੀਤਾ, ਉਹਨਾਂ ਨੇ ਵੱਡਾ ਕੰਮ ਕੀ ਕੀਤਾ ਵੀ ਤਿੰਨ ਦਿਨਾਂ ਦੇ ਵਿੱਚ ਹੀ ਉਹਨਾਂ ਨੇ ਸਾਰਾ ਇਹ ਲਾਗੂ ਕਰਤਾ। ਕਾਨੂੰਨ 25 ਦਸੰਬਰ ਨੂੰ ਪਾਸ ਕਰਾਇਆ, ਉਸੇ ਸ਼ਾਮ ਗਵਰਨਰ ਤੋਂ ਦਸਤਖਤ ਕਰਾਏ, ਅਗਲੇ ਦਿਨ ਗਜਟ ਛਾਪਤਾ, 30 ਦਸੰਬਰ ਨੂੰ ਨੋਟੀਫਿਕੇਸ਼ਨ ਕਰਦਿਆਂ, ਮੈਂ ਕਿਤਾਬਾਂ 'ਚ ਨੋਟੀਫਿਕੇਸ਼ਨਾਂ ਦਿੱਤੀਆਂ, ਮੈਂ ਗੱਪ ਨਹੀਂ ਮਾਰਦਾ ਹੁੰਦਾ। 30 ਦਸੰਬਰ ਨੂੰ ਉਹਨਾਂ ਨੇ ਨੋਟੀਫਿਕੇਸ਼ਨ ਜਾਰੀ ਕਰਤਾ ਵੀ 1 ਜਨਵਰੀ 1968 ਤੋਂ ਜਿਹੜੀ ਪੰਜਾਬੀ ਹੈ ਉਹ ਸਟੇਟ ਲੈਵਲ ਦੇ ਜਿਹੜੇ ਦਫ਼ਤਰ ਹੈ ਚੰਡੀਗੜ੍ਹ ਉਹਦੇ ਵਿੱਚ ਲਾਗੂ ਕਰਤੀ। ਇੱਕ ਹੋਰ ਨੋਟੀਫਿਕੇਸ਼ਨ 10 ਕੁ ਦਿਨਾਂ ਬਾਅਦ ਜਾਰੀ ਕੀਤੀ ਵੀ 1 ਵਿਸਾਖੀ 1968 ਤੋਂ ਜਿਹੜੇ ਜ਼ਿਲ੍ਹਾ ਪੱਧਰੀ ਦਫ਼ਤਰ ਹੈ ਉੱਥੇ ਵੀ ਪੰਜਾਬੀ ਲਾਗੂ ਹੋਊਗੀ। ਹੋਊਗੀ ਨਹੀਂ, ਹੋਊਗੀ। ਇਹ ਉਹਨਾਂ ਦੇ ਵੱਡੇ ਕੰਮ ਸੀ ਵੀ ਉਹਨਾਂ ਨੇ ਫਟਾਫਟ ਕੀਤਾ ਕੰਮ, ਵੇਟ ਨਹੀਂ ਕੀਤੀ। ਫਿਰ ਵੱਡੀ ਗੱਲ, ਜਿਹੜੀ ਵੀ ਫਾਈਲ ਉਹਨਾਂ ਦੇ 8-10 ਮਹੀਨੇ ਜਿੰਨੇ ਵੀ ਰਹੇ ਉਹਨਾਂ ਨੇ ਇੱਕ ਵੀ ਫਾਈਲ 'ਤੇ ਦਸਤਖਤ ਨਹੀਂ ਕੀਤੇ ਜਿੰਨਾ ਚਿਰ ਉਹ ਫਾਈਲ ਪੰਜਾਬੀ 'ਚ ਨਹੀਂ ਆਈ। ਅਫਸਰਾਂ ਨੂੰ ਪੰਜਾਬੀ ਪੜ੍ਹਨੀ ਪੈ ਗਈ ਸੀ। ਇਹ ਲਕਸ਼ਮਣ ਸਿੰਘ ਗਿੱਲ ਹੋਰਾਂ ਦੀ ਕੰਟਰੀਬਿਊਸ਼ਨ ਸੀ ਪੰਜਾਬੀ ਲਈ, ਜਿਹਦੇ ਕਰਕੇ ਅੱਜ ਅਸੀਂ 55 ਸਾਲਾਂ ਬਾਅਦ ਵੀ ਉਹਨਾਂ ਨੂੰ ਯਾਦ ਕਰ ਰਹੇ ਹਾਂ। ਬਾਕੀ ਜਿੰਨੇ ਵੀ ਆਏ, ਚਾਹੇ ਉਹ ਅਕਾਲੀ ਦਲ ਆਇਆ ਚਾਹੇ ਕਾਂਗਰਸ ਆਈ, ਇਹਨਾਂ ਨੇ ਬਰਾਬਰ ਦਾ ਰੂਲ ਕੀਤਾ ਪੰਜਾਬ 'ਚ 25-25 ਕੁ ਸਾਲ, 1-2 ਸਾਲ ਇੱਧਰ ਉੱਧਰ। ਕਿਸੇ ਨੇ ਮਿੱਤਰੋ ਪੰਜਾਬੀ ਨੂੰ ਪ੍ਰਮੋਟ ਤਾਂ ਕੀ ਕਰਨਾ ਸੀ, ਡਿਮੋਟ ਕੀਤਾ। ਪੰਜਾਬੀ ਨੂੰ ਢਾਹ ਲਾਈ ਹੈ, ਉਹ ਮੈਂ ਦੱਸਦਾ ਕਿਵੇਂ ਲੱਗੀ ਹੈ। ਹੁਣ ਜਿਹੜਾ 1967 ਦਾ ਕਾਨੂੰਨ ਬਣਿਆ, ਉਦੋਂ ਨਵਾਂ ਨਵਾਂ ਪੰਜਾਬ ਬਣਿਆ, ਨਵੀਂ ਨਵੀਂ ਹਿੰਦੀ ਸਾਡੇ ਨਾਲੋਂ ਟੁੱਟੀ ਹੈ, ਬੈਲਟ ਹਿਮਾਚਲ ਟੁੱਟਿਆ, ਤਾਂ ਜਿਹੜੇ ਪੰਜਾਬ ਦੇ ਵੀ ਲੋਕ ਸੀ ਉਹ ਹਿੰਦੀ ਨਾਲ ਵੀ ਉਹਨਾਂ ਟਾਈਮਾਂ ਜੁੜੇ ਹੋਏ ਸੀ, ਉਹ ਪੰਜਾਬੀ ਨਾਲ ਵੀ ਜੁੜੇ ਹੋਏ ਸੀ, ਨਾ ਹੀ ਪੰਜਾਬੀ ਭਾਸ਼ਾ ਦਾ ਵਿਕਾਸ ਹੋਇਆ ਸੀ ਵੀ ਉਸ ਨੂੰ ਹੂਬ ਹੂ ਅਸੀਂ ਅਦਾਲਤਾਂ 'ਚ ਵੀ ਲਾਗੂ ਕਰ ਦਈਏ, ਕਾਨੂੰਨ ਦੇ ਵਿੱਚ ਵੀ ਲਾਗੂ ਕਰ ਦਈਏ। ਇਹ ਭਾਸ਼ਾ ਹਾਲੇ ਯੂਨੀਵਰਸਿਟੀ ਦਾ 64 'ਚ ਬਣੀ ਹੈ, ਪੰਜਾਬੀ ਯੂਨੀਵਰਸਿਟੀ 64 'ਚ ਬਣੀ ਹੈ, ਗੁਰੂ ਨਾਨਕ ਦੇਵ ਯੂਨੀਵਰਸਿਟੀ ਬਾਬਾ ਨਾਨਕ ਦੇ 500ਵੇਂ 'ਚ ਬਣੀ ਹੈ 52 ਸਾਲ ਪਹਿਲਾਂ, ਜਿਨ੍ਹਾਂ ਦਾ ਮਕਸਦ ਹੀ ਪੰਜਾਬੀ ਦੀ ਡਿਵੈਲਪਮੈਂਟ ਹੈ। ਹੁਣ ਉਹ ਛੱਡਤਾ ਉਹਨਾਂ ਨੇ, ਛੱਡ ਕੇ ਉਹ ਕੋਈ ਕੰਪਿਊਟਰ ਪੜ੍ਹਾਉਣ ਲੱਗੇ ਪਏ ਹੈ, ਕੋਈ ਕੁਛ ਹੋਰ ਪੜ੍ਹਾਉਣ ਲੱਗੇ ਪਿਆ। ਜਿਹੜਾ ਪੰਜਾਬੀ ਦਾ ਵਿਕਾਸ ਲਈ ਇਹ ਦੋ ਯੂਨੀਵਰਸਿਟੀਆਂ ਬਣੀਆਂ,
ਇਹਨਾਂ ਨੇ ਉਹ ਆਪਣੇ ਉਦੇਸ਼ ਹੈ ਖਤਮ ਕਰਤੇ। ਮਤਲਬ ਕਹਿਣ ਦਾ ਵੀ ਹਲੇ ਪੰਜਾਬੀ ਦਾ ਵਿਕਾਸ ਹੋਣਾ ਸੀ, ਹੌਲੀ ਹੌਲੀ ਇਹ ਪੰਜਾਬੀ ਨੇ ਹਿੰਦੀ ਦਾ ਜਾਂ ਅੰਗਰੇਜ਼ੀ ਦਾ ਥਾਂ ਲੈਣਾ ਸੀ। ਇਸ ਲਈ 1967 ਦਾ ਜਿਹੜਾ ਕਾਨੂੰਨ ਬਣਿਆ ਉਹਦੇ ਵਿੱਚ ਇਹ ਰੱਖਿਆ ਗਿਆ ਵੀ ਕਾਨੂੰਨ ਬਣ ਗਿਆ, ਪੰਜਾਬੀ ਲਾਗੂ ਕਰਤੀ, ਸਟੇਟ ਦੀ ਭਾਸ਼ਾ ਬਣਾਤੀ, ਪ੍ਰਸ਼ਾਸਨਿਕ ਦਫ਼ਤਰਾਂ 'ਚ ਲਾਗੂ ਹੋ ਗਈ, ਜਿਹੜੀਆਂ ਅਦਾਲਤਾਂ ਔਰ ਕਾਨੂੰਨ ਹੈ ਉਹਦੇ ਲਈ ਥੋੜ੍ਹਾ ਜਿਹਾ ਥਾਂ ਰੱਖਿਆ ਗਿਆ ਵੀ ਜਿਉਂ ਜਿਉਂ ਵਿਕਾਸ ਹੋਈ ਜਾਊਗਾ ਕਾਨੂੰਨ ਦਾ, ਕਾਨੂੰਨ ਪੰਜਾਬੀ 'ਚ ਆਉਣ ਲੱਗਣਗੇ, ਜਿਉਂ ਜਿਉਂ ਅਦਾਲਤੀ ਭਾਸ਼ਾ ਦੇ ਵਿੱਚ ਜਿਹੜੀ ਸਮੱਗਰੀ ਹੈ, ਫੈਸਲੇ ਆ ਸੁਪਰੀਮ ਕੋਰਟ ਦੇ, ਹਾਈ ਕੋਰਟ ਦੇ ਕਾਨੂੰਨ ਹੈ, ਜਿਉਂ ਜਿਉਂ ਪੰਜਾਬੀ 'ਚ ਆਈ ਜਾਣਗੇ ਅਸੀਂ ਲਾਗੂ ਕਰ ਦਾਂਗੇ। ਉਸ ਟਾਈਮ ਕਾਨੂੰਨ ਬਣਾਉਣ ਵਾਲਿਆਂ ਦੀ ਜਿਹੜੀ ਮਨਸ਼ਾ ਸੀ ਉਹ ਕੋਈ ਮਾੜੀ ਨਹੀਂ ਸੀ, ਉਹ ਇਹ ਨਹੀਂ ਸੀ ਵੀ ਅਸੀਂ ਪੰਜਾਬੀ ਨੂੰ ਲਾਗੂ ਨਹੀਂ ਕਰਨਾ, ਉਦੋਂ ਉਹ ਠੀਕ ਸੀ। ਪਰ ਅਗਲਿਆਂ ਨੇ ਉਹ ਜਿਹੜੇ ਪ੍ਰੋਵੀਜ਼ਨ ਸੀ, ਕਮਜ਼ੋਰੀਆਂ ਸੀ, ਉਹਨੂੰ ਲਾਗੂ ਨਹੀਂ ਕੀਤੀਆਂ। ਉੱਥੇ ਹੀ ਖੜ੍ਹਾ 1967 ਦਾ ਕਾਨੂੰਨ, ਉੱਥੇ ਹੀ ਖੜ੍ਹਾ ਜਿੱਥੇ ਸੀ। ਨਾ ਸਾਡੀਆਂ ਯੂਨੀਵਰਸਿਟੀਆਂ ਨੇ, ਨਾ ਸਾਡੇ ਭਾਸ਼ਾ ਵਿਭਾਗਾਂ ਨੇ, ਬਣਾਈ ਚੱਲੋ ਕੋਸ਼, ਬਣਾਈ ਚੱਲੋ ਹੋਰ ਜੋ ਮਰਜ਼ੀ, ਜੇ ਤੁਸੀਂ ਆਹ ਜਿਹੜੀਆਂ ਗੱਲਾਂ ਮੈਂ ਦੱਸਦਾ ਇਹ ਵੀ ਨਾਲ ਹੀ ਨਾਲ ਲਾਗੂ ਹੋਣੀਆਂ ਨੇ ਨਾ। ਮੈਂ ਨਹੀਂ ਕਹਿੰਦਾ ਵੀ ਉਹ ਨਹੀਂ ਬਣਾਉਣੇ ਚਾਹੀਦੇ ਸੀ, ਪਰ ਆਹ ਵੀ ਤਾਂ ਨਾਲ ਹੀ ਕਰਨਾ ਸੀ। ਜੇ ਤੁਸੀਂ ਇਹਨੂੰ ਛੱਡ ਹੀ ਦਿੱਤਾ ਵੀ ਇਹ ਤਾਂ ਸਪੈਕਟ ਹੀ ਨਹੀਂ, ਇਹਦੇ ਤਾਂ ਅਸੀਂ ਗੱਲ ਹੀ ਨਹੀਂ ਕਰਨੀ, ਫਿਰ ਪੰਜਾਬੀ ਕਿਵੇਂ ਬਚੂਗੀ? ਤਾਂ ਹੁਣ ਤਿੰਨਾਂ ਵਿੰਗਾਂ 'ਚੋਂ ਮੈਂ ਤਿੰਨਾਂ ਦੇ ਉੱਤੇ ਰਿਸਰਚ ਫੁੱਲ ਹੈ ਮੇਰੀ, ਤਿੰਨਾਂ ਦੇ ਉੱਤੇ ਨਹੀਂ ਇੰਨਾ ਟਾਈਮ ਆਪਣੇ ਕੋਲ ਵੀ ਆਪਾਂ ਗੱਲ ਕਰੀਏ। ਮੈਂ ਦੋ ਦੇ ਉੱਤੇ ਗੱਲ ਕਰਦਾ ਕੀ ਕੰਸਟੀਟਿਊਸ਼ਨ ਕਹਿੰਦਾ, ਕੀ ਕੇਂਦਰ ਸਰਕਾਰ ਦਾ ਕਾਨੂੰਨ ਕਹਿੰਦਾ, ਕੀ ਪੰਜਾਬ ਸਰਕਾਰ ਦਾ ਕਾਨੂੰਨ ਕਹਿੰਦਾ, ਔਰ ਕੀ ਸਾਡੀ ਪੰਜਾਬੀ ਦੀ ਸਥਿਤੀ ਹੈ। ਔਰ ਮੈਂ ਦਾਅਵੇ ਨਾਲ ਕਹਿ ਸਕਦਾ ਵੀ ਜਿਨ੍ਹਾਂ ਦੋਸਤਾਂ ਨੇ ਮੇਰੇ ਇੰਗਲਿਸ਼ ਟ੍ਰਿਬਿਊਨ ਛਪੇ ਸੀ ਲਗਾਤਾਰ ਇਹ ਲੇਖ, ਉਹ ਪੜ੍ਹੇ ਹੋਏ ਨੇ ਜਾਂ ਜਿਨ੍ਹਾਂ ਨੇ ਆ ਕਿਤਾਬ ਪੜ੍ਹੀ ਹੈ, ਉਹਨਾਂ ਤੋਂ ਬਿਨਾਂ ਜਾਂ ਜਿਨ੍ਹਾਂ ਨੇ ਡਿਸਕਸ਼ਨ ਦੇ ਵਿੱਚ ਜਿਵੇਂ ਜੋਗਾ ਸਿੰਘ ਹੋਰ ਅਸੀਂ ਹਿੱਸਾ ਲੈਂਦੇ ਰਹਿੰਦੇ ਹਾਂ, ਉਹਨਾਂ ਤੋਂ ਬਿਨਾਂ ਤੁਹਾਡੇ 'ਚੋਂ 99% ਲੋਕਾਂ ਨੂੰ ਪਤਾ ਨਹੀਂ ਹੋਣਾ ਜਿਹੜੀ ਗੱਲ ਮੈਂ ਕਰਨ ਲੱਗਿਆ। ਔਰ ਇਹ ਉਹ ਗੱਲ ਹੈ ਜਿਹੜੀ ਕਹਾਣੀ ਹੈ, ਕਵਿਤਾਵਾਂ ਉਹ ਠੀਕ ਨੇ, ਮੈਂ ਨਹੀਂ ਕਹਿੰਦਾ ਰੱਦ ਕਰਦਾ, ਮੈਂ ਖੁਦ ਸਾਹਿਤਕਾਰ ਹਾਂ, ਵੱਡੇ ਪੁਰਸਕਾਰ ਨੈਸ਼ਨਲ ਅਵਾਰਡ ਲਏ ਆ, ਮੈਂ ਕਵਿਤਾਵਾਂ ਨੂੰ ਰੱਦ ਨਹੀਂ ਕਰਦਾ, ਮੈਂ ਕਹਾਣੀਆਂ ਨੂੰ ਰੱਦ ਨਹੀਂ ਕਰਦਾ, ਉਹਨਾਂ ਦਾ ਮਹੱਤਵ ਹੈ। ਪਰ ਜੇ ਤੁਹਾਡਾ ਇੱਧਰੋਂ ਘਰ ਲੁੱਟੀ ਜਾਣਾ, ਮੈਂ ਅੱਗੇ ਦੌੜ ਪਿੱਛੇ ਚੌੜ ਪਿੱਛੇ ਚੌੜ ਅੱਗੇ ਦੌੜ ਹੋਈ ਜਾਂਦੀ ਹੈ, ਫਿਰ ਤੁਹਾਨੂੰ ਕਹਾਣੀਆਂ ਨੇ ਇਹਨਾਂ ਨੇ ਕੀ ਕਰਨਾ? ਚਾਹੀਦਾ ਤਾਂ ਇਹ ਸੀ ਵੀ ਕੇਂਦਰੀ ਸਭਾ ਜਿਹੜੀਆਂ ਆਪਾਂ ਸਮੱਸਿਆਵਾਂ ਰੱਖਦੇ ਹਾਂ ਤੁਹਾਡੇ ਕੋਲ, ਇਹ ਪੰਜਾਬ ਸਰਕਾਰ ਦੇ ਕੰਨ 'ਚ ਪਾਉਂਦੀਆਂ ਵੀ ਅਸੀਂ ਨਹੀਂ ਕਵੀ ਦਰਬਾਰਾਂ 'ਚ ਜਾਣਾ, ਸਾਡੀ ਅਦਾਲਤ ਦੇ ਵਿੱਚ ਤਾਂ ਅੰਗਰੇਜ਼ੀ ਨੇ ਫਾਹਾ ਸਾਨੂੰ ਟੰਗਿਆ ਹੋਇਆ ਫਾਹੇ 'ਤੇ, ਸਾਨੂੰ ਵਿਧਾਨ ਸਭਾ ਦੇ ਵਿੱਚ ਜਿੰਨੇ ਕਾਨੂੰਨ ਬਣਦੇ ਨੇ ਉਹ ਅੰਗਰੇਜ਼ੀ 'ਚ ਬਣਦੇ ਨੇ, ਛੋਟੀਆਂ ਛੋਟੀਆਂ ਨੋਟੀਫਿਕੇਸ਼ਨਾਂ ਜਿਹੜੀਆਂ ਹੁਣ ਚੰਨੀ ਸਰਕਾਰ ਵੀ ਕਰ ਰਹੀ ਹੈ ਜਾਰੀ, ਕਦੇ ਪੜ੍ਹ ਕੇ ਦੇਖਿਓ, ਅੰਗਰੇਜ਼ੀ 'ਚ ਆਉਂਦੀਆਂ। ਅਸੀਂ ਕਦੇ ਨਹੀਂ ਕਿਹਾ ਇਹਨਾਂ ਨੂੰ ਵੀ ਤੁਸੀਂ ਪੰਜਾਬੀ 'ਚ ਕਰਵਾ ਦਿਓ, ਸਾਡੀਆਂ ਪੰਜਾਬ ਅੰਗਰੇਜ਼ੀ 'ਚ ਵੀ ਕਰੋ, ਹਿੰਦੀ 'ਚ ਵੀ ਕਰ ਲਓ, ਉਹ ਪੰਜਾਬੀ 'ਚ ਤਾਂ ਦੇ ਦਿਓ। ਹੁਣ ਤੁਹਾਨੂੰ ਦੱਸਦਿਆਂ ਵੀ ਕੀ ਦੋ ਗੱਲਾਂ ਮੈਂ ਲੈਂਦਾ, ਪ੍ਰਸ਼ਾਸਨਿਕ ਦਫ਼ਤਰਾਂ 'ਚ ਯੂਨੀਵਰਸਿਟੀਆਂ ਦਾ ਕੀ ਹਾਲ ਹੈ, ਇੱਕ ਅੱਧੀ ਗੱਲ ਪ੍ਰਸ਼ਾਸਨਿਕ 'ਚ ਕਰ ਲਈਏ। ਜਿਹੜੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ ਵੈਬਸਾਈਟ ਹੈ, ਇਹ ਤੁਸੀਂ ਹੁਣੀ ਖੋਲ੍ਹੋ, ਸਾਰੀ ਅੰਗਰੇਜ਼ੀ 'ਚ ਹੈ। ਕਿਸਾਨੀ ਨੂੰ ਸਿੱਖਿਆ ਦੇਣੀ ਹੈ, ਦੇਣੀ ਕਿਹੜੀ ਭਾਸ਼ਾ 'ਚ? ਅੰਗਰੇਜ਼ੀ 'ਚ। ਤੁਸੀਂ ਦੱਸੋ ਵੀ ਅੰਗਰੇਜ਼ੀ ਤਾਂ ਮੈਂ 40 ਸਾਲ ਵਕਾਲਤ ਕੀਤੀ ਹੈ, ਅੰਗਰੇਜ਼ੀ ਕਾਨੂੰਨ ਪੜ੍ਹਿਆ ਬੋਲਿਆ, ਸਾਨੂੰ ਨਹੀਂ ਹਾਲੇ ਸਮਝ ਆਉਂਦੀ, ਕਿਹੜੇ ਕਿਸਾਨਾਂ ਨੂੰ ਤੁਸੀਂ ਅੰਗਰੇਜ਼ੀ 'ਚ ਪੜ੍ਹਾਉਂਦੇ ਹੋ? ਤਾਂ ਹੀ ਤਾਂ ਮੈਂ ਕਹਿੰਦਾ ਹੁੰਦਾ ਵੀ ਤਾਂ ਹੀ ਤਾਂ
ਲੁਧਿਆਣੇ ਦੀ ਯੂਨੀਵਰਸਿਟੀ ਦੇ 20 ਕਿਲੋਮੀਟਰ 'ਤੇ ਕਿਸਾਨ ਸੂਸਾਈਡ ਕਰ ਰਹੇ ਆ, ਕਿਉਂਕਿ ਤੁਸੀਂ ਗਿਆਨ ਆ ਜਿਹੜਾ ਸਾਰਾ ਵੈਬਸਾਈਟ ਵਾਲਾ ਉਹ ਵੀ ਸਾਰਾ ਅੰਗਰੇਜ਼ੀ 'ਚ ਹੈ, ਪੰਜਾਬੀ ਯੂਨੀਵਰਸਿਟੀ ਦੀ ਵੈਬਸਾਈਟ। ਅਸੀਂ ਰੌਲਾ ਪਾਇਆ 2-2.5 ਸਾਲ ਪਹਿਲਾਂ, 2 ਲੱਖਾਂ ਸਿਧਾਣਾ ਗਿਆ, ਉਹ ਸਾਡੀ ਗੱਲ ਪੜ੍ਹ ਕੇ ਮੇਰੇ ਨਾਲ ਡਿਸਕਸ ਕਰਕੇ ਉੱਥੇ ਜਾ ਕੇ ਗਿਆ। ਉਹਦਾ ਜਿਹੜਾ 70% ਵੈਬਸਾਈਟ ਸੀ ਉਹ ਅੰਗਰੇਜ਼ੀ ਸੀ, ਹਲੇ ਵੀ 50% ਤੋਂ ਵੱਧ ਇਕੱਲੀ ਅੰਗਰੇਜ਼ੀ 'ਚ ਹੈ। ਜਿਹੜੀ ਬੁੱਕ ਵੈਨ, ਇਹ ਲਿਖਿਆ ਹੋਇਆ ਸੀ ਬੁੱਕ ਵੈਨ, ਨਾ ਬੁੱਕ ਦਾ ਪਤਾ ਲੱਗਿਆ ਪੰਜਾਬੀ ਯੂਨੀਵਰਸਿਟੀ ਨੂੰ, ਨਾ ਬੈਨ ਦਾ ਸ਼ਬਦ ਕੱਢਿਆ ਇਹਨਾਂ ਨੇ, ਇਹ ਸਾਡੀਆਂ ਵੈਬਸਾਈਟਾਂ ਹੈ। ਹੁਣ ਕੀ ਆ, ਆਪਾਂ 2 ਗੱਲਾਂ ਮੈਂ ਮੇਨ ਕਰਦਾ, ਇੱਕ ਅਦਾਲਤਾਂ ਦੇ ਵਿੱਚ ਪੰਜਾਬੀ ਦੀ ਕੀ ਸਥਿਤੀ ਹੈ, ਔਰ ਦੂਜਾ ਵਿਧਾਨ ਸਭਾ ਦੇ ਵਿੱਚ ਕੀ ਸਥਿਤੀ ਹੈ। ਹੁਣ ਆਪਾਂ ਸੌਖਾ ਜਿਹਾ ਤਰੀਕਾ, ਮੈਂ ਵੀ ਕਹਿ ਦੇਣਾ ਵੀ ਸਾਡੇ ਵਕੀਲਾਂ ਨੇ ਕੁਛ ਨਹੀਂ ਕੀਤਾ, ਅੰਗਰੇਜ਼ੀ ਲਈ ਕੀਤਾ, ਆਹ ਕੀਤਾ, ਵਾਹ ਕੀਤਾ, ਜੋ ਮਰਜ਼ੀ ਕਹਿ ਕੇ ਮੈਂ ਫਾਰਗ ਹੋ ਸਕਦਾ, ਪਰ ਕਸੂਰਵਾਰ ਅਸੀਂ ਹਾਂ। ਅਸੀਂ 'ਚ ਮੈਂ ਜਿਵੇਂ ਸਾਡਾ ਕਾਨੂੰਨ ਦਾ ਹੁੰਦਾ ਨਾ, ਆਈ ਦੇ ਵਿੱਚ ਲੜਕੀ ਵੀ ਸ਼ਾਮਿਲ ਹੁੰਦੀ ਹੈ, ਮੈਨ ਦੇ ਵਿੱਚ ਵੂਮੈਨ ਵੀ ਸ਼ਾਮਿਲ ਹੁੰਦੀ ਹੈ, ਕਾਨੂੰਨ ਵਾਰ ਵਾਰ ਨਹੀਂ ਕਹਿੰਦਾ, ਜਿੱਥੇ ਲੋੜ ਹੋਵੇ ਉੱਥੇ ਅਸੀਂ ਵਰਤਦੇ ਹਾਂ। ਜਦੋਂ ਮੈਂ ਅਸੀਂ ਕਹਿੰਦੇ ਹਾਂ ਨਾ, ਉਹਦੇ ਵਿੱਚ ਯੂਨੀਵਰਸਿਟੀਆਂ, ਸਾਡੀਆਂ ਕੇਂਦਰੀ ਸਭਾਵਾਂ, ਲੇਖ ਸਭਾਵਾਂ, ਵਿਦਵਾਨ ਦੋਸਤ ਮਿੱਤਰ ਜਿਹੜੇ ਬੁੱਧੀਜੀਵੀ ਕਹਾਉਣੇ ਆ, ਉਹ ਸਾਰਿਆਂ ਦਾ ਮੇਰਾ ਮਤਲਬ ਹੁੰਦਾ, ਉਹ 'ਚ ਮੈਂ ਵੀ ਜ਼ਿੰਮੇਵਾਰ ਹਾਂ, ਸ਼ਾਮਿਲ ਹਾਂ। ਇਹ ਕਿਸੇ ਨੇ ਮਨ 'ਤੇ ਨਾ ਲਾਇਓ ਵੀ ਖਾਏ ਖਮਨੀ ਸਾਨੂੰ ਸੁਣਾਉਂਦਾ। ਹੁਣ ਕੀ ਹੈ, ਸੰਵਿਧਾਨ ਹੈ ਜਿਹੜਾ, ਇਹਦੀ ਆਪਾਂ ਨੂੰ ਹਿਸਟੋਰੀਕਲ ਬੈਕਗਰਾਊਂਡ ਅਤੇ ਨਾਲ ਥੋੜ੍ਹੀ ਥੋੜ੍ਹੀ ਦੇਖਣੀ ਬਣੀ ਹੈ ਕਿ 1950 ਦੇ ਵਿੱਚ ਬਣਿਆ, ਕਿੰਨੀ ਸਟੱਡੀ ਤੋਂ ਬਾਅਦ ਬਣਿਆ, ਕਿੰਨੀ ਡਿਬੇਟ ਹੈ ਜਿਹੜੀ ਇਹਦੇ ਉੱਤੇ ਹੋਈ ਹੈ, ਇੱਕ ਇੱਕ ਅੱਖਰ ਇੱਕ ਇੱਕ ਕੌਮੇ ਦੇ ਉੱਤੇ ਬਹਿਸਾਂ ਹੋਈਆਂ ਵੀ ਹੈ। ਜਦੋਂ ਮੈਂ ਲਾਅ ਕਰਦਾ ਸੀ ਇੱਥੇ ਪੰਜਾਬ ਯੂਨੀਵਰਸਿਟੀ 'ਚ, ਸਾਡੇ ਇੱਕ ਮੂਟ ਹੁੰਦਾ, ਡਿਸਕਸ਼ਨ ਹੁੰਦੀ ਹੈ ਕੇਸ ਦੇਣ ਦੇ ਹੈ ਵੀ ਇਹਦੇ ਉੱਤੇ ਤੁਸੀਂ ਆਪਣਾ ਕੇਸ ਤਿਆਰ ਕਰੋ। ਉਹਦੇ ਵਿੱਚ ਇੱਕ ਜਿਵੇਂ ਏ ਕੌਮਾ ਬੀ ਕੌਮਾ ਐਂਡ ਸੀ ਸੀ ਕੌਮਾ ਐਂਡ ਸੀ, ਔਰ ਮੇਰਾ ਮੂਡ ਸਿਰਫ ਇੰਨੇ 'ਤੇ ਸੀ ਵੀ ਇਹ ਕੌਮਾ ਵੀ ਲੱਗਿਆ ਹੋਇਆ ਐਂਡ ਵੀ ਲੱਗਿਆ ਹੋਇਆ, ਇਹ ਕੀ ਇਹ ਠੀਕ ਹੈ, ਕੀ ਇਕੱਲੇ ਕੌਮੇ ਹੋਣੇ ਚਾਹੀਦੇ ਸੀ ਜਾਂ ਕੌਮੇ ਨੂੰ ਹਟਾ ਕੇ ਐਂਡ ਹੋਣਾ ਚਾਹੀਦਾ ਸੀ ਜਾਂ ਦੋਨੋਂ ਠੀਕ ਹੈ। ਇੱਥੋਂ ਤੱਕ ਬਰੀਕੀ ਨਾਲ ਸੰਵਿਧਾਨ ਬਣਿਆ, ਤਾਂ ਉਹਦੇ ਵਿੱਚ ਕੋਈ ਐਡੀ ਵੱਡੀ ਐਂ ਨਹੀਂ ਹੈਗਾ ਵੀ ਉਹਦੇ 'ਚ ਕੋਈ ਕਸਰਾਂ ਮਸਰਾਂ ਰਹੀਆਂ ਹੋਈਆਂ ਨੇ। ਹੁਣ ਇਹ ਜਿਹੜਾ ਸੰਵਿਧਾਨ ਹੈ, ਇਹਦੇ 'ਚ ਅਦਾਲਤਾਂ ਦੀ ਗੱਲ ਕਰਦੇ ਹਾਂ, ਜਿਹੜਾ ਆਰਟੀਕਲ ਇਹਦੇ 'ਚ ਦਿੱਤਾ ਹੋਇਆ ਮੈਂ ਰਿਪੀਟ ਨਹੀਂ ਕਰਦਾ, ਪ੍ਰੋਫੈਸਰ ਸਾਹਿਬ ਨੇ ਦੱਸਿਆ, ਉਹ ਸੰਵਿਧਾਨ ਕਹਿੰਦਾ ਵੀ ਕੰਸਟੀਟਿਊਸ਼ਨ ਦੀ ਜਿਹੜੀ ਸੁਪਰੀਮ ਕੋਰਟ ਹੈ, ਜਿਹੜੀ ਸਾਡੀ ਉੱਚ ਤੋਂ ਉੱਚ ਅਦਾਲਤ ਹੈ, ਉਹਦੇ ਵਿੱਚ ਸਾਰਾ ਕੰਮਕਾਰ ਇਕੱਲੀ ਅੰਗਰੇਜ਼ੀ 'ਚ ਹੋਊਗਾ, ਇਕੱਲੀ ਅੰਗਰੇਜ਼ੀ 'ਚ। ਉਹਦਾ ਮਕਸਦ ਹੈ, ਉਹ 'ਚ ਮੈਂ ਜਾਂਦਾ ਨਹੀਂ ਡਿਟੇਲ 'ਚ ਕਿਉਂਕਿ ਆਪਣੇ ਨਾਲ ਬਹੁਤਾ ਸੰਬੰਧ ਨਹੀਂ, ਨਾ ਅਸੀਂ ਉੱਥੇ ਵਕਾਲਤ ਕਰਨੀ ਹੈ, ਨਾ ਅਸੀਂ ਉੱਥੇ ਜਾ ਕੇ ਕਿਸੇ ਪਾਰਟੀ ਨੂੰ ਬੋਲਣ ਦੇਣਾ। ਵੱਡੇ ਵੱਡੇ ਵਕੀਲਾਂ ਨੇ ਗੱਲ ਕਰਨੀ ਹੈ, ਜੇ ਹਿੰਦੀ 'ਚ ਵੀ ਕਰ ਲੈਣਗੇ ਤਾਂ ਵੀ ਸਾਡਾ ਉੱਥੇ ਕੋਈ ਸਾਨੂੰ ਚਿੜੀ ਨਹੀਂ ਫੜਕਣ ਦਿੰਦੀ, ਉਹ ਵੱਡਿਆਂ ਵਕੀਲਾਂ ਨੇ ਹੀ ਕਰਨਾ, ਅਸੀਂ ਉਹਦੇ 'ਚ ਹਲੇ ਨਾ ਗੱਲ ਕਰੀਏ। ਦੂਜੇ ਆ ਗਏ ਹਾਈ ਕੋਰਟ। ਹੁਣ ਹਾਈ ਕੋਰਟ ਦਾ ਜਿਹੜਾ ਸੰਵਿਧਾਨ ਕਹਿੰਦਾ ਹੈ, ਇਹਦੇ ਵਿੱਚ ਜਦੋਂ ਹਾਈ ਕੋਰਟ ਹੈ, ਇਹਦੀ 2 ਤਰ੍ਹਾਂ ਦੀਆਂ ਕਾਰਵਾਈਆਂ ਹੁੰਦੀਆਂ, ਇਹਦੇ ਵਿੱਚ ਪ੍ਰਕਿਰਿਆਵਾਂ ਹੁੰਦੀਆਂ। ਇੱਕ ਹੈਗੀਆਂ ਪ੍ਰੋਸੀਡਿੰਗਾਂ, ਜਿਹੜੀ ਪ੍ਰਕਿਰਿਆ, ਜਿਹਦੇ ਵਿੱਚ ਰਿਟ ਪਟੀਸ਼ਨ ਆ ਗਈ, ਜਿਹਦੇ ਜਵਾਬ ਦਾਅਵੇ ਆ ਗਏ, ਜਿਹਦੇ 'ਚ ਹੋਰ ਦਸਤਾਵੇਜ਼ ਲੱਗਦੇ ਆ, ਦਾਅਵੇ ਕਹਿ ਲਓ, ਜਵਾਬ ਦਾਅਵੇ ਜਿਹੜੇ, ਉਹਨੂੰ ਕਹਿੰਦੇ ਅਸੀਂ ਪ੍ਰਕਿਰਿਆ। ਇੱਕ ਨੇ ਫੈਸਲੇ, ਅਦਾਲਤ ਨੇ ਕੋਈ ਛੋਟਾ ਔਡਰ ਕੀਤਾ ਜਿਹਨੂੰ ਸਟੇਅ ਆਰਡਰ ਕਰਤਾ, ਇੱਕ ਫਾਈਨਲ ਜੱਜਮੈਂਟ ਹੈ। ਇਹ 2 ਤਰ੍ਹਾਂ ਦੀ ਪ੍ਰਕਿਰਿਆ ਹੁੰਦੀ ਹੈ।
ਤਾਂ ਕੰਸਟੀਟਿਊਸ਼ਨ ਨੇ ਕਿਹਾ, ਸੰਵਿਧਾਨ ਨੇ ਵੀ ਜਿਹੜੀ ਪ੍ਰਕਿਰਿਆ ਇਹ ਰੀਜਨਲ ਲੈਂਗੁਏਜ 'ਚ ਵੀ ਹੋ ਸਕਦੀ ਹੈ, ਰਾਜ ਭਾਸ਼ਾ 'ਚ ਵੀ, ਹਾਈ ਕੋਰਟ 'ਚ ਹੋ ਸਕਦੀ ਹੈ। ਮਤਲਬ ਇਹ ਸੰਵਿਧਾਨ ਨੇ ਸਾਨੂੰ ਅਲਾਓ ਕਰਤਾ ਵੀ ਜਿਹੜੇ ਤੁਸੀਂ ਦਾਅਵੇ ਕਰਨੇ ਆ, ਜਵਾਬ ਦਾਅਵੇ ਕਰਨੇ ਆ, ਦਸਤਾਵੇਜ਼ ਲਾਉਣੇ ਆ, ਜੋ ਮਰਜ਼ੀ ਕਰਨਾ ਉਹ ਤੁਸੀਂ ਪੰਜਾਬੀ ਦੇ ਵਿੱਚ, ਪੰਜਾਬ 'ਚ ਕਰ ਸਕਦੇ ਹੋ, ਹਿੰਦੀ ਵਾਲੇ ਹਿੰਦੀ 'ਚ ਕਰ ਸਕਦੇ ਹੋ। ਪਰ ਸੰਵਿਧਾਨ ਕਹਿੰਦਾ ਜਿਹੜੇ ਫੈਸਲੇ ਹੈ ਉਹ ਇਕੱਲੇ ਅੰਗਰੇਜ਼ੀ 'ਚ ਹੋਣਗੇ। ਇੱਥੇ ਸੰਵਿਧਾਨ ਨੇ ਰੋਕ ਲਾਈ, ਕਿਉਂਕਿ ਪੰਜਾਬ ਦੇ ਵਿੱਚ ਜੋ ਸਥਿਤੀ ਸੀ, ਸਾਰੀਆਂ ਇਕੱਠੀਆਂ ਹੋਈਆਂ ਸਟੇਟਾਂ, ਅੰਗਰੇਜ਼ੀ ਇੱਕ ਭਾਸ਼ਾ ਸੀ ਉਦੋਂ ਜਿਹੜੀ ਸਾਰੀ ਜੁਡੀਸ਼ੀਅਲ ਸਿਸਟਮ ਨੂੰ, ਮੈਂ ਬਾਕੀਆਂ ਦੀ ਗੱਲ ਨਹੀਂ ਕਰਦਾ, ਜੋੜਦੀ ਸੀ। ਇਸ ਕਰਕੇ ਉਦੋਂ ਇਸ ਭਾਸ਼ਾ ਦੀ ਲੋੜ ਸੀ। ਹਾਈ ਕੋਰਟ 'ਚ ਕੀ ਹੋਇਆ ਵੀ ਰੀਜਨਲ ਲੈਂਗੁਏਜ ਨੇ, ਕਰ ਲਓ ਇਹਨਾਂ ਨੂੰ ਮੌਕਾ ਦੇ ਦਿਓ। ਉਦੋਂ ਜੱਜਮੈਂਟਸ ਨੂੰ ਛੱਡ ਕੇ ਬਾਕੀ ਸਾਰੀ ਪ੍ਰਕਿਰਿਆ ਰੀਜਨਲ ਭਾਸ਼ਾਵਾਂ 'ਚ ਅਲਾਊਡ ਹੋ ਗਈ। ਫਿਰ ਆ ਗਿਆ ਜਿਵੇਂ ਇੱਧਰ ਪ੍ਰੋਫੈਸਰ ਸਾਹਿਬ ਨੇ ਦੱਸਿਆ ਵੀ ਇਹ 15 ਸਾਲ ਲਈ ਸੀ, ਵੀ ਜਿਹੜੀ ਅੰਗਰੇਜ਼ੀ ਹੈ ਇਹ ਤੋਂ ਖਹਿੜਾ ਛਡਾਉਣਾ ਬਹੁਤ ਜ਼ਰੂਰੀ ਹੈ। ਸਾਡਾ ਇੱਕ ਮਾਇੰਡ ਸੈੱਟ ਹੈ ਜਿਹੜਾ, ਉਹਦੇ ਮੈਂ ਅੱਡ ਗੱਲ ਕਰ ਸਕਦਾ। ਇਹ ਸਾਡਾ ਮਹਿਕਲੇ ਦੀ ਜਿਹੜੀ ਐਜੂਕੇਸ਼ਨ ਪੋਲਿਸੀ ਦਿੱਤੀ ਸੀ, ਵਾਈਟ ਕੋਲਰ ਜੋਬ ਪੈਦਾ ਕਰਨ ਲਈ, ਕਲਰਕ ਪੈਦਾ ਕਰਨ ਲਈ। ਹੁਣ ਜਿਹੜਾ ਇੰਗਲਿਸ਼ ਮਾਧਿਅਮ ਹੈ ਇਹ ਵੀ ਤੁਹਾਨੂੰ ਸਾਰੀ ਤੁਹਾਡੀ ਕ੍ਰੀਏਟਿਵਿਟੀ, ਇਹ ਬਹੁਤ ਜਾਣਦੇ ਨੇ, ਬਹੁਤ ਕੁਛ ਬੋਲਦੇ ਨੇ, ਮੈਂ ਇੱਕ ਗੱਲ ਹੀ ਕਰਦਾ ਵੀ ਤੁਹਾਡੀ ਜਿਹੜੀ ਸੋਚਣ ਸ਼ਕਤੀ ਹੈ ਉਸ ਨੂੰ ਖਤਮ ਕਰਕੇ, ਬੱਚਿਆਂ ਨੂੰ ਕਨਫਿਊਜ਼ ਕਰਕੇ ਇਹ ਕਲਰਕ ਰੱਖਣਾ ਚਾਹੁੰਦੇ ਨੇ ਕਾਰਪੋਰੇਟ ਵਾਲੇ, ਕਿਸਾਨਾਂ ਨੂੰ ਮਜ਼ਦੂਰ, ਜਿਹੜੇ ਤੁਹਾਡੇ ਮਾੜੇ ਮੋਟੇ ਆਪਾਂ ਪੜ੍ਹੇ ਲਿਖੇ ਹਾਂ, ਸਾਨੂੰ ਇਹ ਕਲਰਕ ਤੋਂ ਵੱਧ ਨਹੀਂ ਉੱਠਣ ਦੇਣਾ ਚਾਹੁੰਦੇ। ਇਹ ਇੱਕ ਵੱਡੀ ਨੀਤੀ ਹੈ ਕਾਰਪੋਰੇਟ ਦੀ, ਇੰਗਲਿਸ਼ ਮਾਧਿਅਮ ਨੂੰ ਲਿਆਉਣ ਦੀ। ਬਈ ਮੈਂ ਭਾਸ਼ਾ ਦੀ ਜਿਹੜੀ ਐਜੂਕੇਸ਼ਨ ਪੋਲਿਸੀ ਦੀ ਤੁਸੀਂ ਗੱਲ ਕਰ ਲਈ, ਸਮਝ ਲਈ ਹੋਣੀ ਹੈ, ਮੈਂ ਗੱਲ ਕਰ ਰਿਹਾ ਇਹਦੀ। ਇੱਥੋਂ ਤੱਕ ਸੀਗਾ, ਹੁਣ ਜਦੋਂ 15 ਸਾਲ ਵਾਲੀ ਗੱਲ ਲਾਗੂ ਨਹੀਂ ਹੋਈ, ਐਕਸਟੈਂਡ ਕਰਤਾ ਵੀ ਅੰਗਰੇਜ਼ੀ ਨੂੰ ਹੋਰ ਅੱਗੇ ਕਰੋ, ਹੋਰ ਅੱਗੇ ਕਰੋ, ਅੱਜ ਤੱਕ ਕਰੀ ਆਉਂਦੇ ਆ, 75 ਸਾਲ ਹੋ ਗਏ ਅੰਗਰੇਜ਼ੀ ਐਕਸਟੈਂਡ ਹੋ ਰਹੀ ਹੈ 10-10 ਸਾਲ ਲਈ। ਤਾਂ ਉਦੋਂ ਫਿਰ 1963 ਦੇ ਵਿੱਚ ਇੱਕ ਕੇਂਦਰ ਸਰਕਾਰ ਨੇ ਕਾਨੂੰਨ ਬਣਾਇਆ, ਆਫੀਸ਼ੀਅਲ ਲੈਂਗੁਏਜ ਐਕਟ 1963। ਜਿਵੇਂ ਆਪਾਂ ਕਹਿੰਦੇ ਹਾਂ ਵੀ ਪੰਜਾਬ ਨੂੰ ਧੱਕਾ ਲਾਤਾ, ਪੰਜਾਬੀ ਨੂੰ ਧੱਕਾ ਲਾਤਾ, ਉਹਦੀ ਗੱਲ ਮੈਂ, ਮੇਰੇ ਮਨ 'ਚ ਨਹੀਂ ਨਿਕਲਿਆ ਸਵਾਲ ਇਹ ਵੀ ਕਿਵੇਂ ਲੱਗਿਆ। ਮੈਂ ਕਈਆਂ ਨੂੰ ਕਹਿਣਾ ਉਹਨਾਂ ਨੂੰ ਮੈਨੂੰ ਸਮਝਾ ਦਿਓ, ਮੈਂ ਉਹਦਾ ਤਰਕ ਲੱਭ ਕੇ ਅੱਗੇ ਤੋਂ ਗੱਲ ਕਰਾਂ ਇਹ ਵੀ ਪੰਜਾਬੀ ਨਾਲ ਕਾਨੂੰਨ ਦੇ ਐਂਗਲ ਤੋਂ ਧੱਕਾ ਹੋਇਆ। ਉਹਦੇ ਵਿੱਚ ਇਹ ਕਰਤਾ ਉਹਨਾਂ ਨੇ, ਅੱਗੇ ਲੈ ਲਿਆ ਇੱਕ ਸਟੈਪ ਵੀ ਪ੍ਰਕਿਰਿਆ ਤਾਂ ਪਹਿਲਾਂ ਹੀ ਸਾਡੇ ਸੰਵਿਧਾਨ ਨੇ ਅਲਾਓ ਕੀਤੀ ਹੋਈ ਹੈ। ਉਹ ਕਾਨੂੰਨ ਕਹਿੰਦਾ ਵੀ ਜਿਹੜੇ ਹਾਈ ਕੋਰਟ ਨੇ ਸੂਬਿਆਂ 'ਚ ਹੀ ਹੁੰਦੇ ਨੇ ਵੀ ਉਹ ਆਪਣੇ ਪ੍ਰਾਂਤ ਦੀ ਰਾਜ ਭਾਸ਼ਾ ਹਾਈ ਕੋਰਟ ਦੇ ਫੈਸਲਿਆਂ ਤੱਕ ਵੀ ਲਾਗੂ ਕਰ ਸਕਦੇ। ਉਹ ਕਹਿੰਦੇ ਜਿਹੜੇ ਤੁਹਾਡੇ ਫੈਸਲੇ ਹਾਈ ਕੋਰਟ ਕਰੂਗਾ ਉਹ ਤੁਹਾਡੀ ਮਾਤ ਭਾਸ਼ਾ ਰਾਜ ਭਾਸ਼ਾ ਦੇ ਵਿੱਚ ਵੀ ਹੋ ਸਕਦੇ ਆ। ਇਹ 1963 ਦੇ ਕਾਨੂੰਨ ਨੇ ਸਾਨੂੰ ਇਜਾਜ਼ਤ ਦਿੱਤੀ ਹੈ। ਉੱਥੇ ਇਹ ਨਹੀਂ ਲਿਖਿਆ ਵੀ ਪੰਜਾਬੀ 'ਤੇ ਲਾਗੂ ਨਹੀਂ ਹੁੰਦਾ ਕਾਨੂੰਨ ਇਹ। ਫਿਰ ਮੈਂ ਕਹਿੰਦਾ ਵੀ ਪੰਜਾਬੀ ਨਾਲ ਧੱਕਾ ਕਿੱਥੇ ਹੋ ਗਿਆ, ਧੱਕਾ ਤਾਂ ਅਸੀਂ ਕੀਤਾ, ਜਿਵੇਂ ਆਪਾਂ ਕੁਛ ਕੁਛ ਗੱਲ ਕਰ ਹੀ ਰਹੇ ਹਾਂ ਵੀ ਕਿਵੇਂ ਕੀਤਾ, ਫਿਰ ਪੰਜਾਬੀ ਨਾਲ ਭਾਈ ਉਹ ਕਾਨੂੰਨ ਨੇ ਕੀ ਧੱਕਾ ਕੀਤਾ। ਫਿਰ ਅੱਜ ਦੀ ਸਰਕਾਰ ਤਾਂ ਹੈ ਨਹੀਂ ਸੀ ਉੱਥੇ, ਮੈਂ ਕੋਈ ਸਪੋਰਟ ਨਹੀਂ ਕਰ ਰਿਹਾ। ਜੇ ਕਹੋ ਵੀ ਬੀਜੇਪੀ ਦਾ RSS ਦਾ ਬੰਦਾ ਇਹਦੀ ਸਪੋਰਟ ਕਰ ਰਿਹਾ, ਮੈਂ ਤਾਂ ਕਹਿੰਦਾ 1963 'ਚ ਕਿਹੜੀ ਸਰਕਾਰ ਸੀ, ਉਹਨੇ ਜਿਹੜਾ ਕਾਨੂੰਨ ਬਣਾਇਆ ਉਸ ਨੇ ਇਹ ਕੀਤਾ ਵੀ ਉਹ ਹਿੰਦੀ ਨੂੰ ਪ੍ਰਮੋਟ ਕਰਨਾ, ਪ੍ਰੋਫੈਸਰ ਸਾਹਿਬ ਨੇ ਦੱਸ ਹੀ ਦਿੱਤਾ। ਉਹਦੇ ਵਿੱਚ ਕੀ ਕਰਤਾ ਉਹਨਾਂ ਨੇ, ਪਰ ਲਿਬਰਲ ਵੀ ਆ ਗਏ ਥੋੜ੍ਹਾ ਜਿਹਾ ਵੀ
ਜਿਹੜੇ ਤੁਹਾਡੀ ਮਾਤ ਰਾਜ ਭਾਸ਼ਾ ਉਹਦੇ ਵਿੱਚ ਫੈਸਲੇ ਵੀ ਆ ਸਕਦੇ ਆ। ਥੋੜ੍ਹੀ ਜਿਹੀ ਇੱਕ ਸ਼ਰਤ ਲਾਈ ਹੈ ਵੀ ਜਿਹੜਾ ਗਵਰਨਰ ਹੈ ਉਹ ਰਾਸ਼ਟਰਪਤੀ ਤੋਂ ਪਰਮਿਸ਼ਨ ਲੈ ਕੇ ਉਹ ਜਿਹੜੀ ਰਾਜ ਭਾਸ਼ਾ ਹੈ ਉਹ ਲਾਗੂ ਕਰ ਸਕਦਾ। ਪ੍ਰੈਜੀਡੈਂਟ ਦੀ ਮਤਲਬ ਸਹਿਮਤੀ ਲੈਣੀ ਉਹਦੇ 'ਚ ਲਿਖਤਾ ਕਾਨੂੰਨ 'ਚ ਜ਼ਰੂਰੀ ਹੈ। ਨਾਲ ਇੱਕ ਸ਼ਰਤ ਹੋਰ ਜਿਹੜੀ ਜ਼ਰੂਰੀ ਹੈ, ਅਸੀਂ ਉਹਦਾ ਵਿਰੋਧ ਹੀ ਨਹੀਂ ਕਰਦੇ, ਵੀ ਉਹ ਜਿਹੜਾ ਫੈਸਲਾ ਹੈ ਜੇ ਜੱਜ ਪੰਜਾਬੀ 'ਚ ਲਿਖਦਾ ਹੈ ਤਾਂ ਉਹਦਾ ਇੰਗਲਿਸ਼ ਅਨੁਵਾਦ ਹੈ ਜਿਹੜਾ ਉਹ ਵੀ ਲੱਗਣਾ ਜ਼ਰੂਰੀ ਹੈ, ਕਿਉਂਕਿ ਸੁਪਰੀਮ ਕੋਰਟ ਜਾਣੇ ਆ ਫੈਸਲੇ, ਸਾਰੀਆਂ ਸਟੇਟਾਂ 'ਤੇ ਲਾਗੂ ਹੁੰਦੇ ਆ, ਕਈ ਕੋਈ ਕਾਰਪੋਰੇਟ ਹੈ ਉਹ ਜ਼ਰੂਰਤ ਹੈ। ਉਹ ਸਹੀ ਸੀ, ਸਹੀ ਹੈ, ਅੱਜ ਵੀ ਸਹੀ ਹੈ। ਸਾਨੂੰ ਇਤਰਾਜ਼ ਕੀ ਹੈ ਜੇ ਇੱਕ ਹਾਈ ਕੋਰਟ ਟਰਾਂਸਲੇਟ ਕਰਾ ਕੇ ਪੰਜਾਬੀ 'ਚ ਲਿਖੇ ਫੈਸਲੇ ਨੂੰ ਇੰਗਲਿਸ਼ 'ਚ ਲਿਖਦੇ, ਜਾਂ ਇੰਗਲਿਸ਼ 'ਚ ਜੱਜ ਲਿਖਾ ਆਉਂਦਾ ਤਾਂ ਪੰਜਾਬੀ 'ਚ ਲਿਖਦੇ, ਸਾਨੂੰ ਪੰਜਾਬੀ 'ਚ ਮਿਲਣਾ ਚਾਹੀਦਾ। ਉਹ ਇਹ ਵਿਵਸਥਾ ਹੋ ਗਈ। ਹੁਣ ਗਵਰਨਰ ਆਪਣੇ ਤੌਰ 'ਤੇ ਨਹੀਂ ਕਰ ਸਕਦਾ, ਅਸੀਂ ਧਰਨਾ ਦਿੱਤਾ ਸਾਡੇ ਪੰਜਾਬੀਆਂ ਨੇ ਗਵਰਨਰ ਕੋਲ ਵੀ ਲਾਗੂ ਕਰੋ। ਹੁਣ ਇਹ ਮਿੱਤਰ ਪੜ੍ਹਦੇ ਨਹੀਂ ਵੀ ਗਵਰਨਰ ਕੀ ਕਰ ਸਕਦਾ, ਆਪਾਂ ਨੂੰ ਪਤਾ ਗਵਰਨਰ ਕੋਲ ਕੋਈ ਅਥਾਰਟੀ ਹੈ, ਉਹ ਤਾਂ ਵਿਧਾਨ ਸਭਾ ਨੇ ਪਾਸ ਕਰਨਾ ਮਤਾ ਪਾਸ ਕਰਕੇ ਗਵਰਨਰ ਨੂੰ ਦੇਣਾ, ਕਿਵੇਂ ਲਾਗੂ ਹੋਣੀ ਹੈ ਮੈਂ ਉਹਦੀ ਗੱਲ ਕਰਦਾ, ਔਰ ਫਿਰ ਗਵਰਨਰ ਨੇ ਭੇਜਣਾ ਰਾਸ਼ਟਰਪਤੀ ਕੋਲ ਵੀ ਇਹ ਲਾਗੂ ਕਰ ਦਿਉ ਪੰਜਾਬ ਦੇ ਵਿੱਚ, ਪੰਜਾਬੀ 'ਚ ਫੈਸਲੇ ਆਉਣੇ। ਇਹ ਵਿਵਸਥਾ ਹੈ। ਹੁਣ ਜਿਹੜੀਆਂ ਚਾਰ ਸਟੇਟਾਂ ਨੇ, ਰਾਜਸਥਾਨ, ਮੱਧ ਪ੍ਰਦੇਸ਼, ਉੱਤਰ ਪ੍ਰਦੇਸ਼ ਅਤੇ ਰਾਜਸਥਾਨ, ਅਤੇ ਹਿੰਦੀ ਸਪੀਕਿੰਗ ਹੈ ਆਪਾਂ ਨੂੰ ਪਤਾ, ਇਹਨਾਂ ਨੇ ਉਸ ਕਾਨੂੰਨ ਦਾ ਫਾਇਦਾ ਉਠਾ ਕੇ ਸਾਰਾ ਜਿਹੜਾ ਹਾਈ ਕੋਰਟ ਦੇ ਫੈਸਲੇ ਹੈ ਉਹ ਆਪਣੀ ਆਪਣੀ ਭਾਸ਼ਾ 'ਚ, ਰਾਜ ਭਾਸ਼ਾ, ਹੁਣ ਉਹਨਾਂ ਦੀ ਹਿੰਦੀ ਹੈ ਰਾਜ ਭਾਸ਼ਾ, ਉਹਨਾਂ ਨੇ ਹਿੰਦੀ 'ਚ ਉਹ ਜਿਹੜੇ ਫੈਸਲੇ ਆ ਹਾਈ ਕੋਰਟ ਦੇ ਉਹਦੀ ਵਿਵਸਥਾ ਕੀਤੀ ਹੋਈ ਹੈ, ਉਹ 63 ਤੋਂ ਹੀ ਹੈ, ਨਵੀਂ ਨਹੀਂ ਕੀਤੀ ਹੋਈ, ਉਹਨਾਂ ਨੇ ਕਰ ਲਿਆ। ਉਹ ਸਾਨੂੰ ਕਿਹਨੇ ਰੋਕਿਆ ਵਿਆ ਉਰੇ, ਜਿਹੜਾ ਮੈਂ ਕਹਿੰਦਾ ਵੀ ਅਸੀਂ ਕੇਂਦਰ ਦੇ ਉੱਤੇ ਦੋਸ਼ ਲਾ ਦਈਏ, ਅਸੀਂ ਕਿਹਨੂੰ, ਸਾਨੂੰ ਕਿਹਨੇ ਰੋਕਿਆ ਬਈ, ਪੰਜਾਬ ਸਰਕਾਰ ਨੂੰ, ਕਿਹੜੀ ਸਰਕਾਰ ਨੂੰ ਰੋਕਿਆ, ਅਕਾਲੀਆਂ ਦੀ ਨੂੰ ਰੋਕਿਆ, ਕਾਂਗਰਸ ਦੀ ਨੂੰ ਰੋਕਿਆ, ਕੋਈ ਹੋਰ ਤਾਂ ਆਈ ਨਹੀਂ, ਕਿਹਨੂੰ ਰੋਕਿਆ, ਕਿਹੜੀ ਕੇਂਦਰੀ ਪੰਜਾਬੀ ਲੋਕ ਸਭਾ ਦੇ ਕਿਸੇ ਪ੍ਰਧਾਨ ਨੂੰ ਰੋਕਿਆ ਵੀ ਤੂੰ ਜਾ ਕੇ ਸਰਕਾਰ ਕੋਲ ਮਤਾ ਨਹੀਂ ਦੱਸਣਾ, ਇਹਦੇ ਪ੍ਰਵੇਜ਼ ਨਾ ਦੱਸੋ, ਕਿਤੇ ਕੁਛ ਨਹੀਂ ਹੋਇਆ ਵਿਆ, ਅਸੀਂ ਚੁੱਪ ਹੈ। ਹੁਣ ਇਹਦੇ ਬਾਰੇ ਇੱਥੇ ਕੀ ਹੋਇਆ ਵਿਆ, ਜਦੋਂ ਕੁਛ ਹੋ ਗਿਆ ਫਿਰ ਅਸੀਂ ਚੀਕਾਂ ਮਾਰਾਂਗੇ, ਹੁਣ ਅਸੀਂ ਚੁੱਪ ਹੈ। ਹੁਣ ਹਰਿਆਣੇ ਨੇ ਕਰ ਰੱਖਿਆ ਇਹ, ਹਰਿਆਣਾ ਕਹਿੰਦਾ ਹੁਣ ਰੈਜੂਲੇਸ਼ਨ ਪਾ ਕੇ ਹਾਈ ਕੋਰਟ 'ਚ ਭੇਜਤਾ ਗਵਰਨਰ ਕੋਲ ਵੀ ਜਿਹੜਾ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਹੈ ਇਹਦੇ ਵੀ ਜਿਹੜੇ ਫੈਸਲੇ ਨੇ ਉਹ ਹਿੰਦੀ 'ਚ ਹੋਣ। ਗੰਭੀਰ ਸਮੱਸਿਆ ਕੀ ਹੈ, ਜਿਹੜਾ ਇੱਕ ਮਹੀਨੇ ਦਾ ਪ੍ਰੋਗਰਾਮ ਹੈ ਉਹਦੇ 'ਚ ਆਹ ਸਮੱਸਿਆਵਾਂ ਵਿਚਾਰੀਆਂ ਜਾਣੀਆਂ ਚਾਹੀਦੀਆਂ, ਕਵਿਤਾਵਾਂ ਸੁਣ ਕੇ ਤਾੜੀਆਂ ਮਾਰ ਕੇ ਮੁੜੇ ਆਉਣਾ ਸੀ 2000 ਰੁਪਏ ਜੇਬਾਂ 'ਚ ਪਾ ਕੇ, ਜੇ ਹੁੰਦਾ ਔਰ ਹੋ ਜਾਣਾ, ਕਿਉਂਕਿ ਇੱਥੇ ਆ ਕੇ ਸਰਕਾਰ ਨੇ, ਜਿਹੜੀ ਕੇਂਦਰ ਸਰਕਾਰ ਹੈ ਇੱਥੇ ਆ ਕੇ ਮਦਦ ਕਰਨੀ ਹੈ, ਇੱਥੇ ਆ ਕੇ ਹਿੰਦੀ ਨੂੰ ਪ੍ਰਮੋਟ ਕਰਨਾ, ਉਹਨਾਂ ਨੇ ਉਹ ਅਲਾਓ ਕਰ ਦੇਣੀ ਹੈ ਪੰਜਾਬ ਅਤੇ ਹਰਿਆਣਾ ਹਾਈ ਕੋਰਟ 'ਚ, ਅਤੇ ਫਿਰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਫੈਸਲਾ ਕਿਹੜੀ ਭਾਸ਼ਾ 'ਚ ਆਊ ਮਿੱਤਰੋ, ਤੁਹਾਡਾ ਹਾਈ ਕੋਰਟ ਸਾਂਝਾ ਹੀ ਸਹੀ, ਫੈਸਲੇ ਹਿੰਦੀ 'ਚ ਅਤੇ ਅੰਗਰੇਜ਼ੀ 'ਚ, ਤੁਸੀਂ ਚੁੱਪ ਹੋ, ਇਹ ਹਾਈ ਕੋਰਟ ਹੈ, ਅਸੀਂ ਚੁੱਪ ਹੈ, ਕੁਛ ਨਹੀਂ, ਕਦੇ ਕਿਸੇ ਨੇ ਗੱਲ ਨਹੀਂ ਕੀਤੀ।
ਮੈਂ ਕਹਿੰਦਾ ਮੇਰੇ ਆਰਟੀਕਲ ਤੋਂ ਪਹਿਲਾਂ ਆਰਟੀਕਲ ਜਿਹੜੇ ਮੈਂ ਪੰਜ ਚਾਰ ਲਿਖੇ ਆ ਬੜੇ ਪਾਪੂਲਰ ਹੋਏ, ਕਿਤਾਬ ਵੀ ਆਏ। ਕਨੇਡਾ ਵਾਲਿਆਂ ਨੇ ਵੀ ਮੈਨੂੰ ਨਾ ਆਰਟੀਕਲਾਂ 'ਤੇ ਬੁਲਾਇਆ। ਉਹਨਾਂ ਨੇ ਚਾਰ ਕਨਵੈਨਸ਼ਨ ਅੱਧੇ ਕਨੇਡਾ 'ਚ ਕੀਤੀਆਂ ਸੀ, ਜਾ ਕੇ ਬੋਲੇ। ਉੱਥੋਂ ਬੜੀ ਵੱਡੀ ਇੱਕ ਮੂਵਮੈਂਟ ਸ਼ੁਰੂ ਹੋਈ ਹੈ। ਇਹ ਹਾਈ ਕੋਰਟ 'ਚ ਹੈ, ਅਸੀਂ ਚੁੱਪ ਹੈ। ਚੁੱਪ ਕਿਹਨੇ ਕਰਾਇਆ ਮੈਨੂੰ ਦੱਸ ਦਿਓ। ਹੁਣ ਆ ਗਿਆ ਜ਼ਿਲ੍ਹਾ ਅਦਾਲਤਾਂ, ਜਿਹੜੀਆਂ ਜ਼ਿਲ੍ਹਾ ਅਦਾਲਤਾਂ ਨੇ ਉਹਦੇ ਉੱਤੇ ਨਾ ਸੁਪਰੀਮ ਕੋਰਟ ਕੋਈ ਪਾਬੰਦੀ ਲਾਉਂਦੀ ਹੈ, ਨਾ ਕੋਈ ਰਾਜ ਭਾਸ਼ਾ ਐਕਟ ਜਿਹੜਾ ਕੇਂਦਰ ਸਰਕਾਰ ਦਾ ਉਹ ਕੋਈ ਪਾਬੰਦੀ ਲਾਉਂਦਾ। ਪੂਰੀ ਤਰ੍ਹਾਂ ਨਾਲ ਆਜ਼ਾਦੀ ਹੈ ਸਟੇਟਾਂ ਨੂੰ ਵੀ ਉਹ ਆਪਣੀ ਜਿਹੜੀ ਰਾਜ ਭਾਸ਼ਾ ਹੈ ਉਹਦੇ ਵਿੱਚ ਜ਼ਿਲ੍ਹਾ ਅਦਾਲਤਾਂ ਦੇ ਵਿੱਚ ਇਹ ਲਾਗੂ ਕਰ ਸਕਦੇ ਆ ਪੰਜਾਬੀ। ਹੁਣ ਆ ਗਿਆ ਆਪਣੇ ਆ ਗਏ, ਹੁਣ 1967 ਦਾ ਜਿਹੜਾ ਕਾਨੂੰਨ ਹੈ ਉਹਦੇ ਵਿੱਚ ਇਹ ਸੀਗਾ, ਇਹਦੇ ਬਾਰੇ ਚੁੱਪ ਸੀ ਉਸ ਕਾਨੂੰਨ, ਕਿਉਂਕਿ ਨਾ ਪੰਜਾਬੀ 'ਚ ਫੈਸਲੇ ਸੀ, ਨਾ ਪੰਜਾਬੀ 'ਚ ਕਾਨੂੰਨ ਸੀ, ਨਾ ਜੱਜ ਪੜ੍ਹੇ ਸੀ। ਫਿਰ ਪੰਜਾਬੀ ਲਾਗੂ ਕਿਵੇਂ ਹੋ ਜਾਂਦੀ? ਉਹ ਕਾਨੂੰਨ ਸਹੀ ਬਣਿਆ ਹੋਇਆ, ਮੈਂ ਉਹਦਾ ਸਮਰਥਨ ਕਰਦਾ ਉਸ ਪ੍ਰੋਵੀਜ਼ਨ ਦਾ। ਕੁਛ ਨਹੀਂ ਹੋਇਆ, ਚੱਲ ਰਹੀ ਹੈ ਗੱਲ, ਚੱਲੀ ਜਾ ਰਹੀ ਸੀ। ਜਦੋਂ ਕੁਲਦੀਪ ਨਈਅਰ ਹੋਣਾਂ ਨੇ ਇੱਕ ਸਟੇਟਮੈਂਟ ਦਿੱਤਾ ਵੀ ਪੰਜਾਬੀ ਚੱਲੀ ਹੈ, ਯੂਨੈਸਕੋ ਦੀ ਰਿਪੋਰਟ ਹੈ, 50 ਸਾਲ ਦੇ ਵਿੱਚ ਪੰਜਾਬੀ ਨੇ ਮਰ ਜਾਣਾ, ਜਿਹੜੀਆਂ ਮਰ ਰਹੀਆਂ ਭਾਸ਼ਾਵਾਂ ਨੇ ਉਹ 'ਚ ਪੰਜਾਬੀ ਵੀ ਸ਼ਾਮਲ ਹੈ। ਜਦੋਂ ਇਹ ਗੱਲ ਹੋਈ ਤਾਂ ਪੰਜਾਬ ਦੇ ਵਿੱਚ ਵੀ ਰੌਲਾ ਪਿਆ, ਇੱਥੇ ਵੀ ਸਭਾਵਾਂ ਨੇ, ਲੇਖਕਾਂ ਨੇ, ਹੋਰ ਅਦਾਰਿਆਂ ਨੇ ਰੌਲਾ ਪਾਇਆ। ਔਰ ਸਰਕਾਰ ਵੀ ਫਿਕਰ 'ਚ ਆਈ, ਅਕਾਲੀ ਸਰਕਾਰ ਸੀ, 2008 ਦੀ ਗੱਲ ਹੈ। ਦੋ ਕਾਨੂੰਨ ਉਦੋਂ ਬਣੇ, ਇੱਕ ਸੋਧ ਹੋਈ 1967 ਦੇ ਕਾਨੂੰਨ 'ਚ, ਔਰ ਇੱਕ ਨਵਾਂ ਕਾਨੂੰਨ ਬਣਿਆ ਦੀ ਲਰਨਿੰਗ ਆਫ ਪੰਜਾਬੀ ਐਂਡ ਅਦਰ ਲੈਂਗੁਏਜ ਐਕਟ। ਇਸ ਕਾਨੂੰਨ ਬਾਰੇ ਜੇ ਕਿਸੇ ਨੂੰ ਪਤਾ ਤਾਂ ਕਿਰਪਾ ਕਰਕੇ ਹੱਥ ਖੜ੍ਹੇ ਕਰ ਦਿਉ ਵੀ ਲਰਨਿੰਗ ਆਫ ਪੰਜਾਬੀ ਐਂਡ ਅਦਰ ਲੈਂਗੁਏਜ ਐਕਟ ਕੀ ਹੈ। ਨਹੀਂ ਪਤਾ ਸਾਨੂੰ, ਇਹ ਸਾਡੀ ਸਥਿਤੀ ਹੈ। ਹੁਣ ਉਸ ਕਾਨੂੰਨ ਬਾਰੇ ਸਾਨੂੰ ਕਿਹਨੇ ਨਹੀਂ ਜਾਗਰਿਤ ਕੀਤਾ, ਅਸੀਂ ਪੁੱਛ ਨਹੀਂ ਸਕਦਾ। ਮੈਂ ਕਿਉਂ ਨਹੀਂ ਪੜ੍ਹਿਆ ਭਾਈ ਤੁਸੀਂ? ਤੁਹਾਡੇ ਯੂਨੀਵਰਸਿਟੀਆਂ ਨੇ ਨਹੀਂ ਦੱਸਿਆ ਤੁਹਾਨੂੰ? ਤੁਹਾਡੇ ਪ੍ਰੋਫੈਸਰਾਂ ਨੇ, ਕਾਲਜਾਂ 'ਚ ਨਹੀਂ ਦੱਸਿਆ? ਤੁਹਾਡੀਆਂ ਕੇਂਦਰੀ ਪੰਜਾਬੀ ਲੇਖ ਸਭਾਵਾਂ ਨੇ ਤੁਹਾਨੂੰ ਨਹੀਂ ਦੱਸਿਆ? ਸਾਡੀ 100 ਕਰੋੜ ਦੀ ਜਾਇਦਾਦ ਅੱਜ ਕੱਲ੍ਹ ਪੰਜਾਬੀ ਅਕੈਡਮੀ ਲੁਧਿਆਣੇ 'ਚ, ਉਹਨਾਂ ਨੇ ਕਦੇ ਨਹੀਂ ਸੈਮੀਨਾਰ ਕੀਤੇ? ਤੁਸੀਂ ਇਸ ਕਾਨੂੰਨ ਬਾਰੇ ਜਾਣਦੇ ਹੀ ਨਹੀਂ। ਉਹਦੇ ਬਾਰੇ ਵੀ ਗੱਲ ਕਰਦਾ ਸੰਖੇਪ 'ਚ, ਪਰ ਮੇਨ ਜਿਹੜਾ ਰਾਜ ਭਾਸ਼ਾ ਦੀ ਗੱਲ ਆ ਪਹਿਲਾਂ ਉਹ ਨਿਬੇੜ ਲਈਏ। ਹੁਣ ਉਹ 2008 ਦੇ ਦੂਜਾ ਜਿਹੜਾ ਸੋਧ ਹੋਈ 1967 'ਚ, ਉਹ ਬਹੁਤ ਮਹੱਤਵਪੂਰਨ ਹੋਈ। ਉਹ 'ਚ ਬਹੁਤ ਸਾਰੀਆਂ ਗੱਲਾਂ ਨਵੀਆਂ ਸੋਧ ਕਰਕੇ ਪਾਈਆਂ ਗਈਆਂ। ਹੁਣ ਸਾਡੇ ਜਿਹੜੇ ਮਿੱਤਰ ਵਿਦਵਾਨ ਨੇ ਜਦੋਂ ਬਿਆਨ ਦਿੰਦੇ ਨੇ ਸਿਆਸੀ ਵੀ ਅਸੀਂ ਐਂ ਕਰ ਦਿਆਂਗੇ, ਸਰਕਾਰ ਦਾ ਐਂ ਕਰ ਦਿਆਂਗੇ, ਉਹ ਕਹਿੰਦੇ ਨੇ ਰਾਜ ਭਾਸ਼ਾ ਐਕਟ 2008, ਰਾਜ ਭਾਸ਼ਾ ਐਕਟ 2008 ਸ਼ਬਦ ਵਰਤਦੇ ਆ। ਜਦੋਂ ਕਿ ਜਦੋਂ ਕੋਈ ਸੋਧ ਹੁੰਦੀ ਹੈ ਉਹ ਵਿੱਚੀ ਮਰਜ ਹੋ ਜਾਂਦੀ ਹੈ ਪਹਿਲੇ ਵਾਲੇ 'ਚ। ਸੰਵਿਧਾਨ ਦੇ ਵਿੱਚ 100 ਤੋਂ ਵੱਧ ਸੋਧਾਂ ਹੋ ਗਈਆਂ। ਕੀ ਅਸੀਂ ਇਹ ਕਹਿੰਦੇ ਹਾਂ ਵੀ 1976 ਵਾਲਾ ਸੰਵਿਧਾਨ, 1950 ਵਾਲਾ ਸੰਵਿਧਾਨ, 1968 ਵਾਲਾ ਸੰਵਿਧਾਨ? ਇਹ ਸਾਡੇ ਬੁੱਧੀਜੀਵੀਆਂ ਦੀ ਗਿਆਨ ਹੈ ਵੀ ਸਾਨੂੰ ਇਹ ਨਹੀਂ ਪਤਾ ਵੀ 2008 ਦਾ ਕਾਨੂੰਨ ਹੋਰ ਹੈ ਅਤੇ 2067 ਦਾ ਕਾਨੂੰਨ ਹੋਰ ਹੈ। ਅਸੀਂ ਕਹਿ ਜਾਣਾ ਦੋ ਹੈ, ਉਹਦੇ ਵਿੱਚ ਮਰਜ ਹੋ ਗਿਆ। ਚਲੋ ਅੱਗੇ ਤੋਂ ਮੈਂ ਕਹਿਣਾ ਵੀ ਅੱਗੇ ਤੋਂ ਕਦੇ ਗੱਲ ਕਰਨੀ ਤਾਂ 1967 ਦੇ ਕਾਨੂੰਨ ਦੀ ਗੱਲ ਕਰਨੀ ਹੈ। ਸੋਧ ਕਹਿ ਦਿਓ ਵੀ ਜਿਹੜੀ ਮਹੱਤਵਪੂਰਨ ਸੋਧ ਹੋਈ 2008, ਇਹਦਾ ਗੱਲ ਬਣਦੀ ਹੈ? ਜੇ ਅਸੀਂ 2008 ਦਾ ਕਾਨੂੰਨ ਕਹਿੰਦੇ ਹਾਂ ਅਤੇ 67 ਦੇ ਨੂੰ ਭੁੱਲ ਜਾਂਦੇ ਹਾਂ, ਕੀ ਗੱਲ ਬਣਦੀ ਹੈ? ਤੁਹਾਡੇ ਜਿਹੜਾ ਹੈਗਾ ਬੁੱਧੂਪਣਾ, ਉਹਦਾ ਜਲੂਸ ਨਿਕਲਦਾ।
ਜਿਹੜਾ ਆਪਾਂ ਅੱਜ ਤੋਂ ਬਾਅਦ ਨਹੀਂ ਕਢਾਉਣਾ। ਹੁਣ ਉਸ ਦੇ ਵਿੱਚ ਜਿਹੜੀ ਅਦਾਲਤ ਦੀ ਗੱਲ ਕਰਦਾ ਮੈਂ, ਉਹਦੇ ਵਿੱਚ ਇਹ ਕੀਤਾ ਗਿਆ ਪ੍ਰੋਵੀਜ਼ਨ ਵੀ ਜਿਹੜੀਆਂ ਜ਼ਿਲ੍ਹਾ ਅਦਾਲਤਾਂ ਨੇ ਇਹਦੇ ਵਿੱਚ ਪੰਜਾਬੀ ਹੈ ਜਿਹੜੀ ਇਹ ਲਾਗੂ ਹੋ ਗਈ। 5 ਮਈ 2008 ਨੂੰ ਇਹ ਕਾਨੂੰਨ ਪਾਸ ਹੁੰਦਾ ਔਰ ਇਹ ਜਿਹੜਾ ਇੰਨਾ ਕੁ ਹੈ ਆਹ ਜਿਹੜਾ ਸੀਗਾ ਅਦਾਲਤ ਵਾਲਾ, ਇਹਦੇ ਵਿੱਚ ਇਹਨਾਂ ਨੇ ਕਿਹਾ ਵੀ ਇਹ ਕਾਨੂੰਨ 6 ਮਹੀਨਿਆਂ ਬਾਅਦ ਜਾਣੀ 5 ਨਵੰਬਰ 1968 ਤੋਂ ਲਾਗੂ ਹੋਊਗਾ। ਇਹ ਧਾਰਾ ਵਿੱਚ ਹੀ ਜੋੜੀ ਹੋਈ ਹੈ ਉਹਦੇ, ਔਰ ਕਾਰਨ ਵੀ ਦਿੱਤਾ ਹੋਇਆ ਔਰ ਜੋ ਸਹੀ ਕਾਰਨ ਹੈ ਵੀ ਉਸ ਟਾਈਮ ਪੰਜਾਬੀ ਦਾ ਇਨਫਰਾਸਟ੍ਰਕਚਰ ਇੰਨਾ ਤਿਆਰ ਨਹੀਂ ਸੀ ਜਿਹਦੇ ਨਾਲ ਇੱਕਦਮ ਅਦਾਲਤਾਂ ਦੇ ਵਿੱਚ ਪੰਜਾਬੀ ਲਾਗੂ ਹੋ ਜੇ। ਇਸ ਗੱਲ ਨੂੰ ਲੈ ਕੇ ਇਹ ਰੱਖਤਾ, ਫਿਰ ਪ੍ਰੋਵੀਜ਼ਨ ਨਹੀਂ ਰੱਖਿਆ, ਇਹ ਰੱਖਤਾ ਸਿੱਧਾ ਹੀ ਵੀ ਆਫਟਰ 6 ਮੰਥਸ ਇਹ ਜਿਹੜਾ ਕਾਨੂੰਨ ਐਟੋਮੈਟਿਕਲੀ ਲਾਗੂ ਹੋ ਜੂਗਾ। ਮਤਲਬ ਕਹਿਣ ਦਾ ਵੀ 5 ਨਵੰਬਰ 2008 ਤੋਂ ਇਹ ਜਿਹੜਾ ਕਾਨੂੰਨ ਹੈ ਲਾਗੂ ਹੈ ਜ਼ਿਲ੍ਹਾ ਅਦਾਲਤਾਂ ਦੇ ਵਿੱਚ, ਪੰਜਾਬੀ ਹੈ ਜਿਹੜੀ ਉਹਦੇ ਵਿੱਚ ਕੰਮ ਕਰਨ ਵਾਲਾ ਕਾਨੂੰਨ ਲਾਗੂ ਹੈ। ਹੁਣ ਫਿਰ ਇਹਦੇ ਬਾਰੇ ਮੈਂ ਕਹਿੰਦਾ ਵੀ ਮੇਰੇ ਕੋਈ ਬੁੱਧੀਜੀਵੀ ਦੱਸੋ ਵੀ ਉਹਨੂੰ ਪਤਾ ਹੈ ਵੀ ਕਿੰਨੇ ਸਾਲ ਹੋ ਗਏ, 8 ਤੇ 13 ਸਾਲ ਹੋ ਗਏ ਕਾਨੂੰਨ ਬਣੇ ਨੂੰ ਔਰ ਰੱਦੀ ਦੀ ਟੋਕਰੀ 'ਚ ਪਿਆ, ਕਿਹਨੇ ਕਢਾਇਆ ਉਹ? ਕਿਸੇ ਨੇ ਨਹੀਂ ਕਢਵਾਇਆ, ਪਿਆ ਕਿਉਂ ਹੈ? ਹੁਣ ਇਹ ਦੇਖੀ ਕਿਆ ਸਵਾਲ ਹੈ ਨਾ, ਕਿਉਂ ਪਿਆ, ਕਿਉਂ ਲਾਗੂ ਕਿਉਂ ਨਹੀਂ ਹੋਇਆ, ਜੇ ਕਾਨੂੰਨ ਬਣ ਗਿਆ ਲਾਗੂ ਕਿਉਂ ਨਹੀਂ ਹੋਇਆ? ਇੱਕ ਤਾਂ ਪੱਖ ਇਹ ਸੀ ਵੀ ਸਾਡੀਆਂ ਜਿੰਨੀਆਂ ਸੰਸਥਾਵਾਂ ਨੇ, ਅਸੀਂ ਜਿਵੇਂ ਮੈਂ ਪਹਿਲਾਂ ਗੱਲ ਕਰੀ, ਉਹ ਲਾਗੂ ਕਰਾਉਣ ਵੱਲ ਸੋਚਿਆ ਹੀ ਨਹੀਂ, ਸਾਨੂੰ ਪਤਾ ਹੀ ਨਹੀਂ ਵੀ ਇਹ ਵੀ ਕਾਨੂੰਨ ਹੈ। ਇੱਕ ਅਸੀਂ ਹੋਰ ਪਾਸੇ ਯੁੱਧ ਲਾਈ ਰੱਖਦੇ ਹਾਂ, ਅਧਿਕ ਨਹੀਂ ਲੱਗਿਆ। ਹੁਣ ਜਿਹੜਾ ਵਿੱਚ ਸ਼ਬਦ ਹੈ, ਜੇ ਤੁਸੀਂ ਉਹ ਕੰਪਿਊਟਰ ਦੇ ਆਪਣੇ ਫੋਨ 'ਤੇ ਟਾਈਪ ਕਰੋ, 2 ਆ ਜਾਂਦੇ ਆ, ਅਧਿਕ ਵੀ ਆ ਜਾਂਦਾ, ਵਿਦਾਊਟ ਅਧਿਕ ਵੀ ਵਿੱਚ ਆ ਜਾਂਦਾ। ਹੁਣ ਮੈਂ ਕਿਹੜਾ ਕਰਾਂ? ਜੇ ਮੈਂ ਵਿੱਚ ਅਧਿਕ ਵਾਲਾ ਕਰ ਦੇਣਾ, ਮੇਰੇ 'ਤੇ 20 ਨੁਕਤੇ ਆ ਜਾਂਦੇ ਨੇ, ਇਹ ਤਾਂ ਲੱਗਦਾ ਨਹੀਂ ਅਧਿਕ। ਜੇ ਬਿਨਾਂ ਅਧਿਕ ਵਾਲਾ ਕਰ ਦਈਏ ਫਿਰ ਲੱਗੂਗਾ ਵੀ ਅਧਿਕ ਆ ਜਾਂਦਾ। ਇੱਥੇ ਲੜੀ ਜਾਂਦੇ ਹਾਂ ਅਸੀਂ, ਮਤਲਬ ਕਹਿਣ ਦਾ ਹੋਰ ਇਹੋ ਜਿਹੇ ਸ਼ਬਦ ਨੇ, ਉੱਥੇ ਲੜੀ ਜਾਂਦੇ ਹਾਂ ਜਿਹੜੀਆਂ ਬੇਸਿਕ ਗੱਲਾਂ ਹੈ, ਉੱਥੇ ਅਸੀਂ ਨਹੀਂ ਲੜਦੇ। ਹੁਣ ਕੀ ਹੈ ਅਸਲੀ ਮਸਲਾ, ਹੁਣ ਕਿਉਂ ਨਹੀਂ ਲਾਗੂ ਹੋ ਰਿਹਾ? ਹਾਈ ਕੋਰਟ 2009 ਤੋਂ ਚਿੱਠੀਆਂ ਲਿਖ ਰਿਹਾ ਪੰਜਾਬ ਸਰਕਾਰ ਨੂੰ ਵੀ ਸਾਨੂੰ, ਅਸੀਂ ਪੰਜਾਬੀ ਲਾਗੂ ਕਰਨ ਨੂੰ ਤਿਆਰ ਹਾਂ ਪਰ ਸਾਡੇ ਕੋਲ ਸਟਾਫ ਨਹੀਂ, ਕਹਿੰਦੇ ਹੈਗਾ। ਸਟਾਫ ਕੀ ਮੰਗਦੇ ਆ ਉਹ? ਦੇਖੋ ਇੱਥੇ ਬੜਾ ਵੱਡਾ ਨੁਕਤਾ, ਹੁਣ 1 ਲੱਖ ਭਰਤੀ ਕਹਿੰਦੇ ਅਸੀਂ ਕਰਨੀ ਹੈ, ਅਸੀਂ ਪ੍ਰਗਟ ਸਿੰਘ ਨੂੰ ਲਿਖ ਕੇ ਦੇ ਕੇ ਆਏ ਹਾਂ ਵੀ ਆਹ ਸਾਡੀ ਜਿਹੜੀ ਅਗਲੀ ਮੰਗ ਹੈ ਇਹ ਪੂਰੀ ਕਰ ਦਿਓ, 2000 ਦੀ ਹੈ, ਸਮਝਾ ਕੇ ਆਏ ਹਾਂ, ਬੜੇ ਪਿਆਰ ਨਾਲ ਗੱਲ ਸੁਣੀ ਹੈ। ਜੇ ਕਿਸੇ ਨੇ ਗੱਲ ਸੁਣੀ ਤਾਂ ਪ੍ਰਗਟ ਸਿੰਘ ਨਹੀਂ ਸੁਣੀ ਹੈ, ਸ਼ਾਇਦ ਕੋਈ ਕਰਨ। ਅਗਰ ਕਹਿੰਦੇ ਸੀ ਪੰਜਾਬ ਵਾਲਾ ਹਫ਼ਤਾ ਦੇਖੋ, ਮੈਂ ਠੀਕ ਹੈ। ਹੁਣ ਉਹਦੇ 'ਚ ਕੀ ਹੈ, ਹਾਈ ਕੋਰਟ ਕੀ ਕਹਿ ਰਿਹਾ ਵੀ ਹਰ ਅਦਾਲਤ ਦੇ ਲਈ ਸਾਨੂੰ 3 ਬੰਦੇ ਦਿਓ। ਇੱਕ ਮੰਗ ਰਿਹਾ ਉਹ ਸਟੈਨੋਗ੍ਰਾਫਰ ਪੰਜਾਬੀ ਦੇ, ਤਾਂ ਹੀ ਲਾਗੂ ਹੋਊ ਨਾ, ਸਟੈਨੋਗ੍ਰਾਫਰ ਹੋਊਗਾ। ਹੁਣ ਮੈਨੂੰ ਤਾਂ ਅਧਿਕ ਦੀ ਰੌਲਾ ਪੈ ਜਾਣਾ, ਇਹ ਅਧਿਕ ਤਾਂ ਇਹ ਇਹ ਇੱਕ ਅਦਾਲਤਾਂ 'ਚ ਪੈਂਦਾ ਹੈ। ਹੁਣ ਮੈਂ ਇੱਕ ਕੇਸ ਭੁਗਤਿਆ, ਹੁਣ ਪੱਟ, ਤੁਸੀਂ ਪੰਜਾਬੀ ਵਾਲੇ, ਪੱਟ ਅਤੇ ਪੇਟ 2 ਸ਼ਬਦ ਕਿੰਨਾ ਕੁ ਫਰਕ ਹੈ? ਪੱਟ ਅਤੇ ਪੇਟ, ਇੱਕ ਅਧਿਕ ਲੱਗ ਗਈ ਲਾ ਲਈ ਲਾਮ ਤਾਂ ਪੇਟ, ਜੇ ਅੱਧੀ ਲਾਮ ਤੋੜ ਦਈਏ ਅਧਿਕ ਲਾ ਦਈਏ ਤਾਂ ਪੱਟ, ਜਾਂ ਚਾਕੀ ਦਈਏ। ਇੱਕ ਚਾਕੂ ਦਾ ਵੱਜਣ ਦਾ ਕੇਸ ਸੀ, ਸ਼ਰਾਰਤ ਕੀਤੀ ਗਈ ਜਾਂ ਵੈਸੇ ਹੋਇਆ ਇਹਦੇ ਬਾਰੇ ਮੈਨੂੰ ਨਹੀਂ ਪਤਾ, ਪਰ ਚਾਕੂ ਵੱਜਿਆ ਸੀ ਪੇਟ 'ਚ, ਅਗਲੇ ਨੇ ਲਿਖਤਾ ਪੱਟ 'ਚ। ਹੁਣ ਵਕੀਲ ਤਾਂ ਕਹਿੰਦਾ ਜੀ ਪੱਟ 'ਚ ਚਾਕੂ, ਕਹਿੰਦਾ ਬੰਦਾ ਤਾਂ ਤੁਹਾਡਾ ਪੱਟ 'ਚ, ਕਹਿੰਦਾ ਪੱਟ 'ਚ ਤਾਂ ਵੱਜਿਆ ਹੀ ਨਹੀਂ, ਬਰੀ ਕਰੋ। ਅਸੀਂ ਕਹਿ ਰਹੇ ਹਾਂ ਵੀ ਪੇਟ 'ਚ ਮਾਰਿਆ, 20 ਗੱਲਾਂ ਨੇ ਹੋਰ,
ਇਹ 307 ਲਾਓ, ਇੰਨਾ ਫਰਕ ਪੈ ਜਾਂਦਾ ਅਦਾਲਤਾਂ 'ਚ। ਅਦਾਲਤ ਬਿਲਕੁਲ ਕਰੈਕਟ ਪੰਜਾਬੀ ਹੈ ਜਿਹੜੀ, ਡਿਕਸ਼ਨਰੀ ਅਪਰੂਵਡ 22 ਦੀ ਯੂਨੀਵਰਸਿਟੀ ਔਰ 22 ਦੀ ਸਟੇਟ ਲਿਆਉਣੀ ਪੈਣੀ ਹੈ, ਉੱਥੇ ਖੁੱਲ੍ਹ ਨਹੀਂ ਫਿਰ ਵਰਤ ਸਕਦੇ। ਹੁਣ ਸਾਡੇ ਕੋਲ ਡਿਕਸ਼ਨਰੀ ਹੈ ਨਹੀਂ ਪਹਿਲਾਂ ਤਾਂ ਲਾ ਲਾਗੂ ਕਰਨ ਵਾਲੀ, ਇੱਕ ਇਹ ਦਿੱਕਤ ਹੈ ਜਿਹੜੀ ਲਾਗੂ ਨਹੀਂ ਹੁੰਦੀ, ਜਿਹੜਾ ਕਿਸੇ ਨੂੰ ਨਹੀਂ ਪਤਾ। ਇੱਕ ਤਾਂ ਕਹਿੰਦੇ ਸਟੈਨੋਗ੍ਰਾਫਰ ਦਿਓ ਜਿਹੜੇ ਸੈਸ਼ਨ ਕੋਲਟ ਹੈ ਏ ਕਲਾਸ, ਉਹਨਾਂ ਦਾ ਬੜਾ ਵਧੀਆ ਗ੍ਰੇਡ, ਜਿਹੜੀ ਚਿੱਠੀ ਹੈ ਮੈਂ ਇਹ 'ਚ ਕੱਢ ਕੇ ਦਿੱਤਾ ਹੋਇਆ, ਇਹਦੀ ਅੱਗੇ ਗੱਲ ਕਰਦੇ ਹਾਂ ਉਹਦਾ ਫਾਇਦਾ ਕੀ ਹੋਣ ਲੱਗਿਆ। ਦੂਜਾ ਕਹਿੰਦੇ ਬੀ ਗ੍ਰੇਡ, ਦੋ ਗ੍ਰੇਡ ਨੇ ਸਟੈਨੋਗ੍ਰਾਫਰ ਦੇ, ਉਹ ਛੋਟੀਆਂ ਅਦਾਲਤਾਂ ਲਈ ਦਿਓ ਸਾਨੂੰ, ਮਜਿਸਟਰੇਟ ਲਈ ਦੋ, ਇਹ ਮੰਗਦੇ ਆ। ਛੋਟੀ ਅਦਾਲਤ ਲਈ ਸਟੈਨੋਗ੍ਰਾਫਰ ਏ ਗ੍ਰੇਡ, ਵੱਡੀ ਲਈ ਛੋਟੀ ਲਈ 2 ਗ੍ਰੇਡ। ਫਿਰ ਕਹਿੰਦੇ ਅਨੁਵਾਦਕ ਦਿਓ, ਕਿਉਂਕਿ ਜਿਵੇਂ ਆਪਾਂ ਗੱਲ ਕਰੀਏ ਜੇ ਪੰਜਾਬੀ ਲਾਗੂ ਹੁੰਦੀ ਹੈ ਇਹਦਾ ਮਤਲਬ ਇਹ ਨਹੀਂ ਵੀ ਇਕੱਲਾ ਪੰਜਾਬੀ 'ਚ ਹੋ ਜੂਗਾ, ਉਹੀ ਹਾਈ ਕੋਰਟ ਵਾਲਾ ਪੰਜਾਬੀ ਦੇ ਨਾਲ ਨਾਲ ਅੰਗਰੇਜ਼ੀ ਦਾ ਫੈਸਲਾ ਜਿਹੜਾ ਹੈਗਾ ਉਹ ਵੀ ਮਿਸਲ ਨਾਲ ਲੱਗੂਗਾ, ਕਿਉਂਕਿ ਹਾਈ ਕੋਰਟ ਸੁਪਰੀਮ ਕੋਰਟ ਤੱਕ ਜਾਣਾ ਹੈ, ਉਹਦੇ ਲਈ ਸਾਨੂੰ ਅਨੁਵਾਦਕ ਚਾਹੀਦੇ ਆ। ਜੱਜ ਨੇ ਤਾਂ ਅੰਗਰੇਜ਼ੀ 'ਚ ਲਿਖਾਤਾ, ਫਿਰ ਹੁਣ ਟ੍ਰਾਂਸਲੇਸ਼ਨ ਡਿਪਾਰਟਮੈਂਟ ਆਊਗਾ, ਉਹਨੇ ਅਨੁਵਾਦ ਕਰਨਾ, ਐਕੋਰੇਟ ਅਨੁਵਾਦ, ਫਰਕ ਨਾ ਰਹਿ ਜੇ, ਉਹਦੇ ਲਈ ਮੰਗਦੇ ਆ ਬੰਦੇ। ਤੀਸਰਾ ਕਹਿੰਦੇ ਸਾਨੂੰ ਦਿਓ ਜੱਜਮੈਂਟ ਰਾਈਟਰ। ਜੱਜਮੈਂਟ ਰਾਈਟਰ ਇੱਕ ਸਪੈਸ਼ਲ ਟਰਮ ਹੈ ਸਾਡੀ ਅਦਾਲਤਾਂ ਦੀ, ਜਾਣਦੇ ਨੇ ਉਹ, ਜਿਹੜਾ ਸਟੈਨੋਗ੍ਰਾਫਰ ਸੀਨੀਅਰ ਹੋ ਜਾਂਦਾ ਨਾ, ਫਿਰ ਜੱਜ ਦਾ ਸਮਾਂ ਬਚਾਉਣ ਲਈ ਇੱਕ ਸਿਆਣਾ ਟ੍ਰੇਨਡ ਸੀਨੀਅਰ ਜਿਹੜਾ ਸਟੈਨੋਗ੍ਰਾਫਰ ਹੈ ਉਹਨੂੰ ਇਕੱਲਾ ਦੇ ਦਿੱਤਾ ਜਾਂਦਾ ਵੀ ਤੂੰ ਫੈਸਲੇ ਨੂੰ ਲਿਖਾਉਣੇ ਆ, ਤਾਂ ਜੋ ਗਲਤੀਆਂ ਘੱਟ ਹੋਣ, ਜੱਜ ਦਾ ਟਾਈਮ ਖਰਾਬ ਨਾ ਹੋਵੇ। ਉਹਦਾ ਕੰਮ ਜੱਜ ਤੋਂ ਡਿਕਟੇਸ਼ਨ ਲੈ ਕੇ ਫੈਸਲੇ ਤਿਆਰ ਲਿਖਣਾ ਹੁੰਦਾ ਹੈ। ਇੱਕ ਕਹਿੰਦੇ ਇਹ ਦਿਓ, ਤਿੰਨ ਮੰਗਦੇ ਆ। ਗ੍ਰੇਡ ਦਿੱਤੇ ਹੋਏ ਇਹਦੇ ਵਿੱਚ ਔਰ ਬੜੇ ਵਧੀਆ ਗ੍ਰੇਡ ਹੈ। ਉਹ ਕਹਿੰਦੇ ਉਦੋਂ 2010 ਦੇ ਵਿੱਚ ਇਹਦੀ ਗਿਣਤੀ 1479 ਸੀ ਵੀ ਸਾਨੂੰ ਇੰਨੇ ਬੰਦੇ ਦਿਓ, ਹੁਣ ਇਹ 2000 ਬਣਦੀ ਹੈ। ਅਦਾਲਤਾਂ ਬਹੁਤ ਵੱਧ ਗਈਆਂ 10 ਸਾਲਾਂ 'ਚ, 2000 ਬੰਦਾ ਹਾਈ ਕੋਰਟ ਪੰਜਾਬੀ ਪੜ੍ਹਿਆ ਮੰਗ ਰਿਹਾ। ਔਰ ਜੇ ਇਹ 2000 ਬੰਦਾ ਮਿਲ ਜਾਂਦਾ, ਇੱਕ ਜਿਹੜੀ ਵੱਡੀ ਪੰਜਾਬੀ ਹੈ ਘਾਟ ਕਿਉਂ ਗਰਕ ਹੋ ਰਹੀ ਹੈ, ਇਹਦਾ ਕਾਰਨ ਇਹ ਵੀ ਹੈ ਵੀ ਇਹਦਾ ਰੁਜ਼ਗਾਰ ਦੀ ਭਾਸ਼ਾ ਨਹੀਂ ਰਹੀ। ਹੁਣ ਤੁਸੀਂ ਕਰੀ ਜਾਓ ਐੱਮਏ PhD ਆ ਪੰਜਾਬੀ 'ਚ, ਤੁਸੀਂ ਲਿੰਗੁਇਸਟਿਕ ਦੀ ਕਰ ਲਿਓ, ਚਾਹੇ ਲਿਟਰੇਚਰ ਦੀ ਕਰ ਲਿਓ, ਚਾਹੇ ਕੁਛ ਕਰ ਲਓ, ਜਿੰਨਾ ਚਿਰ ਰੁਜ਼ਗਾਰ ਹੀ ਨਹੀਂ ਗਾਹਾਂ ਉਨਾ ਚਿਰ ਤੁਹਾਨੂੰ ਕੋਈ ਨਹੀਂ ਪੜ੍ਹਦਾ, ਪੰਜਾਬੀ ਨੂੰ ਨਹੀਂ ਪੜ੍ਹੀ ਜਾ ਸਕਦੀ। ਹੁਣ ਜੇ 2000 ਬੰਦਾ ਭਰਤੀ ਹੁੰਦਾ ਤਾਂ ਕੌਣ ਹੈ, ਜਿਹੜੀਆਂ ਗੱਲਾਂ ਅਸੀਂ ਪ੍ਰਗਟ ਸਿੰਘ ਨਾਲ ਕਰਕੇ ਆਏ ਵੀ ਕੌਣ ਹੈ ਜੀ, ਉਹ ਪੰਜਾਬੀ ਟ੍ਰੇਨਡ ਨੇ, ਉਹਨਾਂ ਨੂੰ ਵਧੀਆ 50,000 ਰੁਪਏ ਦੀ ਸਟਾਰਟਿੰਗ ਪੇ ਹੈ। ਫਿਰ ਇਹ ਲਾਗੂ ਹੋਣ ਨਾਲ ਰੁਜ਼ਗਾਰ ਕਿਵੇਂ ਪੈਦਾ ਹੁੰਦਾ, ਲੁਧਿਆਣੇ ਦੇ ਵਿੱਚ ਘੱਟੋ ਘੱਟ 3,000 ਵਕੀਲ ਹੈ, ਇੱਥੇ ਵੀ 3,000-4,000 ਜ਼ਿਲ੍ਹਾ ਅਦਾਲਤਾਂ 'ਚ ਹੋਊਗਾ। ਉਹਨੂੰ ਫਿਰ ਆਪਣੇ ਦਸਤਾਵੇਜ਼ ਅੰਗਰੇਜ਼ੀ ਤੋਂ ਨਾਲ ਪੰਜਾਬੀ 'ਚ ਕਰਨੇ ਪੈਣਗੇ, ਮੁਨਸ਼ੀ ਆਉਣਗੇ, ਸਟੈਨੋਗ੍ਰਾਫਰ ਪ੍ਰਾਈਵੇਟ ਆਉਣਗੇ, ਵਕੀਲਾਂ ਨੂੰ ਵੀ ਸਿੱਖਣੀ ਪਊ ਪੰਜਾਬੀ। ਮੈਂ ਹਿਸਾਬ ਕਿਤਾਬ ਲਾਇਆ ਵਿਆ ਵੀ 1,00,000 ਬੰਦਾ ਇੱਕਦਮ ਪੰਜਾਬੀ ਵਾਲਾ ਪੜ੍ਹਿਆ ਵਿਆ ਜਿਹੜਾ ਉਹਨੂੰ ਰੁਜ਼ਗਾਰ ਮਿਲਦਾ। ਅਤੇ ਨਾਲ ਫਿਰ ਜਿਵੇਂ ਮਲਟੀਪਲਾਇਰ ਹੁੰਦਾ ਇੱਕ, ਫਿਰ ਉਹ ਅਨੁਵਾਦ ਸੈਂਟਰ ਬਣਨਗੇ, ਸੋਫਟਵੇਅਰ ਆਉਣਗੇ, ਕੰਪਿਊਟਰ ਆਉਣਗੇ, ਉਹ ਮਲਟੀਪਲਾਇਰ। ਯੂਨੀਵਰਸਿਟੀਆਂ ਜਿਵੇਂ ਅਸੀਂ ਰੋਂਦੇ ਹਾਂ ਹੁਣ ਵੀ ਕੋਈ ਆਉਂਦਾ ਹੀ ਨਹੀਂ, ਅਸੀਂ ਪੋਸਟਾਂ ਕੀ ਵਧਾਈਏ, ਜਦੋਂ ਪਤਾ ਵੀ 50,000 ਦੀ ਨੌਕਰੀ ਨਿਕਲ ਜਾਣੀ ਹੈ, ਨਾ ਲੱਗੇ ਤਾਂ ਕਚਹਿਰੀ 'ਚ ਵਧੀਆ ਕੰਮ ਮਿਲ ਜਾਣਾ, ਤਾਂ ਸਾਡਾ ਰੁਜ਼ਗਾਰ ਆ ਪੰਜਾਬੀ ਵਾਲਾ ਜਿਹੜਾ ਹੈ ਇਹ ਵੀ ਪੜ੍ਹਾਈ ਜਿਹੜੀ ਆ ਸ਼ੁਰੂ ਹੋ ਜਾਣੀ ਹੈ।
ਇੱਕ ਗੱਲ, ਦੂਜੀ ਇਹਦੇ ਨਾਲ ਵੱਡਾ ਨੁਕਸਾਨ ਕੀ ਹੋ ਰਿਹਾ, ਜਿਹੜੇ ਲੋਕ ਨੇ ਉਹਨਾਂ ਨੂੰ ਅੰਗਰੇਜ਼ੀ ਸਮਝ ਨਹੀਂ ਆਉਂਦੀ, ਫੈਸਲਾ ਤਾਂ ਬਿਲਕੁਲ ਸਮਝ ਨਹੀਂ ਆਉਂਦਾ, ਅਤੇ ਫਿਰ ਉਹ ਕੀ ਫਾਇਦਾ ਸਾਨੂੰ ਆਜ਼ਾਦੀ ਦਾ ਜੇ ਸਾਨੂੰ ਇਨਸਾਫ ਹੀ ਨਹੀਂ ਮਿਲਿਆ। ਮੇਰਾ ਤਜਰਬਾ, ਮੈਂ ਰਾਮਪੁਰੇ ਫੂਲ 'ਚ ਵੀ ਰਿਹਾ ਸਰਕਾਰੀ ਵਕੀਲ, ਉੱਥੇ ਦਾ ਬਿਲਕੁਲ ਹੀ ਨਹੀਂ ਨਾ ਪਤਾ ਲੋਕਾਂ ਨੂੰ ਵੀ ਕੀ ਵਕੀਲ ਬੋਲ ਰਿਹਾ ਅੰਗਰੇਜ਼ੀ 'ਚ। ਹਾਲੇ ਲੁਧਿਆਣੇ ਮੇਰੀ ਜ਼ਿਆਦਾ ਸਰਵਿਸ ਆ, ਉੱਥੇ ਵਕੀਲ ਦੀ ਬਾਂਹ ਫੜ ਲੈਂਦਾ ਕਈ ਵਾਰ ਬੰਦਾ ਪੜ੍ਹਿਆ ਲਿਖਿਆ, ਤੁਸੀਂ ਕੀ ਬੋਲੀ ਜਾਂਦੇ ਹੋ, ਕੇਸ ਤਾਂ ਆਪਣਾ ਇੱਦਾਂ। ਉਹ ਪੰਜਾਬੀ 'ਚ ਉਹਨੂੰ ਪਤਾ ਹੀ ਨਹੀਂ ਲੱਗਦਾ, ਜੋ ਕਹਿੰਦਾ ਸੱਤ ਬਚਨ ਕਹਿ ਕੇ ਬਾਹਰ ਆ ਜਾਂਦਾ। ਸਾਡੀ ਮਾਤ ਭਾਸ਼ਾ 'ਚ ਫੈਸਲੇ ਹੋਣੇ ਚਾਹੀਦੇ ਆ, ਬਹਿਸਾਂ ਹੋਣੀਆਂ ਚਾਹੀਦੀਆਂ। ਅਸੀਂ ਕੰਸਟੀਟਿਊਸ਼ਨਲ ਜਿਹੜਾ ਰਾਈਟ ਹੈ ਉਹ ਕਹਿੰਦਾ ਕਿ ਸੰਵਿਧਾਨ ਵੀ ਤੁਹਾਨੂੰ ਇਨਸਾਫ ਤੁਹਾਡੀ ਮਾਤ ਭਾਸ਼ਾ 'ਚ ਮਿਲਣਾ ਚਾਹੀਦਾ। ਸਾਨੂੰ ਪੰਜਾਬ 'ਚ 55 ਸਾਲ ਹੋ ਗਏ ਪੰਜਾਬੀ ਸੂਬੇ ਬਣੇ ਨੂੰ, 75 ਸਾਲ ਹੋ ਗਏ ਸਾਨੂੰ ਆਜ਼ਾਦੀ ਹੋਈ ਨੂੰ, ਸਾਡਾ ਇਨਸਾਫ ਅੰਗਰੇਜ਼ੀ 'ਚ ਹੈ। ਔਰ ਲੜ ਕਿਉਂ ਨਹੀਂ ਰਹੇ ਅਸੀਂ? ਕੋਈ ਲੜਾਈ ਨਹੀਂ, ਅਸੀਂ ਰਿੱਟ ਕੀਤੀ ਹੈ। ਅਸੀਂ ਕਹਿੰਦੇ ਹਾਂ ਗੱਲਾਂ ਬਾਤਾਂ ਚਿੰਤਨ ਕਰਨਾ ਛੱਡੋ, ਚਿੰਤਨ ਦੇ ਨਾਲ ਨਾਲ ਜਿਵੇਂ ਪ੍ਰੋਫੈਸਰ ਸਾਹਿਬ ਨੇ ਕਰਿਆ ਅਮਲ ਵੀ ਕਰਨਾ ਪੈਣਾ ਹੈ, ਤਾਂ ਅਮਲ ਨਹੀਂ ਹੋ ਰਿਹਾ। ਅਸੀਂ ਰਿੱਟ ਕੀਤੀ ਹੈ, ਹਾਈਕੋਰਟ ਨੇ ਜਵਾਬ ਦੇ ਤਾ, ਆਹ ਜਿਹੜੀਆਂ ਗੱਲਾਂ ਮੈਂ ਕੀਤੀਆਂ ਨੇ ਹਾਈਕੋਰਟ ਨੇ ਸਾਨੂੰ ਦਿੱਤੀਆਂ ਵੀ ਅਸੀਂ ਤਾਂ ਤਿਆਰ ਹਾਂ, ਪੰਜਾਬ ਸਰਕਾਰ ਸਾਨੂੰ ਬੰਦੇ ਨਹੀਂ ਦਿੰਦੀ। ਹੁਣ ਪੰਜਾਬ ਸਰਕਾਰ ਕੀ ਕਰ ਰਹੀ ਹੈ? ਉਹ ਚਿੱਠੀਆਂ ਇਹਦੇ ਵਿੱਚ ਦਿੱਤੀਆਂ ਹੋਈਆਂ RTI 'ਚ ਲੈ ਕੇ। ਪੰਜਾਬ ਸਰਕਾਰ ਨੇ ਜਦੋਂ ਚਿੱਠੀ ਆਈ, ਮੀਟਿੰਗਾਂ ਵੀ ਹੋਈਆਂ, ਭਾਸ਼ਾ ਵਿਭਾਗ ਨੂੰ ਲਿਖਤਾ ਵੀ ਦੇਖੋ ਜਿਹੜਾ ਕੀ ਪੁਜੀਸ਼ਨ ਹੈ, ਕਿਵੇਂ ਸਰ ਸਕਦਾ। ਉਹਨਾਂ ਨੇ ਜਵਾਬ ਦੇਖੋ ਕੀ ਦਿੱਤਾ, ਇਹ ਚਿੱਠੀ ਛਾਪੀ। ਉਹ ਕਹਿੰਦੇ ਵੀ ਜਿਹੜੇ ਪੰਜਾਬ ਸਰਕਾਰ ਦੇ ਮੁਲਾਜ਼ਮ ਹੈ, ਜਦੋਂ ਭਰਤੀ ਹੁੰਦੇ ਆ ਤਾਂ 10ਵੀਂ ਦੀ ਪੜ੍ਹਾਈ ਕਰਨੀ ਜ਼ਰੂਰੀ ਆ, ਅਗਲੀ ਲਾਈਨ ਖਤਰਨਾਕ ਹੈ। ਕਹਿੰਦੀ ਹੋ ਸਕਦਾ, ਮੈਂ ਅੱਖੋਂ ਦਾ ਪੜ੍ਹ ਕੇ ਸੁਣਾਦਾ ਪਰ ਸਮਾਂ ਮੈਂ ਪਹਿਲਾਂ ਹੀ ਬਹੁਤ ਲੈ ਰਿਹਾ, ਹੋ ਸਕਦਾ ਅਦਾਲਤਾਂ ਦੇ ਵਿੱਚ ਵੀ ਇਹ ਪ੍ਰਕਿਰਿਆ ਲਾਗੂ ਹੋਵੇ। ਦੇਖੋ ਮੈਂ ਪਟਿਆਲੇ ਰਿਹਾ ਸਰਕਾਰੀ ਵਕੀਲ, ਭਾਸ਼ਾ ਅਫਸਰ, ਭਾਸ਼ਾ ਦਫ਼ਤਰ ਜਿਹੜਾ ਹੈਗਾ, ਤੁਰ ਕੇ ਜਾਵਾਂਗੇ ਅਸੀਂ ਰੋਟੀ ਖਾਣ, ਨਾਲ ਹੀ ਹੈ ਅਦਾਲਤ 'ਚੋਂ, ਪਰਾਣੀ ਦੀ ਗੱਲ ਕਰ, ਉੱਥੋਂ ਤੱਕ ਉੱਠ ਕੇ ਨਹੀਂ ਗਏ ਵੀ ਜਾਈਆ, ਉੱਥੇ ਜਾਇਆ ਵੀ ਸੈਸ਼ਨ ਜੱਜ ਨੂੰ ਪੁੱਛ ਲਓ, ਕਿਸੇ ਮਜਿਸਟਰੇਟ ਨੂੰ ਪੁੱਛ ਲਓ ਵੀ ਤੁਹਾਡੀ ਕੁਆਲੀਫਿਕੇਸ਼ਨ ਕੀ ਹੁੰਦੀ ਹੈ, ਨਹੀਂ ਪੁੱਛਿਆ। ਫਿਰ ਕੀ ਕਹਿੰਦੇ ਵੀ ਅਸੀਂ ਇਹਨਾਂ ਨੂੰ ਟ੍ਰੇਨਿੰਗ ਦੇ ਦਿਆਂਗੇ ਸਟੈਨੋਗ੍ਰਾਫਰ ਦੀ, ਜਿਹੜੇ ਨਹੀਂ ਬੀਜੇ ਹਨ, ਰੁਜ਼ਗਾਰ ਦਬਾਉਣ ਦੇ ਯਤਨ ਨਹੀਂ ਕੀਤਾ। ਕਹਿੰਦੇ ਅਸੀਂ ਇਹਨਾਂ ਨੂੰ ਟ੍ਰੇਨਿੰਗ ਦੇ ਦਾਂਗੇ, ਨਾਲ ਹੀ ਟਲ ਗਏ। ਪਰ ਕਹਿੰਦੇ ਸਾਡੇ ਕੋਲ ਕੰਪਿਊਟਰ ਹੈ ਨਹੀਂ, ਆਹ ਚਿੱਠੀ ਹੈ ਇਹਦੇ ਵਿੱਚ ਲੱਗੀ, ਕੰਪਿਊਟਰ ਹੈ ਨਹੀਂ, ਟ੍ਰੇਨਿੰਗ ਵੀ ਨਹੀਂ ਦੇ ਸਕਦੇ। ਇਹ ਜਵਾਬ ਦੇ ਤਾ, ਪੰਜਾਬ ਸਰਕਾਰ ਦੱਬੀ ਬੈਠੀ ਹੈ, ਤੁਸੀਂ ਲਾਗੂ ਕਰਾਓ ਭਾਈ। ਉਹਨੂੰ ਕਹੋ 2000 ਬੰਦੇ ਨੂੰ ਰੁਜ਼ਗਾਰ ਦਿਓ SHE, ਅਸੀਂ ਸਿਪਾਹੀ ਨਹੀਂ ਚਾਹੀਦੇ ਸਾਨੂੰ 4500, ਸਾਨੂੰ ਥਾਣੇਦਾਰ ਨਹੀਂ ਚਾਹੀਦੇ ਕੁੱਟਣ ਲਈ। ਆਹ ਨਵਾਂ ਹੀ ਕੰਮ ਦੇਖਿਆ ਵੀ ਵੱਢੀ ਜਾਓ, ਇੰਨਾ ਮਰਸੀਲੈਸ ਨਹੀਂ ਕੁੱਟਦੇ ਹੈ, ਉਹ ਫੜੋ ਤੁਸੀਂ। ਅਸੀਂ 40 ਸਾਲ ਕਾਨੂੰਨ ਕੀਤਾ, ਸਰਕਾਰ ਦਾ ਪੱਖ ਪੂਰਿਆ, ਫੜੋ, ਫੜ ਕੇ ਗ੍ਰਿਫਤਾਰ ਕਰਕੇ ਅੰਦਰ ਦਿਓ। ਕੁੱਟਣ ਦਾ ਕੀ, ਬੀਬੀਆਂ ਦਾ ਬਾਲ ਫੜ ਲੈਣੇ, ਇੰਨੀ ਨਿਰਦੈਤਾ, ਇਹੋ ਜਿਹੇ ਚਾਹੀਦੇ ਸਾਨੂੰ? ਸਾਨੂੰ ਆਹ ਚਾਹੀਦੇ ਨੇ A-Grade 1 ਸਟੈਨੋਗ੍ਰਾਫਰ, ਸਾਨੂੰ ਟਰਾਂਸਲੇਟਰ, ਇਹ ਚਾਹੀਦੇ ਆ। ਮੈਂ ਬਹੁਤੀ ਗੱਲ ਨਹੀਂ ਲਿਆਉਂਦਾ, ਇੱਕ ਗੱਲ ਕਰਕੇ ਸ਼ੋਰਟ ਕਰਦਾ। ਹੁਣ ਵਿਧਾਨ ਸਭਾ ਦੀ ਗੱਲ ਕਰੀਏ, ਹੁਣ ਵਿਧਾਨ ਸਭਾ ਦੇ ਵਿੱਚ ਕਾਨੂੰਨ ਬਣ ਗਿਆ, ਸੰਵਿਧਾਨ ਕਹਿੰਦਾ ਵੀ ਬਣਾਓ ਪੰਜਾਬੀ 'ਚ, ਆਪਦੇ ਬਣਾ ਲਓ। ਕੇਂਦਰ ਸਰਕਾਰ ਕਹਿੰਦੀ ਹੈ ਕਾਨੂੰਨ ਨਾਲ ਜਿਹੜਾ ਵੀ ਬਣਾਓ। ਹੁਣ ਸਾਡਾ ਕੀ ਹੈ, ਵਿਧਾਨ ਸਭਾ ਦੇ ਜਿਹੜੇ ਕਾਨੂੰਨ ਹੈ ਉਹਦੇ ਵਿੱਚ ਇੱਕ ਕਲਾਜ਼ ਉਦੋਂ 1967 'ਚ ਪਾਈ ਵੀ ਅਸੀਂ ਇੱਕ ਨੋਟੀਫਿਕੇਸ਼ਨ ਰਾਹੀਂ ਦੱਸਾਂਗੇ ਵੀ ਇਹ ਪੰਜਾਬੀ 'ਚ ਕਦੋਂ ਬਣਨ ਲੱਗਣਗੇ। 55 ਸਾਲ ਇਹਨੂੰ ਹੋ ਗਏ, 53 ਲਾ ਲਓ। ਉਹ ਕਿਸੇ ਮਾਂ ਦੇ ਸ਼ੇਰ ਨੇ ਮੁੜ ਕੇ ਸਰਕਾਰ ਨੂੰ ਵਾਅਦਾ ਯਾਦ ਨਹੀਂ ਕਰਾਇਆ ਵੀ ਤੁਸੀਂ
ਇਹ ਨੋਟੀਫਿਕੇਸ਼ਨ ਜਾਰੀ ਕਰਕੇ ਪੰਜਾਬੀ 'ਚ ਬਣ ਲਾ ਦਿਓ। ਪੰਜਾਬੀ 'ਚ ਬਣ ਦਾ ਮਤਲਬ ਇਹ ਨਹੀਂ ਵੀ ਅੰਗਰੇਜ਼ੀ 'ਚ ਨਹੀਂ ਬਣਨਗੇ, ਅੰਗਰੇਜ਼ੀ 'ਚ ਵੀ ਬਣ, ਪਰ ਪੰਜਾਬੀ 'ਚ ਵੀ ਬਣ। ਹੁਣ ਆ ਜਿਹੜੀਆਂ ਪੰਚਾਇਤ ਦੀਆਂ ਇਲੈਕਸ਼ਨਾਂ ਹੋਈਆਂ ਪਿੱਛੇ ਪਿੰਡਾਂ ਪੰਚਾਇਤਾਂ ਦੀਆਂ, ਮੈਂ ਅਦਾਲਤ ਦੇ ਕਈ ਬੰਦਿਆਂ ਨੂੰ ਜਿਹੜੇ ਪਿੰਡਾਂ ਵਾਲੇ ਅਨਪੜ੍ਹ ਪੰਚ ਨੇ, ਉਹ ਜਿਹੜੀ ਨੋਟੀਫਿਕੇਸ਼ਨ ਹੋਈ ਸੀ ਇਕੱਲੀ ਅੰਗਰੇਜ਼ੀ 'ਚ ਹੋਈ। ਉਹ ਪੰਚ ਨੇ ਜਿਹਨੇ ਲੜਨਾ ਰਿਜ਼ਰਵ ਵਾਲੇ ਦੀ ਲਾ ਲਓ, ਸ਼ਡਿਊਲਡ ਕਾਸਟ ਨੇ ਜਿਹੜੇ ਅਨੁਸੂਚਿਤ ਜਾਤੀਆਂ ਵਾਲੇ ਭਰਾ ਮੇਰੇ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਲੱਗਦਾ ਵੀ ਕੀ ਆ, ਵਕੀਲਾਂ ਕੋਲ ਚੱਕੀ ਫਿਰਦੇ ਆ, ਵਕੀਲ ਉਹਦਾ ਰੁਪਈਏ ਮੰਗੀ ਜਾਂਦੇ ਆ। ਜੇ ਪੰਜਾਬੀ 'ਚ ਆ ਜਾਏ ਉਹਨੂੰ ਆਪਦਾ ਮੁੰਡੇ ਨੂੰ ਪੜ੍ਹਾ ਲਊ, BA ਵਾਲੇ ਨੂੰ ਪੜ੍ਹਾ ਲਊ, ਕਿਸੇ ਨੂੰ ਤਾਂ ਪੜ੍ਹਾ ਲਊ। ਇਹ ਹੋ ਰਿਹਾ ਮਿੱਤਰੋ, ਉਹ ਨੋਟੀਫਿਕੇਸ਼ਨ ਆਪਾਂ ਜਾਰੀ ਕਰਾਉਣੀ ਹੈ। ਅਸੀਂ ਚੰਨੀ ਸਾਹਿਬ ਨੂੰ ਮਿਲ ਕੇ ਗਏ ਸੀ ਜਦੋਂ ਹਲੇ ਪਿਛਲੇ 2 ਸਾਲ ਪਹਿਲਾਂ ਵਿਧਾਨ ਸਭਾ 'ਚ ਮਤਾ ਪਾਇਆ, ਉਹਨੂੰ ਬਹੁਤ ਵਧੀਆ ਭਰੋਸਾ ਦਿੱਤਾ ਸੀ, ਸਾਨੂੰ ਟਾਈਮ ਨਹੀਂ ਮਿਲਿਆ। ਅਸੀਂ ਕਹਿਣਾ ਸੀ ਵੀ ਉਹ ਗੱਲਾਂ ਦੁਬਾਰਾ ਲਾਗੂ ਕਰੋ, ਤੁਸੀਂ ਪੰਜਾਬੀ ਯੂਨੀਵਰਸਿਟੀ ਜਾ ਕੇ ਬੋਲੇ ਸੀ ਵੀ ਉਹ ਮੈਨੂੰ ਭਾਸ਼ਾ ਪਸਾਰ ਭਾਈਚਾਰੇ ਵਾਲੇ ਮਿਲ ਕੇ ਗਏ ਆ, ਗੱਲਾਂ ਕਰਕੇ ਗਏ ਆ। ਇੱਕ ਗੱਲ ਕਰਕੇ ਗੱਲ ਖਤਮ ਕਰਦਾ, ਕਿ ਲੰਬਾ ਚਾ ਟਾਈਮ ਹੋ ਗਿਆ। ਹੁਣ ਜਿਹੜੀ ਸਮੱਗਰੀ ਹੈ ਕਾਨੂੰਨ ਦੀ, ਅਦਾਲਤਾਂ 'ਚ ਪੰਜਾਬੀ ਲਾਗੂ ਕਿਵੇਂ ਹੋਊਗੀ ਜੇ ਸਾਡੇ ਕੋਲ ਸਮੱਗਰੀ ਹੋਊਗੀ? ਹੁਣ ਸਮੱਗਰੀ ਕੀ ਹੈ? ਸਾਡੇ ਕੋਲ ਕਾਨੂੰਨ ਹੈ ਅਤੇ ਜਾਂ ਫੈਸਲੇ ਹੈ, ਜੇ ਉਹ ਪੰਜਾਬੀ 'ਚ ਆਉਣਗੇ ਫਿਰ ਹੀ ਲਾਗੂ ਹੋਊਗੀ। ਹੁਣ ਕੇਂਦਰ ਸਰਕਾਰ ਨੇ ਕੀ ਕੀਤਾ? ਜਿਹੜੇ ਇਹਨਾਂ ਨੇ ਕਮੇਟੀਆਂ ਔਰ ਕਮਿਸ਼ਨਾਂ ਦੀ ਗੱਲ ਕੀਤੀ ਹੈ, ਕਮਿਸ਼ਨ ਅਪੁਆਇੰਟ ਕੀਤਾ ਪ੍ਰੈਜੀਡੈਂਟ ਨੇ 50 ਦੇ 63 ਜੇ 'ਚ, ਉਹਦੀ ਰਿਪੋਰਟ ਲਈ ਕਮਿਸ਼ਨ ਦੀ, ਫਿਰ ਉਹਦੇ ਮੁਤਾਬਕ ਸੰਵਿਧਾਨ ਮੁਤਾਬਕ ਕਮੇਟੀ ਬਣਾਈ, ਔਰ ਉਸ ਕਮੇਟੀ ਨੇ ਰਿਕਮੈਂਡ ਕੀਤਾ ਵੀ ਜਿੰਨਾ ਕਾਨੂੰਨ ਹੈ ਹਿੰਦੁਸਤਾਨ ਦਾ ਉਹ ਰੀਜਨਲ ਭਾਸ਼ਾਵਾਂ ਦੇ ਵਿੱਚ ਅਨੁਵਾਦ ਕਰਵਾਇਆ ਜਾਵੇ, ਸੈਂਟਰ ਗੌਰਮੈਂਟ ਕਰਵਾਵੇ। ਪਹਿਲਾਂ ਸੈਂਟਰ ਗੌਰਮੈਂਟ ਨੇ ਆਪ ਕੋਸ਼ਿਸ਼ ਕੀਤੀ ਹੋਮ ਡਿਪਾਰਟਮੈਂਟ ਤੋਂ, ਉਹਨਾਂ ਨੇ ਕਿਹਾ ਵੀ ਹਿੰਦੀ ਹੈ ਜਿਹੜੀ ਉਹ ਵੱਡੀਆਂ ਸਟੇਟਾਂ 'ਚ ਲੱਗਦਾ, ਅੱਧੇ ਹਿੰਦੁਸਤਾਨ 'ਚ ਹਿੰਦੀ ਲੱਗਦੀ ਹੈ, ਜਦੋਂ ਦੇਖਿਆ ਵੀ ਸਾਥੋਂ ਰੀਜਨਲ 'ਚ ਨਹੀਂ ਹੁੰਦਾ, ਉਹਨਾਂ ਨੇ ਉਹ ਛੱਡਤਾ ਅਧਿਕਾਰ। ਉਹਨਾਂ ਨੇ ਕਹਿਤਾ ਵੀ ਜਿਹੜੀਆਂ ਸਟੇਟਾਂ ਨੇ ਇਹ ਆਪਣੇ ਕਮਿਸ਼ਨ ਬਣਾਉਣ, ਔਰ ਉਹ ਕਮਿਸ਼ਨ ਹੈ ਜਿਹੜੇ ਉਹ ਅਨੁਵਾਦ ਖੁਦ ਕਰਾ ਲੈਣ ਤਾਂ ਜੋ ਵਧੀਆ ਅਨੁਵਾਦ ਹੋ ਜਾਣ, ਉਹ 'ਚ ਯੂਨੀਵਰਸਿਟੀਆਂ ਇਨਵੋਲਵ ਕਰੋ, ਉਹਨਾਂ 'ਚ ਅਨੁਵਾਦਕ ਵਧੀਆ ਇਨਵੋਲਵ ਕਰੋ। ਇਹ ਕਾਨੂੰਨ ਬਣ ਗਿਆ, ਇਹ 63-64-65 ਜੇ 'ਚ ਬਣਿਆ, ਔਰ ਜਿਹੜੀਆਂ ਸਟੇਟਾਂ ਆਪਣੀ ਮਾਤ ਭਾਸ਼ਾ ਨੂੰ ਪਿਆਰ ਕਰਦੀਆਂ, ਜਿਹੜੀਆਂ ਜ਼ਿੰਮੇਵਾਰੀਆਂ ਲੈਂਦੀਆਂ, ਉਹਨਾਂ ਨੇ ਇਹਦਾ ਭਰਪੂਰ ਫਾਇਦਾ ਉਠਾਇਆ, ਕਿਉਂਕਿ ਕੇਂਦਰ ਨੇ ਕਿਹਾ ਵੀ ਇਹ ਜ਼ਿੰਮੇਵਾਰੀ ਸਾਡੀ ਸੀ ਵੀ ਅਸੀਂ ਅਨੁਵਾਦ ਕਰਾਉਣਾ ਸੀ, ਅਸੀਂ ਨਹੀਂ ਕਰਾ ਰਹੇ। ਇਹਦੇ ਸਾਰੇ ਅਨੁਵਾਦ ਦਾ ਖਰਚਾ, ਅਨੁਵਾਦ ਤੋਂ ਬਾਅਦ ਉਹਦੀ ਪਬਲੀਕੇਸ਼ਨ ਦਾ ਖਰਚਾ, ਉਹਦੀ ਪ੍ਰਿੰਟਿੰਗ ਦਾ ਖਰਚਾ, ਇਹ ਸਾਰਾ ਕੇਂਦਰ ਸਰਕਾਰ ਚੱਕੂਗੀ। ਇਹ ਪ੍ਰੋਵੀਜ਼ਨ, ਔਰ ਪਤਾ ਅਨੁਵਾਦ ਦਾ ਕਿੰਨਾ ਮੁੱਲ ਹੈ? ਮੇਰੇ ਕੋਲ ਚਿੱਠੀ ਹੈ ਜਿਹੜੀ ਅਸੀਂ RTI 'ਚ ਲਈ ਹੈ, 400 ਰੁਪਇਆ ਇੱਕ ਪੇਜ ਦਾ ਅਨੁਵਾਦ ਦਾ ਸੈਂਟਰ ਗੌਰਮੈਂਟ ਦਿੰਦੀ ਹੈ, ਔਰ ਉਹਦੇ ਪੇਜ ਵਰਡਸ ਵੀ ਫਿਕਸ ਕੀਤੇ ਹੋਏ ਆ, 450 ਜਾਂ 52, 450 ਸ਼ਬਦਾਂ ਦਾ ਜਿਹੜਾ ਪੇਜ ਹੈ ਉਹਦਾ ਅਨੁਵਾਦ ਦਾ ਜਿਹੜਾ ਹੈਗਾ ਰੇਟ 400 ਰੁਪਈਏ ਇੱਕ ਅੱਖਰ। ਇੰਡੀਆ ਦੀ ਥਾਂ ਭਾਰਤ ਲਿਖ ਦਿੰਦੇ ਤਾਂ 80 ਪੈਸਿਆਂ ਦੇ ਲਈ ਤੁਸੀਂ ਲੀਜੀਬਲ ਹੋ। ਉਹਦਾ ਫਾਇਦਾ ਕਿਹਨੇ ਉਠਾਇਆ? ਹੁਣ ਇਹ 'ਚ 2 ਸਟੇਟਾਂ ਦਾ ਮੈਂ ਇਹਦੇ 'ਚ ਵੀ ਦਿੱਤੀ ਹੈ ਗੱਲ, ਕਰਨਾਟਕ ਜਾਂ ਆਂਧਰਾ ਨੇ ਕੀ ਕੀਤਾ, ਉਹਨਾਂ ਨੇ ਫਟਾਫਟ ਇਹ ਕਮਿਸ਼ਨ ਬਣਾਏ, 5 ਮੈਂਬਰੀ ਕਮਿਸ਼ਨ ਮੈਂਬਰ, 5 ਮੈਂਬਰੀ ਸਾਰਿਆਂ ਨੇ ਬਣਾਏ। ਉਹਦੇ 'ਚ ਉਹਨਾਂ ਨੇ ਵਕੀਲ ਔਰ ਭਾਸ਼ਾ ਦੇ ਜਿਹੜੇ ਕੌਮਨ ਜਾਣਕਾਰ ਸੀ ਉਹਨਾਂ ਨੂੰ ਲਿਆ,
ਕਿਉਂਕਿ ਕਾਨੂੰਨ ਦੀ ਵੀ ਲੋੜ ਹੈ, ਭਾਸ਼ਾ ਦਾ ਵੀ ਜਾਣਕਾਰ ਹੋਵੇ, ਨਹੀਂ ਵੀ ਇਕੱਲਾ ਕਾਨੂੰਨ ਜਾਣਦਾ ਪੰਜਾਬੀ ਨਹੀਂ ਜਾਣਦਾ, ਫਿਰ ਨਹੀਂ। ਉਹਨਾਂ ਨੇ ਲਏ ਇੱਕ ਸਪੈਸ਼ਲ ਭਾਸ਼ਾ ਵਿਭਾਗ ਬਣਾਤਾ, ਟਰਾਂਸਲੇਸ਼ਨ ਵਿੰਗ, ਉਹਦੇ ਵਿੱਚ ਜਿਹੜੇ ਬੰਦੇ ਲਏ ਉਹ ਸਾਡੇ ਆ ਨਹੀਂ ਵੀ ਆ ਇਸ ਪਾਰਟੀ ਦਾ, ਇਸ ਪਾਰਟੀ ਦਾ ਆ ਇਹਦਾ ਨਾ। ਉਹਨਾਂ ਨੇ ਜਿਹੜੇ ਪੰਜ ਲਏ ਉਹਨਾਂ 'ਚੋਂ ਚਾਰ ਜਿਹੜੇ ਮੈਂਬਰ ਸੀ ਉਹ ਉਹਨਾਂ ਦੇ ਭਾਸ਼ਾ ਵਿਭਾਗ ਦੇ ਵਿੱਚੋਂ ਡਿਪਟੀ ਡਾਇਰੈਕਟਰ, ਦੋ ਡਾਇਰੈਕਟਰ ਰਿਟਾਇਰ ਹੋਏ ਹੋਏ ਸੀ, ਉਹ ਲਏ। ਔਰ ਖੁੱਲ੍ਹਾ ਪੈਸਾ ਆਉਣਾ ਸੀ, ਆਊਟਸੋਰਸਿੰਗ ਕੀਤੀ, ਉਹਨਾਂ ਨੇ ਇਨਵਾਈਟ ਕੀਤਾ ਵੀ ਕੋਈ ਨੌਜਵਾਨ ਬੇਰੁਜ਼ਗਾਰ ਹੈ, ਕੋਈ ਰਿਟਾਇਰਡ ਹੈ, ਕੋਈ ਲੜਕੀ ਹੈ ਪ੍ਰੈਗਨੈਂਸੀ 'ਚ ਹੈ, ਘਰ ਬੈਠੀ ਹੈ, ਆਓ ਅਨੁਵਾਦ ਕਰੋ। ਹੁਣ 400 'ਚ ਉਹਨਾਂ ਨੇ ਕੀ ਕੀਤਾ, 300 ਰੁਪਇਆ ਕਹਿਤਾ ਲਓ। 100 ਰੁਪਏ ਕੀ ਕੀਤਾ, ਜਿਹੜਾ ਭਾਸ਼ਾ ਵਿਭਾਗ ਹੈ ਉਹਦੇ 'ਚ ਉੱਥੇ ਉਹਦੀ ਵੈਟਿੰਗ ਕਰਾਉਣੀ ਹੈ, ਅਸੀਂ ਕਾਨੂੰਨ 'ਚ ਵੈਟਿੰਗ ਕਹਿੰਦੇ, ਹੁਣ ਸੋਧਣਾ ਹੈ ਉਹਦੇ ਲਈ ਰੱਖ ਲਏ, ਇਸ ਤਰ੍ਹਾਂ ਰੱਖ ਲਏ। ਉਹਨਾਂ ਨੇ 300 ਰੁਪਏ ਦੇ ਵਿੱਚ ਵੀ ਲੱਖਾਂ ਬੰਦਿਆਂ ਨੂੰ ਰੁਜ਼ਗਾਰ ਦਿੱਤਾ। ਔਰ ਘੱਟੋ ਘੱਟ ਤਾਮਿਲਨਾਡੂ ਸਟੇਟ ਨੇ ਸਾਰਾ ਜਿਹੜਾ ਕਾਨੂੰਨ ਹੈ ਉਹ ਅਨੁਵਾਦ ਕਰਾ ਰੱਖਿਆ। ਫਿਰ ਫੈਸਲੇ ਆਉਣੇ ਆ ਸੁਪਰੀਮ ਕੋਰਟ ਦੇ, ਲੱਖਾਂ 'ਚ ਜੱਜਮੈਂਟਾਂ ਨੇ, ਆਪਾਂ ਭਾਈ ਸਾਹਿਬ ਬੈਠੇ ਜਾਣ ਲੱਖਾਂ 'ਚ। ਤੁਸੀਂ ਚਾਹੇ 3 ਜਨਰੇਸ਼ਨਾਂ ਨੂੰ ਰੁਜ਼ਗਾਰ ਦੇ ਦਿਓ ਇੱਕ ਚੀਜ਼ ਲਾਗੂ ਕਰਕੇ, ਪਰ ਨਹੀਂ ਅਸੀਂ ਕੀਤਾ। ਪੰਜਾਬ ਸਰਕਾਰ ਨੇ 1973 'ਚ ਕਮਿਸ਼ਨ ਬਣਾਇਆ, ਉਹਦਾ ਨਾਂ ਹੈਗਾ ਪੰਜਾਬ ਸਟੇਟ ਲੈਂਗੁਏਜ ਕਮਿਸ਼ਨ, ਲੈਜਿਸਲੇਟਿਵ ਵਿਧਾਨਕ, ਜਿਹਦਾ ਕੰਮ ਸੀ ਇਹ ਕਰਨਾ, ਅਨੁਵਾਦ ਕਰਨਾ। ਇਹਦੇ 'ਚ ਵੀ 5 ਮੈਂਬਰ ਲਏ, ਇੱਕ LR ਲਿਆ ਜਿਹੜਾ ਕਾਨੂੰਨੀ ਮਸ਼ੀਰ ਕਹਿੰਦੇ ਆ, ਸੈਸ਼ਨ ਜੱਜ ਰੈਂਕ ਦਾ ਬੰਦਾ ਹੁੰਦਾ, ਉਹਨੂੰ ਪੰਜਾਬੀ ਨਾਲ ਕੋਈ ਮਤਲਬ ਨਹੀਂ ਹੁੰਦਾ, ਉਹ ਕੁਝ ਟਾਈਮ ਕੱਟਣ ਲਈ ਆਉਂਦਾ। ਮੈਂ 40 ਸਾਲ ਉੱਥੇ ਹੋ ਗਏ, ਸੀਨੀਅਰ ਮੋਸਟ ਸੈਸ਼ਨ ਜੱਜ ਹੁੰਦਾ, ਹਾਈ ਕੋਰਟ ਪ੍ਰਮੋਸ਼ਨ ਹੁੰਦੀ ਹੈ, ਉਹਨੂੰ ਹੁੰਦਾ ਵੀ ਮੈਂ ਸਾਲ 6 ਮਹੀਨੇ ਇੱਥੇ ਬਹਿ ਕੇ ਪੈਰਵਾਈ ਕਰਾਂ ਅਤੇ ਹਾਈ ਕੋਰਟ ਜਾਵਾਂ, ਉਹਨੂੰ ਪੰਜਾਬੀ ਨਾਲ ਕੋਈ ਮਤਲਬ ਨਹੀਂ। 2 ਇੱਕ ਲਿਆ ਲਾ ਫਕਿਲਟੀ, ਪੰਜਾਬੀ ਯੂਨੀਵਰਸਿਟੀ ਦਾ ਡੀਨ ਮੈਂਬਰ, ਅਸੀਂ RTI ਜਦੋਂ ਪੁੱਛਿਆ ਵੀ ਕਿੰਨੀਆਂ ਮੀਟਿੰਗਾਂ ਅਟੈਂਡ ਕੀਤੀਆਂ, ਉਹ ਕਹਿੰਦਾ ਮੈਨੂੰ ਪਤਾ ਹੀ ਨਹੀਂ, ਤਾਂ ਬੈਠੇ ਨੇ ਜਾ ਕੇ ਵੈਰੀਫਾਈ ਕਰ ਲਿਓ। ਪੰਜਾਬੀ ਯੂਨੀਵਰਸਿਟੀ ਦੇ ਲਾ ਡਿਪਾਰਟਮੈਂਟ ਦੇ ਡੀਨ ਨੇ ਪਿਛਲੇ 20 ਸਾਲਾਂ 'ਚ ਇੱਕ ਵੀ ਕਮਿਸ਼ਨ ਦੀ ਮੀਟਿੰਗ ਅਟੈਂਡ ਨਹੀਂ ਕੀਤੀ। ਇੱਕ ਕਿਹੜਾ ਹੋਰ ਲਿਆ, ਜਿਹੜਾ ਕੇਂਦਰ ਇਹ ਕਾਨੂੰਨ ਇੱਧਰੋਂ ਜਾ ਕੇ ਕੇਂਦਰ 'ਚੋਂ ਪਾਸ ਹੁੰਦੇ ਹੈ, ਉਹਦਾ ਜਿਹੜਾ ਲਾਈਜ਼ਨ ਆਫੀਸਰ ਸੀ ਉਹ ਕਦੇ ਕਿਸੇ ਮੀਟਿੰਗ 'ਚ ਨਹੀਂ ਆਇਆ। 2 ਮੈਂਬਰ ਕਿਹੜੇ ਨੇ, ਪਰਮਾਨੈਂਟ ਮੈਂਬਰ ਮੁਲਾਜ਼ਮ ਟਾਈਪ, ਉਹ ਕੋਠੀਆਂ 7 ਸੈਕਟਰ 'ਚ ਲਈ ਬੈਠੇ ਰਹੇ, ਉਹਨਾਂ ਨੂੰ ਵੀ ਹੁਣ ਰਿਟਾਇਰ ਹੋ ਗਏ, ਸਾਰੇ ਮੈਂਬਰ ਰਿਟਾਇਰ ਹੋ ਗਏ, ਜਿਹੜੇ ਮੁਲਾਜ਼ਮ ਹੈ ਉਹ ਰਿਟਾਇਰ ਹੋ ਗਏ। ਹੁਣ ਉਹ ਜਿਹੜਾ ਕਮਿਸ਼ਨ 17 ਸੈਕਟਰ 'ਚੋਂ ਚੱਕ ਕੇ ਉਹਨੂੰ ਕਿਸੇ ਹੋਰ ਡਿਪਾਰਟਮੈਂਟ 'ਚ ਕਿੱਦਾਂ ਮਰਜ ਕਰਤਾ, ਅਤੇ ਸਾਡਾ ਜਿਹੜਾ ਕਾਨੂੰਨ ਹੈ ਉਹ ਅਨੁਵਾਦ ਨਹੀਂ ਹੋ ਰਿਹਾ। ਮਿੱਤਰੋ, ਪੰਜਾਬੀ ਯੂਨੀਵਰਸਿਟੀ 'ਚ LLB 'ਚ ਅਲਾਊਡ ਹੈ, ਪੰਜਾਬੀ ਦੇ ਵਿੱਚ ਕਰ ਸਕਦਾ ਬੰਦਾ ਲਾ। ਕਈ ਮੁੰਡਿਆਂ ਦਾ, ਕੁੜੀਆਂ ਦੇ ਉੱਥੇ ਫੋਨ ਆਉਂਦੇ ਆ, ਸਰ ਕਿਤਾਬਾਂ ਤਾਂ ਮਿਲਦੀਆਂ ਨਹੀਂ, ਅਸੀਂ ਫਸ ਗਏ, ਇਹਦੇ ਤੋਂ ਅਸੀਂ ਅੰਗਰੇਜ਼ੀ ਪੜ੍ਹ ਲੈਂਦੇ, ਕਿਤਾਬਾਂ ਹੈ ਨਹੀਂ, ਫਿਰ LLB ਕਿਵੇਂ ਹੋਵੇ? ਜੇ LLB ਨਹੀਂ ਹੁੰਦੀ ਤਾਂ ਅਦਾਲਤਾਂ 'ਚ ਲਾਗੂ ਕਿਵੇਂ ਹੋਵੇ? ਇਹ ਇਨਫਰਾਸਟ੍ਰਕਚਰ ਦੀ ਲੋੜ ਸੀ, ਇੱਦਾਂ ਦੇ ਜਿਹੜੇ ਕੰਮ ਨੇ ਇਹ ਸਾਡੇ ਨਹੀਂ ਹੋ ਰਹੇ। ਮਿੱਤਰੋ ਪਿਆਰਿਓ, ਅਨੁਵਾਦ ਦੇ ਰਿਵਾਈਵ ਕਰਵਾਓ, ਜਿੰਨੇ ਵੀ ਸਲਾਹਕਾਰ ਨੇ ਰਾਜ ਭਾਸ਼ਾ ਦੇ ਇੱਥੇ ਘੇਰ ਕੇ ਇਹਨਾਂ ਨੂੰ ਕਲਾ ਪਰਿਸ਼ਦ 'ਚ ਲਾਓ, ਉੱਥੇ ਜਾ ਕੇ ਧਰਨਾ ਵੀ ਰਿਵਾਈਵ ਕਰਾਓ। ਕਿਉਂ ਖਤਮ ਕਰਤਾ? ਸਾਨੂੰ ਰੁਜ਼ਗਾਰ ਦਿਓ।
ਮੈਂ ਲਿਆ ਤੁਹਾਨੂੰ ਚਿੱਠੀ, ਜਿੱਦਾਂ ਕਹੋਗੇ ਉਹ ਦੇ ਦੂੰਗਾ ਵੀ 400-300 ਰੁਪਈਆ ਤੁਹਾਨੂੰ ਅਗਰ ਮਿਲ ਜੇ ਘਰ ਬੈਠਿਆਂ ਨੂੰ। ਅਸੀਂ ਲੁਧਿਆਣੇ ਜੈਨ ਕਾਲਜ ਦੇ ਵਿੱਚ ਪ੍ਰੋਗਰਾਮ ਕੀਤਾ, ਉਹਦੀ ਪ੍ਰਿੰਸੀਪਲ ਕਹਿੰਦੀ ਜਦੋਂ ਅਸੀਂ ਬਾਅਦ 'ਚ ਚਾਹ ਲਈ, ਕਹਿੰਦੀ ਮੈਂ ਹਾਂ ਹਿਮਾਚਲ ਦੀ, ਮੈਂ ਹਿੰਦੀ ਓਰੀਐਂਟਡ ਹਾਂ, ਮੈਨੂੰ ਹਿੰਦੀ ਕਰਕੇ ਇੱਥੇ ਰੱਖਿਆ ਗਿਆ, ਪਰ ਜਿਹੜੀ ਤੁਹਾਡੀ ਗੱਲ ਹੈ ਇਹ, ਕਹਿੰਦੀ ਇਹਨਾਂ ਦੇ ਕੁੜੀਆਂ ਦੇ ਲੁਧਿਆਣੇ ਵਾਲੀਆਂ ਦੇ ਕੱਪੜੇ ਨਾ ਦੇਖੋ ਵੀ ਇਹਨਾਂ ਦੇ ਵਧੀਆ ਕਮੀਜ਼ ਸ਼ਰਟ ਪਾਈ ਹੈ, ਇਹ ਅੰਦਰੋਂ ਗਰੀਬ ਨੇ, ਜੇ ਤੁਸੀਂ ਇਹ ਸਾਨੂੰ ਅਨੁਵਾਦ ਦਾ ਕੰਮ ਦਵਾ ਦਿਓ ਕੁੜੀਆਂ ਨੂੰ ਤਾਂ ਅਸੀਂ ਵਾਅਦਾ ਕਰਦੇ ਹਾਂ ਵੀ ਸਾਡੇ ਜਿਹੜਾ ਪੂਰਾ ਸਟਾਫ ਹੈ ਇਹਨਾਂ ਨੂੰ ਬੈਟਿੰਗ ਕਰੂਗਾ, ਸੋਧੂਗਾ, ਔਰ ਅਸੀਂ ਜਿਹੜਾ ਕੁਛ ਅਸੀਂ ਕਹੋਗੇ ਅਸੀਂ ਫਰੀ ਆਫ ਕੋਸਟ ਕਰਾਂਗੇ, ਇਹ ਜਿਹੜੇ ਪੈਸੇ ਹੈ ਇਹ ਕੁੜੀਆਂ ਨੂੰ ਜਾਣ ਦਿਓ। ਭਾਈ ਅਸੀਂ ਕੀ ਕਰੀਏ ਹੁਣ, ਜਿਹੜੇ ਐਡਵਾਈਜ਼ਰ ਨੇ ਸਾਡੇ ਸਾਰੇ ਜਿਹੜੇ ਕੇਂਦਰੀ ਸਭਾ ਪ੍ਰੈਸ਼ਰ ਪਾਉਣ ਵੀ ਰਿਵਾਈਵ ਕਰੋ, ਅਨੁਵਾਦ ਕਰਵਾਓ, ਆ ਸਾਰਿਆਂ ਨੂੰ ਤੁਹਾਨੂੰ ਰੁਜ਼ਗਾਰ ਮਿਲ ਜੂ, ਘਰ ਬੈਠੇ ਕਰੋ, ਕੁਛ ਵੀ ਨਹੀਂ ਹੈ ਇਹ ਕਾਨੂੰਨ ਭਾਰਤ ਦੇ ਵਿੱਚ ਲਾਗੂ, ਸਾਰੇ ਭਾਰਤ 'ਚ ਲਾਗੂ ਹੋਊਗਾ, ਇੱਕ ਲਾਈਨ ਇਹ ਕਾਨੂੰਨ ਸਾਰੇ ਭਾਰਤ 'ਚ ਲਾਗੂ ਹੋਊਗਾ, ਇੱਕ ਲਾਈਨ ਦੇ 5 ਰੁਪਏ ਆ ਜਾਂਦੇ ਆ, ਉਹ ਸਾਰੇ ਕਾਨੂੰਨ ਦੇ ਉੱਪਰ ਲਿਖਿਆ ਹੁੰਦਾ ਹੈ। ਬਸ ਤੁਸੀਂ 300-400 ਸ਼ਬਦ ਸਿੱਖ ਕੇ 10-10 ਪੇਜ ਆਰਾਮ ਨਾਲ ਕਰ ਸਕਦੇ ਹੋ ਰੋਜ਼ ਦੇ, ਜੇ ਤੁਸੀਂ ਵਿਹਲੇ ਹੋ, ਜੇ ਐਵੇਂ ਲਾਈਜ਼ਲੀ ਲੈਣਾ ਕੁੜੀਆਂ ਨੇ ਉਹ 2-2, 4-4 ਪੇਜ ਵੀ ਕਰਨ, 1000-1200 ਰੁਪਇਆ ਰੋਜ਼ ਦਾ ਰੁਜ਼ਗਾਰ ਮਿਲ ਸਕਦਾ ਹੈ। ਜੇ ਰੁਜ਼ਗਾਰ ਦੀ ਭਾਸ਼ਾ ਬਣਾਓਗੇ ਤਾਂ ਜਿਹੜੀ ਇਹ ਭਾਸ਼ਾ ਹੈ ਇਹ ਬਣੂਗੀ। ਇਸ ਕਰਕੇ ਆਹ ਮੈਂ 2 ਗੱਲਾਂ ਕਰਨੀਆਂ ਨੇ, ਇਹੀ ਹਾਲ ਦਫ਼ਤਰਾਂ 'ਚ ਆ, ਜਿਵੇਂ ਮੈਂ ਵੈਬਸਾਈਟਾਂ ਦਾ ਕੀਤਾ, ਭਾਸ਼ਾ ਵਿਭਾਗ ਡੈਡ ਹੈ, ਉਹਦੇ ਜਿਹੜੇ ਐਡਵਾਈਜ਼ਰ ਨੇ ਜਿਹੜੇ ਬਣਾਏ ਸੀ ਉਸ ਨੂੰ ਸਲਾਹ ਦੇਣ ਲਈ, ਉਹਦੀਆਂ ਨੀਤੀਆਂ ਘੜਨ ਲਈ ਕਾਨੂੰਨ ਬਣਿਆ ਹੋਇਆ 2002 ਦਾ, ਜਿਹੜਾ ਰਾਜ ਭਾਸ਼ਾ ਐਕਟ ਹੈ, ਨਾ ਇਹ ਜਿਹੜਾ ਸਲਾਹਕਾਰ ਬੋਰਡ ਹੈ, ਉਹਨਾਂ ਨੂੰ ਛੱਡ ਕੇ ਇਕੱਲਾ ਚੋਣ ਜਿਹੜੇ ਅਵਾਰਡ ਮਿਲਦੇ ਆ ਉਹਦੀ ਚੋਣ ਦਾ ਲੱਗੇ ਹੋਏ ਨੇ, ਹੋਰ ਕੋਈ ਕੰਮ ਨਹੀਂ ਕਰਦੇ। ਹੁਣ ਅਸੀਂ ਜੇ ਪ੍ਰਗਟ ਸਿੰਘ ਨੂੰ ਜਾ ਕੇ ਕਹਿ ਸਕਦੇ ਹਾਂ ਵੀ ਆਹ 2000 ਭਰਤੀ ਕਰ ਦਿਓ, ਪੰਜਾਬ ਜਿਹੜੇ ਭਾਸ਼ਾ ਦੇ ਮਸਲੇ ਆ ਉਹ ਡਿਸਕਸ ਕਰੋ, ਆ ਕਵੀ ਦਰਬਾਰ ਨਾ ਕਰੋ, ਤਾਂ ਸਲਾਹਕਾਰ ਬੋਰਡ ਵੀ ਕਹਿ ਸਕਦਾ ਵੀ ਆਹ ਨਵੇਂ ਜਿਹੜੇ ਪ੍ਰੋਗਰਾਮ ਹੈ ਇਹ ਕਰੋ, ਸਾਨੂੰ ਕਵੀ ਦਰਬਾਰਾਂ ਦੀ ਜ਼ਰੂਰਤ ਨਹੀਂ ਹੈ, ਸਾਨੂੰ ਜਿਹੜੇ ਸਥਾਪਿਤ ਲੇਖਕ ਹੈ ਉਹਨਾਂ ਦੇ ਰੂਬਰੂਆਂ ਦੀ ਜ਼ਰੂਰਤ ਨਹੀਂ ਹੈ। ਅਸੀਂ ਤਾਂ ਜਾਵਾਂਗੇ, ਪੁੱਛਾਂਗੇ, ਜਿਹੜਾ ਕੋਈ ਰੂਬਰੂ ਕਰਨ ਆਊ ਸਾਡੇ ਲੁਧਿਆਣੇ ਆਊ, ਅਸੀਂ ਜਾਵਾਂਗੇ ਵੀ ਆਹ ਦੱਸ ਸਾਨੂੰ ਕੀ ਕੀਤਾ ਤੇਰੇ, ਅਸੀਂ ਕਵਿਤਾ ਤੂੰ ਕਦੋਂ ਸਿੱਖੀ ਪੜ੍ਹਨੀ, ਕਦੋਂ ਲਿਖਣੀ ਸ਼ੁਰੂ ਕੀਤੀ, ਅਸੀਂ ਕੀ ਲੈਣਾ ਤੇਰੀ ਕਵਿਤਾ ਨੂੰ, 5 ਬੰਦੇ ਨਹੀਂ ਪੜ੍ਹਦੇ, ਅਸੀਂ ਕਹਾਂਗੇ ਵੀ ਆਹ ਕਾਲਜ ਦੇ ਸਟੂਡੈਂਟ ਲੈ ਕੇ ਆਏ ਹਾਂ, ਇਹਨਾਂ ਨੂੰ ਪੁੱਛੋ ਵੀ ਤੁਹਾਡੀ ਕਵਿਤਾ ਕਿਸੇ ਨੇ ਪੜ੍ਹੀ ਹੈ, ਕੀ ਕਰੀਏ ਅਸੀਂ ਤੁਹਾਡੀਆਂ ਕਵਿਤਾ, 3-3 ਹਜ਼ਾਰ ਰੁਪਇਆ, 2-2 ਹਜ਼ਾਰ ਰੁਪਇਆ, 2500-2500 ਰੁਪਇਆ ਜਿਹੜੀ ਸਰਕਾਰ ਹੈ, ਇਹ ਜਿਹੜੀਆਂ ਕਲਾ ਪ੍ਰੀਸ਼ਦਾਂ ਨੇ ਜਾਂ ਭਾਸ਼ਾ ਵਿਭਾਗ ਇੱਕ ਇੱਕ ਕਵੀ ਨੂੰ ਦੇ ਦਿੰਦੀਆਂ, ਆਪ ਹੀ ਸੁਣਨ ਵਾਲੇ, ਆਪ ਹੀ ਸੁਣਾਉਣ ਵਾਲੇ, ਇਹਨੂੰ ਰੋਕੀਏ, ਠੱਲ ਪਾਈਏ, ਜਿਹੜਾ ਸਾਡਾ ਐਕਸਚੈਕਰ ਹੈ, ਸਾਡੇ ਜਿਹੜੇ ਪੈਸੇ ਹੈ ਉਹ ਸਾਡੀ ਇਹ ਡਿਪਾਰਟਮੈਂਟ ਘੱਟੋ ਘੱਟ ਪੰਜਾਬੀ ਭਾਸ਼ਾ ਦੇ ਵਿਕਾਸ ਲਈ ਵਰਤਣ, ਇਹ ਸਾਡੀ ਮੰਗ ਹੋਣੀ ਚਾਹੀਦੀ ਹੈ, ਇਹ ਸਾਡੇ ਲਈ ਮੌਕਾ ਹੈ ਸਰਕਾਰ ਕੋਲ ਵੀ ਗੱਲ ਕਰਨ ਦਾ ਵੀ ਆਹ ਮਸਲੇ ਆ ਸਾਡੇ ਅਦਾਲਤਾਂ ਦੇ, ਵਿਧਾਨ ਸਭਾ ਦੇ, ਕੀ ਆ ਨੋਟੀਫਿਕੇਸ਼ਨ ਹੋਣੀ ਹੈ, ਅਨੁਵਾਦ ਕਰਨ ਲਈ ਕੋਈ ਟਾਈਮ ਨਹੀਂ ਲੱਗਦਾ, ਇਹ 'ਚ ਕਿੱਡੀ ਕੁ ਵੱਡੀ ਮੰਗ ਹੈ ਜਿਹੜੀ ਤੁਸੀਂ 2012 ਯਤਨ ਹੋਇਆ, ਇਹ ਕਿਤਾਬ 'ਚ ਮੈਂ ਉਹ ਚਿੱਠੀ ਦਾ ਜ਼ਿਕਰ ਕੀਤਾ, 2012 'ਚ ਕੋਸ਼ਿਸ਼ ਕੀਤੀ ਸਰਕਾਰ ਨੇ, ਭਾਸ਼ਾ ਵਿਭਾਗ ਨੇ ਨੋਟੀਫਿਕੇਸ਼ਨ ਵੀ ਭੇਜਤੀ 1 ਨਵੰਬਰ 2012 ਨੂੰ, ਕਾਨੂੰਨ ਪੰਜਾਬੀ 'ਚ ਕਰਨ ਵਾਲੇ ਨੋਟੀਫਿਕੇਸ਼ਨ ਹੋਣੀ ਸੀ, ਪਤਾ ਨਹੀਂ ਕਿੱਧਰ ਰੁਲ ਗਈ, ਉਹ ਇਤਰਾਜ਼ ਲਾਤਾ ਕਿਸੇ ਸੁਪਰਡੈਂਟ ਨੇ, ਅਸੀਂ ਕਿਉਂ ਲੱਗਣ ਦੇਈਏ ਸੁਪਰਡੈਂਟ ਦੇ ਇਤਰਾਜ਼, ਅਸੀਂ ਜਾਗਰਤ ਹੋਈਏ, ਹਰ ਜ਼ਿਲ੍ਹੇ 'ਚ ਬਣਾਓ ਗਰੁੱਪ, ਯੂਨੀਵਰਸਿਟੀ 'ਚ ਬਣਾਓ, ਤੁਹਾਨੂੰ ਪਤਾ ਹੋਵੇ ਵੀ ਤੁਹਾਡੇ ਰੂਬਰੂ ਹੋ ਰਿਹਾ, ਕਿਉਂ ਹੋ ਰਿਹਾ, ਕਿੰਨਾ ਖਰਚਾ ਹੋਣਾ, ਕੀ ਉਹਦਾ ਪਰਪਜ਼ ਕੀ ਹੈ, ਕੀ ਪੰਜਾਬੀ ਦਾ ਵਿਕਾਸ ਹੋਣਾ,
ਸਾਨੂੰ ਗਰਾਊਂਡ ਲੈਵਲ 'ਤੇ ਪ੍ਰੈਕਟੀਕਲ ਹੋ ਕੇ ਬਿਨਾਂ ਕਿਸੇ ਪ੍ਰੈਜੂਡਿਸ ਤੋਂ ਕੰਮ ਕਰਨਾ ਪਏਗਾ। ਇਹ ਮੇਰੀ ਤੁਹਾਨੂੰ ਬੇਨਤੀ ਹੈ ਨੌਜਵਾਨਾਂ ਨੂੰ, ਕੋਈ ਗਲਤੀ ਹੋ ਗਈ ਹੋਵੇ ਫਿਰ ਮੈਂ ਕਹਿਣਾ ਵੀ ਮੈਂ ਪ੍ਰੈਜੂਡਿਸ ਹੋ ਕੇ ਗੱਲ ਨਹੀਂ ਕੀਤੀ। ਮੈਂ ਜਿਹੜੀਆਂ ਸਾਡੇ ਰੋਲ ਹੈ ਸਾਡੇ ਬੁੱਧੀਜੀਵੀਆਂ ਦੇ, ਵਿਦਵਾਨਾਂ ਦੇ, ਸਾਹਿਤਕਾਰਾਂ 'ਚ ਮੈਂ ਵੀ ਸ਼ਾਮਿਲ ਹਾਂ, ਉਹ ਅਸੀਂ ਓਨਾ ਨਹੀਂ ਨਿਭਾਇਆ ਜਿੰਨਾ ਸਾਨੂੰ ਨਿਭਾਉਣਾ ਚਾਹੀਦਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you.